ब्रदर एवेंजलिस्ट जैमल पंडाल और डायरेक्टर भी ने और फाउंडर भी ने इस मिनिस्ट्री दे सेवकाई दे सो तुहाड़े रूबरू ने जैमल जी जैम श्री जैम जैमल सिद्धि जी, सारे देखने वाले नु जी जैमल असी तुहाड़ा स्वागत करते तुहाड़े अपने घर दे विच और जी भैणों वेलकम। भराओ तुहाडा भी स्वागत करते हैं इस रब की हजूरी दे विच परमेश्वर दे पाक पवित्र जिहड़े असी उहदे नाल संगति दे विच बैठे हैं आमीन। आमीन। और रब ने एक बहुत अच्छा मौका दिता कि असी तुहाडे रूबरू हो सकीए चंद गल्लां तुहाडे नाल असी सांझियां करना चाहवांगे और इसी दे नाल अगर तुसी किसी भी गल वास्ते अरदास कराना चाहते प्रार्थना करना चाहते तो जरूर तुसी सानू फोन करो असी तुहाडे वास्ते अरदास करांगे प्रेयर करांगे परमेश्वर तुहानू छूणगे और चंगा करनगे और तुहाडे जीवनां दे विच एक वड्डा काम अज होएगा आमेन। इस तो पहला आप अगे वधीए आओ प्रार्थना करिए जी जमल जी प्रार्थना यस करिए। थैंक यू जीसस हालेलुया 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 पवित्र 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 सेनाओं का यहोवा यस पवित्र पवित्र परमेश्वर असीं तुहाड़ी पाक हजूरी चाहते हाँ यस और मैं फादर अपने आप नूं तुहाड़े बंदे एवेंजलिस्ट जैमल पंडाल नूं तुहाड़े हाथ विच दिंदे पिता परमेश्वर यस प्रभु पिता जी साडे दोनों तुहाड़े बच्चों का इत्थे बैठना तुहाड़े बेटे बेटियां दे नाल तुहाड़े बादशाह दे लई बरकत का कारण होवे तुहाड़े बच्चों के लिए प्रभु जी तसली का दलेरी का भरपूरी का बढ़ोतरी का कारण होवे प्रभु जी पर यस प्रभु जी जदों असीं तुहाड़े वचन नूं शेयर करिए प्रेता परमेश्वर तुहाड़ियां गवाहियां नूं शेयर करिए साडे जीवन बरकत पाण पिता परमेश्वर यस साडे जिस्मां ते तुहाड़ा नूर तुहाड़ी हजूरी भरपूरी उतरे प्यारे प्रभु जी सब कुछ तुहाड़े हत्थां च दे दिंदे आ धन्नवाद शुक्र करदे रब दी आवाज़ लई सारी टैक्नीकल टीम लई यस और सभनां नूं तुहाड़े हत्थां विच सौंप दिंदे प्यारे पिता अगवाई करो पवित्र आत्मा दे वसीले दे नाल प्रभु यीशु मसीह दे नाम च आमेन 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 आमेन। रसूलां दे करतब जदों उहदा पहला अध्याय देखदे हां जी। और उस दे 6वीं आयत तों अगर पढ़िए तो इत्थे लिख्या सो जाओ इकट्ठे होए ते उन्हां तों पुछिया कि प्रभु जी की तू इस वेले इसराइल दा राज बहाल करदा है। उसने उन्हां नूं आख्या तुहाडा काम नहीं पर तुसीं समयां ते वेलियां नूं जाणो जो पिता ने अपने वस विच रखे हन आमेन। 8वीं आयत विच लिख्या पर जां पवित्र आत्मा जां तुसी लिखिया जां पवित्र आत्मा तुहाडे उत्ते आवेगा ते तुसी शक्ति पाओगे यस ठीक है। जदों पवित्र आत्मा तुहाडे उत्ते उतरेगा तुसी शक्ति पाओगे जो तुसी शक्ति पा ली फिर तुसी जरूशलम दे विच यहूदिया दे विच सामरिया दे विच और बल्कि धरती दे बन्ने तक लिखिया तुसी मेरे गवाह ठहरोगे आमेन। सो यह परमेश्वर की एक इच्छा एक परमेश्वर की एक योजना प्लैन है मेरे वास्ते तुहाड़े वास्ते सभना लई। सो परमेश्वर कहिंदा है कि इदां होएगा लेकिन थोड़ा जिहा इस तो पहला कि आपां प्रभु दे शक्ति भरी उस गल दे विच जाइए जिहड़ी 8वीं आयत चों पढ़ी है जैमल जी 6वीं आयत इस तरह शुरू हुंदी है लिखा कि जदों इकट्ठे होए तो उन्हां तों पुछिया गया कि प्रभु जी की तू इस वेले इसराइल दा राज बहाल करदा है। तू चेले सी जिहड़े शिगिरद सी ओह प्रभु यीशु मसीह नाल गल कर रहे सी क्यों इस लई क्योंकि वह रोमी हुकूमत तो तंग से लोग उन्होंने जुलम तो लोग तंग से इसलिए वह चाहते सी कि उन्होंने तो छुटकारा हो जाए किसी तरीके ना। लेकिन प्रभु यीशु मसीह धरती दियां हुकूमतां तो छुटकारा देने दे लई नहीं बल्कि पाप दियां हुकूमतां तो छुटकारा देने वास्ते और स्वर्ग का राज जिहड़ा सचखंड जिहड़ा है उन्हों धरती उत्ते स्थापित करन दे वास्ते आए। सो चेले जिहड़े उह हजे भी दुनियावी चीज सोच रहे लेकिन प्रभु यीशु मसीह उन्हां नूं स्वर्गी चीज कह रहा है कि वेले समय जिहड़े इन्हां चीजां दे विच पैणा इह तुहाडे वास्ते च नहीं इह तुसीं रब दे काम आ उहदे लई रहण दिओ लेकिन तुसीं की करो। प्रभु यीशु मसीह कहिंदा कि तुसीं वेट करो उस इकरार दी उस वायदे दी कि जदों पवित्र आत्मा तुहाडे उत्ते उतरेगा तुसीं शक्ति पाओगे जदों तुहाडे अंदर शक्ति आ जाएगा गूंगे तो उत्ते बोलणगे अन्नियां अखां खुलणगियां लंगड़े चलणगे और परमेश्वर का जलाल प्रगट होएगा। फिर किदां होएगा परमेश्वर कहिंदा कि पहला तुसी जरूशलम दे विच फिर यहूदिया दे विच फिर सामरिया दे विच ते फिर धरती दे बन्ने तक तुसी मेरे गवाह ठहरोगे ठीक है। सो इस गल नूं लै के मैं अगे चलाना चाहना लेकिन मैं दसना चाहना कि जदों चार गल्लां दा जिक्र आंदा जरूशलम यहूदिया सामरिया और धरती आखिर तक सो पहला है जरूशलम जिहड़ा तुहाड़ा अपना परिवार आ तुसी पत्नी पति हो ते तुहाड़ी वाइफ तुहाड़े बच्चे ने तुसी पत्नी हो तुहाड़ा पति है तुहाड़े बच्चे ने यह तुहाड़ा जरूशलम है अज ते तुसी रहिंदे हो जी यह तुहाड़ा जरूशलम है।
ਇਹਦੇ ਵਿੱਚ ਜਦੋਂ ਵੀ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰਦੇ ਹਾਂ, ਠੀਕ ਹੈ ਰੱਬ ਤੁਹਾਨੂੰ ਬੜੇ ਦੂਰ ਦੂਰ ਤੱਕ ਇਸਤੇਮਾਲ ਕਰੇ ਔਰ ਕਰੇਗਾ ਵੀ, ਲੇਕਿਨ ਵੱਡੀ ਗੱਲ ਹੁੰਦੀ ਕਿ ਜੋ ਤੁਸੀਂ ਪਹਿਲਾਂ ਆਪਣੇ ਘਰ ਨੂੰ ਆਪਣੇ ਪਰਿਵਾਰ ਦੇ ਵਿੱਚ ਹੀ ਪਰਮੇਸ਼ੁਰ ਦਾ ਵਚਨ ਔਰ ਉਹਦੇ ਵਾਲਾ ਜੀਵਨ ਜਿਹੜਾ ਉਹਨੂੰ ਪ੍ਰਗਟ ਕਰਦੇ ਹੋ। ਦੂਸਰੀ ਗੱਲ ਕਿਹਾ ਕਿ ਤੁਸੀਂ ਯਹੂਦੀਆ ਦੇ ਵਿੱਚ, ਫਿਰ ਤੁਹਾਡਾ ਆਪਣਾ ਐਕਸਟੈਂਡਡ ਫੈਮਿਲੀ ਆਉਂਦੀ ਹੈ ਨਾ, ਭੈਣ ਭਰਾ ਰਿਸ਼ਤੇਦਾਰ ਚੀਜ਼ੇ ਉਹਨਾਂ ਦੀਆਂ ਫੈਮਿਲੀਆਂ, ਤੁਹਾਡੇ ਹੋਰ ਜੋ ਵੀ ਕੁੜਮ ਛੁੜਮ ਜੋ ਵੀ ਆਉਂਦੇ ਨੇ, ਠੀਕ ਹੈ। ਫਿਰ ਆ ਜਾਂਦਾ ਅੱਗੇ ਸਾਮਰੀਆ, ਮਤਲਬ ਜਿੰਨੀਆਂ ਵੀ ਫਿਰ ਗੈਰ ਕੌਮਾਂ ਜਿਹੜੀਆਂ ਸਾਡੇ ਆਲੇ ਦੁਆਲੇ ਨੇ, ਜਿੱਥੇ ਤੱਕ ਵੀ ਸਾਨੂੰ ਆਉਂਦਾ ਆ, ਫਿਰ ਉਸ ਤੋਂ ਬਾਅਦ ਦੁਨੀਆ ਦਾ ਕਿੱਥੇ ਤੱਕ ਵੀ ਰੱਬ ਤੁਹਾਨੂੰ ਲੈ ਜਾਂਦਾ ਹੈ। ਸੋ ਚਾਰ ਚੀਜ਼ਾਂ ਜਿਹੜੀਆਂ ਨੇ ਇਹ ਪ੍ਰਭੂ ਮੇਰੇ ਔਰ ਤੁਹਾਡੇ ਸਾਹਮਣੇ ਰੱਖਦੇ ਨੇ। ਸੋ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਜੈਮਲ ਦੇ ਵੱਲ ਲੈ ਕੇ ਜਾਵਾਂ, ਮੈਂ ਇੱਕ ਗੱਲ ਹੋਰ ਇਹਦੇ ਨਾਲ ਐਡ ਕਰਨੀ ਚਾਹੂੰਗਾ। ਜ਼ਰੂਰ ਮੈਂ ਚਾਹੁੰਦਾ ਕਿ ਕਿਉਂਕਿ ਬਹੁਤ ਸਾਰੇ ਭੈਣ ਭਰਾ ਆ ਉਹ ਦੇਖਦੇ ਆ ਪਰਮੇਸ਼ੁਰ ਦੇ ਕੰਮਾਂ ਨੂੰ, ਲੇਕਿਨ ਜਿੱਥੋਂ ਸਾਨੂੰ ਥੋੜ੍ਹੀ ਪ੍ਰੋਬਲਮ ਆਉਂਦੀ ਆ ਉਹ ਇਹ ਆ ਕਿ ਅਸੀਂ ਜੋ ਪ੍ਰਭੂ ਯਿਸੂ ਮਸੀਹ ਕੰਮ ਕਰਦਾ ਆ ਉਹਨੂੰ ਅਸੀਂ ਲੈਂਦੇ ਨਹੀਂ, ਅਸੀਂ ਉਹਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਸੋ ਵਿਸ਼ਵਾਸ ਨਾ ਕਰਨ ਕਾਰਨ ਫਿਰ ਸਾਡੇ ਜੀਵਨ ਦੇ ਵਿੱਚ ਉਹ ਕੰਮ ਨਹੀਂ ਹੋ ਪਾਉਂਦਾ ਜਿਹੜਾ ਕੰਮ ਪਰਮੇਸ਼ੁਰ ਕਰਨਾ ਚਾਹੁੰਦਾ ਹੈ। ਆਮੇਨ। ਸੋ ਜੈਮਲ ਜੀ, ਰੱਬ ਤੁਹਾਨੂੰ ਬਹੁਤ ਸਾਰੀ ਬਰਕਤ ਦੇ ਕਿ ਜੋ ਤੁਸੀਂ ਇਹ ਕੰਮ ਨੂੰ, ਇਸ ਅਧਾਰੇ ਨੂੰ ਸ਼ੁਰੂ ਕੀਤਾ, ਠੀਕ ਹੈ। ਸੋ ਪਰਮੇਸ਼ੁਰ ਜਿਸ ਨੇ ਜ਼ਮੀਨ ਅਸਮਾਨ ਨੂੰ ਰਚਿਆ, ਰਚਣਹਾਰ ਪਰਮੇਸ਼ੁਰ ਜਿਹੜਾ ਉਹ ਵੱਡੇ ਕੰਮ ਕਰਨਾ ਚਾਹੁੰਦਾ ਮੇਰੇ ਔਰ ਤੁਹਾਡੇ ਸਭਨਾਂ ਦੇ ਜੀਵਨਾਂ ਦੇ ਵਿੱਚ। ਬਿਲਕੁਲ। ਸੋ ਜਦੋਂ ਪ੍ਰਭੂ ਯਿਸੂ ਮਸੀਹ ਗੱਲ ਕਰਦੇ ਆ ਕਿ ਚਾਰ ਚੀਜ਼ਾਂ ਜਿਹੜੀਆਂ ਕਿ ਯਹੂ ਤੁਸੀਂ ਜਰੂਸ਼ਲਮ ਦੇ ਵਿੱਚ ਔਰ ਯਹੂਦੀਆ ਸਾਮਰੀਆ ਔਰ ਧਰਤੀ ਦੇ ਬੰਨੇ 'ਤੇ ਇੱਕ ਮੇਰੇ ਗਵਾਹ ਠਹਿਰੋਗੇ, ਤੋ ਜੈਮਲ ਜੀ ਮੈਂ ਚਾਹੁੰਦਾ ਕਿ ਤੁਸੀਂ ਆਪਣੇ ਲਫਜ਼ਾਂ ਦੇ ਵਿੱਚ ਇਹ ਗੱਲ ਸਾਡੇ ਨਾਲ ਜ਼ਰੂਰ ਸਾਂਝੀ ਕਰੋ ਕਿ ਕਿਸ ਤਰ੍ਹਾਂ ਪਰਮੇਸ਼ੁਰ ਨੇ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਹੱਥ ਪਾਇਆ ਔਰ ਤੁਹਾਨੂੰ ਇਸਤੇਮਾਲ ਕੀਤਾ ਚੰਦ ਸ਼ਬਦਾਂ ਦੇ ਵਿੱਚ। ਜੀ, ਐਕਚੁਲੀ ਮੈਂ ਲਾਸਟ ਥੋੜ੍ਹੇ ਦਿਨ ਹੋਏ ਆ, ਥੋੜ੍ਹੇ ਦਿਨਾਂ ਦੀ ਗੱਲ ਹੈ ਕਿ ਮੈਂ ਇੰਡੀਆ ਤੋਂ ਆਇਆ ਔਰ ਪਰਮੇਸ਼ੁਰ ਨੇ ਬਹੁਤ ਕੰਮ ਕੀਤਾ, ਤੋ ਸਾਨੂੰ ਵਰਤਦਾ ਆ ਪਰਮੇਸ਼ੁਰ, ਸਾਨੂੰ ਯੂਜ ਕਰਦਾ ਆ, ਕਿਉਂਕਿ ਪਰਮੇਸ਼ੁਰ ਨੂੰ ਇੱਕ ਦਾਸ ਚਾਹੀਦਾ, ਇੱਕ ਉਸਨੂੰ ਇੱਕ ਬੋਡੀ ਚਾਹੀਦੀ ਹੈ ਕਿ ਜਿਸ ਥਰੂ ਉਹ ਕੰਮ ਕਰੇ, ਔਰ ਜਿਹੜਾ ਦਾਸ ਆ ਦਾਸ ਨਹੀਂ ਕੁਛ ਕਰਦਾ, ਜੋ ਵੀ ਕਰਦਾ ਉਹ ਪਰਮੇਸ਼ੁਰ ਯਿਸੂ ਮਸੀਹ ਕਰਦਾ। ਹਾਲੇਲੂਇਆ। ਕਿਉਂਕਿ ਪਰਮੇਸ਼ੁਰ ਬਹੁਤ ਮਹਾਨ ਹੈ, ਉਹਦੀ ਤਾਕਤ ਦਾ ਕੋਈ ਅੰਦਾਜ਼ਾ ਨਹੀਂ ਹੈ, ਪੂਰੀ ਪੂਰੀ ਵਰਲਡ ਨੂੰ ਸਾਂਭਦਾ ਆ। ਅਸੀਂ ਤਾਂ ਘਰ ਪਰਿਵਾਰ ਸਾਂਭ ਸਕਦੇ ਹਾਂ, ਬੜੀ ਵੱਡੀ ਗੱਲ ਸਾਡੇ ਲਈ। ਸਹੀ ਗੱਲ ਪਾਸਟਰ ਜੀ? ਜੀ ਜੀ ਬਿਲਕੁਲ, ਕਿਉਂਕਿ ਘਰ ਪਰਿਵਾਰ ਵੀ ਬਹੁਤ ਔਖਾ ਸਾਂਭਣਾ ਹੋ ਜਾਂਦਾ, ਜੇ ਕੋਈ ਵੱਡੀ ਫੈਮਿਲੀ ਹੋਵੇ, ਉਸ ਵੱਡੀ ਫੈਮਿਲੀ ਦੇ ਵਿੱਚ ਕਿਸੇ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਜਾਵੇ ਤਾਂ ਉਹ ਵੀ ਬੜੀ ਹਾਰਡ ਹੋ ਜਾਂਦੀ ਹੈ ਜੋਬ, ਕਿ ਕੋਈ ਕਿਸੇ ਪਾਸੇ ਕੋਈ ਕਿਸੇ ਪਾਸਿਓਂ ਭਰਾ ਆ ਗਿਆ, ਕੋਈ ਭੈਣ ਆ ਗਈ, ਕੋਈ ਭਾਬੀ ਆ ਗਈ, ਪੂਰੇ ਘਰ ਦੇ ਵਿੱਚ ਹਲਚਲ ਜੀ ਮੱਚੀ ਰਹਿੰਦੀ ਹੈ, ਕੋਈ ਪੈਸੇ ਮੰਗਣ ਆ ਗਿਆ, ਕੋਈ ਕੋਈ ਤਕਲੀਫ ਆ, ਕੋਈ ਕੁਛ ਆ, ਸਾਨੂੰ ਫੈਮਿਲੀ ਸਾਹਮਣੀ ਬੜੀ ਔਖੀ ਹੋ ਜਾਂਦੀ ਆ। ਅਤੇ ਸੋਚਣ ਵਾਲੀ ਗੱਲ ਹੈ ਕਿ ਦੇਖੋ ਪਰਮੇਸ਼ੁਰ ਆ ਕਿ ਜਿਹੜਾ ਪੂਰੀ ਦੁਨੀਆਂ ਨੂੰ ਸਾਂਭ ਰਿਹਾ ਵਾ, ਉਹ ਇਕੱਲੇ ਮੈਨੂੰ ਨਹੀਂ, ਇਕੱਲੇ ਤੁਹਾਨੂੰ ਨਹੀਂ, ਉਹ ਪੂਰੀ ਦੁਨੀਆਂ ਨੂੰ ਸਾਂਭਦਾ ਆ। ਔਰ ਕਿੱਡੀ ਵੱਡੀ ਗੱਲ ਹੈ ਕਿ ਅਸੀਂ ਸੌਂਦੇ ਵੀ ਹਾਂ ਮਗਰ ਪਰਮੇਸ਼ੁਰ ਸਾਡਾ ਸੌਂਦਾ ਨਹੀਂ, ਉਹ ਦਿਨ ਰਾਤ ਤੁਸੀਂ ਦੇਖੋ ਕਿੰਨੇ ਲਾਈਵ ਚੱਲਦੇ ਆ, ਔਰ ਕਿੰਨੇ ਲਾਈਵ ਦੇ ਵਿੱਚ ਪਰਮੇਸ਼ੁਰ ਬੜੇ ਕੰਮ ਕਰਦਾ। ਤੁਸੀਂ ਦੇਖ ਰਹੇ ਹੋ ਕਿ ਕਦੀ ਕੋਈ ਇੱਕ ਇੱਕ ਸੈਕਿੰਡ ਦੇ ਵਿੱਚ ਤੁਸੀਂ ਦੂਸਰਾ ਲਾਈਵ ਦੇਖੋਗੇ, ਉੱਥੇ ਵੀ ਪਰਮੇਸ਼ੁਰ ਦਾ ਕੰਮ ਹੈ। ਔਰ ਪਰਮੇਸ਼ੁਰ ਇੱਕ ਜਗ੍ਹਾ ਨਹੀਂ, ਉਹ ਇੱਕ ਲਾਈਕ ਇੰਗਲੈਂਡ ਵਿੱਚ ਵੀ ਆ, ਪੂਰੀਆਂ ਜਿੰਨੀਆਂ ਵੀ ਵਰਲਡ ਦੀਆਂ ਕੰਟਰੀਆਂ ਉਹਨਾਂ ਵਿੱਚ ਪਰਮੇਸ਼ੁਰ ਕੰਮ ਕਰਦਾ। ਕਿੱਡੀ ਵੱਡੀ ਗੱਲ ਹੈ। ਸੋ ਅਸੀਂ ਇੱਕ ਫੈਮਿਲੀ ਨੂੰ ਨਹੀਂ ਚਲਾ ਸਕਦੇ, ਪਰਮੇਸ਼ੁਰ ਸਾਡਾ ਪੂਰੀ ਵਰਲਡ ਨੂੰ ਚਲਾ ਰਿਹਾ। ਸੋ ਮੈਂ ਗਿਆ ਸੀ ਪਿਛਲੇ ਦਿਨੀ ਇੰਡੀਆ ਦੇ ਵਿੱਚ, ਅਤੇ ਬਹੁਤ ਪਰਮੇਸ਼ੁਰ ਨੇ ਕੰਮ ਕੀਤੇ, ਬਹੁਤ ਬਹੁਤ, ਮੈਂ ਸੋਚ ਨਹੀਂ ਸਕਦਾ। ਤੋ ਮੈਂ ਖੁਦ ਹੈਰਾਨ ਹੁੰਦਾ ਵਾਂ ਕਦੀ ਕਦੀ ਕਿ ਮੈਂ ਉਹੀ ਇਨਸਾਨ ਹਾਂ ਪਹਿਲੇ ਵਾਲਾ, ਜਦੋਂ ਮੈਂ ਖੜ੍ਹਾ ਹੁੰਦਾ ਜਾ ਕੇ ਪਰਮੇਸ਼ੁਰ ਮੈਨੂੰ ਖੜ੍ਹਾ ਕਰਦਾ ਆ। ਔਰ ਮੈਂ ਪਿਛਲੇ ਦਿਨੀ ਜਦੋਂ ਅਸੀਂ ਸਭ ਤੋਂ ਪਹਿਲੇ ਦੂਸਰੇ ਦਿਨ ਸੈਕਿੰਡ ਡੇ ਜਦੋਂ ਅਸੀਂ ਇੰਡੀਆ ਉਤਰੇ, ਪਾਸਟਰ ਹਰਜੀਤ ਦੇ ਨਾਲ ਗਏ ਸੀਗੇ, ਇਕੱਠੇ ਅਸੀਂ ਗਏ ਹਾਂ। ਔਰ ਸਾਡਾ ਵੈਸੇ ਫਲੈਟ ਵਿੱਚ ਹੀ ਕੰਮ ਚੱਲ ਪਿਆ ਸੀ, ਅਸੀਂ ਪਲੇਨ ਦੇ ਵਿੱਚ ਹੀ ਬੈਠੇ ਬੈਠੇ ਦੋ ਅਗਵਾਈਆਂ ਦੇਣ ਲੱਗ ਪਏ, ਦੋ ਜਾਣੇ ਅਸੀਂ ਉੱਥੇ ਪ੍ਰਭੂ ਵਿੱਚ ਲੈ ਆਏ, ਅਤੇ ਬੜੀ ਵੱਡੀ ਗੱਲ ਸੀ ਸਾਡੇ ਲਈ। ਔਰ ਉਹਨਾਂ ਨੇ ਸਾਡੇ ਕੋਲ ਬਕਾਇਦਾ ਨੰਬਰ ਲੈ ਕੇ ਸਾਨੂੰ ਮਿਲੇ। ਔਰ ਜਦੋਂ ਅਸੀਂ ਇੰਡੀਆ ਦੇ ਵਿੱਚ ਮੈਂ ਗਿਆ, ਸੈਕਿੰਡ ਡੇ ਮੇਰੀ ਸੰਡੇ ਸੀਗਾ, ਅਤੇ ਸੰਡੇ ਗਾਂਧਰਾ ਚਰਚ ਦੇ ਵਿੱਚ ਸਾਡੇ ਗਾਂਧਰਾ ਚਰਚ ਦੇ ਵਿੱਚ ਅਸੀਂ
ਜਦੋਂ ਮੀਟਿੰਗ ਸ਼ੁਰੂ ਕੀਤੀ, ਪਾਸਟਰ ਜੀ ਕਹਿੰਦੇ ਵੀ ਤੁਸੀਂ ਅੱਜ ਦਾ ਚਰਚ ਤੁਸੀਂ ਸਾਂਭਣਾ, ਅਤੇ ਮੇਰੇ ਲਈ ਬੜਾ ਔਖਾ ਲੱਗਾ ਮੈਨੂੰ ਪਹਿਲਾਂ, ਮਗਰ ਫਿਰ ਮੈਂ ਪ੍ਰਭੂ 'ਤੇ ਛੱਡ ਦਿੱਤਾ ਕਿ ਪ੍ਰਭੂ ਤੂੰ ਹੀ ਕਰਨਾ ਜੋ ਵੀ ਕਰਦਾ, ਅਤੇ ਅੱਗੇ ਪਹਿਲਾਂ ਵੀ ਤੂੰ ਕੀਤਾ ਅਤੇ ਹੁਣ ਵੀ ਤੂੰ ਕਰੇਗਾ। ਔਰ ਪ੍ਰਭੂ ਨੇ ਬਹੁਤ ਵਧੀਆ ਤਰੀਕੇ ਨਾਲ ਇਸਤੇਮਾਲ ਕੀਤਾ ਔਰ ਬੜੇ ਅੱਛੇ ਕੰਮ ਹੋਏ। ਔਰ ਪ੍ਰਭੂ ਨੇ ਇੱਕ ਕਾਫੀ ਜਿੱਦਾਂ ਜਕੜੀ ਹੋਈ ਸੀ ਲੜਕੀ ਸੀਗੀ, ਲੱਤਾਂ ਉਹਦੀਆਂ ਬਿਲਕੁਲ ਚੱਲ ਨਹੀਂ ਰਹੀਆਂ ਸੀਗੀਆਂ, ਉਹਦੀ ਮਾਤਾ ਵੀ ਰੋਂਦੀ ਸੀ ਔਰ ਉਹ ਖੁਦ ਵੀ ਰੋਂਦੀ ਸੀ ਔਰ ਕਹਿੰਦੀ ਸੀ ਮੈਨੂੰ ਇੱਕ ਵਾਰੀ ਖੜ੍ਹੇ ਕਰ ਦਿਓ, ਬਸ ਪਾਸਟਰ ਜੀ ਇੱਕ ਵਾਰੀ ਖੜ੍ਹਾ ਕਰ ਦਿਓ। ਸੋ ਮੈਂ ਕਿਹਾ ਮੈਂ ਨਹੀਂ ਖੜ੍ਹਾ ਕਰਨ ਜੋਗਾ, ਮੇਰਾ ਪ੍ਰਭੂ ਯਸੂ ਮਸੀਹ ਕਰਨ ਵਾਲਾ ਹੈ ਔਰ ਉਹ ਕਰਨ ਦੀ ਸਮਰੱਥ ਰੱਖਦਾ ਹੈ। ਔਰ ਪ੍ਰਭੂ ਨੇ ਬਹੁਤ ਵੱਡਾ ਕੰਮ ਕੀਤਾ, ਉਹ ਲੜਕੀ ਖੜ੍ਹੀ ਵੀ ਕੀਤੀ, ਉਹ ਲੜਕੀ ਤੁਰਾਈ ਵੀ, ਉਤਰੀ ਵੀ। ਅਤੇ ਸੈਕਿੰਡ ਡੇ ਜਦੋਂ ਅਸੀਂ ਉਸੇ ਮੀਟਿੰਗ ਦੇ ਵਿੱਚ ਦੁਬਾਰਾ ਗਏ ਹਾਂ, ਅਤੇ ਮੈਂ ਸੈਕਿੰਡ ਸੰਡੇ ਵੀ ਮੇਰਾ ਸੀਗਾ, ਮੈਂ ਗਿਆ ਸੀ ਅਤੇ ਮੈਂ ਪ੍ਰਚਾਰ ਨਹੀਂ ਕੀਤੀ, ਮੈਂ ਪ੍ਰੇ ਕੀਤੀ ਲੋਕਾਂ 'ਤੇ। ਔਰ ਜਦੋਂ ਮੈਂ ਪ੍ਰੇ ਕਰਦਾ ਸੀਗਾ ਤਾਂ ਉਹੀ ਲੜਕੀ ਸੈਕਿੰਡ ਟਾਈਮ ਮੈਂ ਦੇਖਿਆ ਪ੍ਰੇ ਲੈਨ ਦੇ ਵਿੱਚ ਖੜ੍ਹੀ ਸੀਗੀ। ਹਾਲੇਲੂਇਆ, ਬਹੁਤ ਵੱਡੀ ਗੱਲ ਹੈ, ਪ੍ਰਭੂ ਬਹੁਤ ਵੱਡੇ ਵੱਡੇ ਕੰਮ ਕਰਦਾ, ਮੈਂ ਖੁਦ ਹੈਰਾਨ ਹੁੰਦਾ। ਕਈ ਵਾਰੀ ਸੁਣਨ ਵਿੱਚ ਆਇਆ ਕਿ ਕਹਿ ਦਿੰਦੇ ਆ ਜੀ ਇਹ 2-4 ਮਿੰਟ ਦੀ ਗੱਲ ਹੁੰਦੀ ਹੈ ਕਿ ਬਾਅਦ ਵਿੱਚ ਲੋਕ ਫਿਰ ਉਦੇ ਹੋ ਜਾਂਦੇ ਆ। ਮੈਂ ਤਾਂ ਇਹ ਗੱਲ ਨੂੰ ਦੁਬਾਰਾ ਤੁਹਾਡੇ ਨਾਲ ਰਿਪੀਟ ਕਰਦਾ ਪਿਆ ਕਿ ਇਹ ਗੱਲ ਨਹੀਂ ਹੈ, ਮੈਂ ਤੁਹਾਨੂੰ ਦੱਸਦਾ ਪਿਆ, ਮੇਰੇ ਕੋਲ ਪਰੂਫ ਵੀ ਹੈਗਾ, ਮੇਰੇ ਕੋਲ ਆ ਕੇ ਦੇਖ ਵੀ ਸਕਦੇ, ਕਿਉਂਕਿ ਮੈਂ ਜ਼ਿਆਦਾ ਚਾਹੁੰਦਾ ਨਹੀਂ ਸੀ ਆਪਣੇ ਆਪ ਨੂੰ ਫੈਲਾਵਾਂ ਕਿ ਆਪਣੇ ਆਪ ਨੂੰ ਮੋਹਰੇ ਕਰਾਂ। ਮਗਰ ਕਈ ਮੇਰੇ ਭਰਾਵਾਂ ਨੇ ਵਿੱਚੋਂ ਵੀਡੀਓ ਬਣਾਈਆਂ ਹੋਈਆਂ, ਅਤੇ ਕਿਉਂਕਿ ਪਰਮੇਸ਼ਰ ਦਾ ਕੰਮ ਆ, ਇਹ ਸਾਡਾ ਕੰਮ ਨਹੀਂ ਹੈ। ਮੈਂ ਪਹਿਲਾਂ ਵੀ ਮੈਂ ਵੀ ਇਹ ਸੋਚਦਾ ਹੁੰਦਾ ਸੀ ਕਿ ਇਹ ਵੀਡੀਓ ਨਹੀਂ ਬਣਾਉਣੇ ਚਾਹੀਦੇ ਇਹ ਜੋ ਬਣਾਉਂਦੇ ਆ, ਮਗਰ ਗੱਲ ਇੱਥੇ ਆ ਜਾਂਦੀ ਹੈ ਕਿ ਕਈ ਲੋਕ ਉਸ ਗੱਲ ਦਾ ਇਤਬਾਰ ਨਹੀਂ ਕਰਦੇ, ਯਕੀਨ ਨਹੀਂ ਕਰਦੇ। ਇਸ ਕਰਕੇ ਇਹ ਜਿਹੜੇ ਵੀਡੀਓ ਲੋਕ ਬਣਾ, ਜਿੰਨੇ ਵੀ ਪਾਸਟਰ, ਜਿੰਨੇ ਵੀ ਰੱਬ ਦੇ ਦਾਸ ਵੀਡੀਓ ਬਣਾ ਰਹੇ ਆ, ਉਹ ਇਸ ਕਰਕੇ ਬਣਾ ਰਹੇ ਆ ਕਿਉਂਕਿ ਲੋਕਾਂ ਨੂੰ ਯਕੀਨ ਹੋਵੇ ਇਸ ਗੱਲ ਦਾ ਕਿ ਯਸੂ ਮਸੀਹ ਵਾਕਿਆ ਹੀ ਜ਼ਿੰਦਾ ਅਤੇ ਉਹ ਕੰਮ ਕਰਦਾ। ਆਮੇਨ। ਸੋ ਸਾਨੂੰ ਇਹ ਚੀਜ਼ਾਂ ਜਿਹੜੀਆਂ ਪਹਿਲਾਂ ਜਦੋਂ ਮੈਂ ਵੀ ਸੋਚਦਾ ਹੁੰਦਾ ਸੀ ਇੱਦਾਂ ਨਹੀਂ ਕਰਨਾ ਚਾਹੀਦਾ, ਉਲਟੀਆਂ ਹੁੰਦੀਆਂ ਆ, ਇਹ ਨਹੀਂ ਦਿਖਾਉਣੀਆਂ ਚਾਹੀਦੀਆਂ, ਲੰਗੜੇ ਚੱਲਦੇ ਆ, ਬਾਅਦ ਵਿੱਚ ਡਾਂਸ ਕਰਦੇ ਆ, ਭੰਗੜਾ ਪਾਉਂਦੇ ਆ, ਪਰ ਨਹੀਂ, ਇਹ ਪਾਉਣੇ ਚਾਹੀਦੇ ਆ, ਭੰਗੜੇ ਪੈਣੇ ਚਾਹੀਦੇ ਆ। ਜਦੋਂ ਯਸੂ ਮਸੀਹ ਕੰਮ ਕਰਦਾ ਉਦੋਂ ਭੰਗੜੇ ਨਾ ਪਹਿਣ, ਤਾਂ ਹੋਰ ਦੁਨਿਆਵੀ ਲੋਕਾਂ ਦੇ ਖੁਸ਼ੀਆਂ ਵਿੱਚ ਥੋੜ੍ਹਾ ਭੰਗੜੇ ਪਾਉਣੇ ਜਾ ਕੇ ਅਸੀਂ, ਸਾਡਾ ਫਰਜ਼ ਬਣਦਾ ਕਿ ਭੰਗੜੇ ਪਹਿਣ। ਜਿੱਥੇ ਜਦੋਂ ਯਸੂ ਮਸੀਹ ਸਾਡਾ ਕੰਮ ਕਰਦਾ ਉੱਥੇ ਭੰਗੜੇ ਪੈਣੇ ਚਾਹੀਦੇ ਆ, ਮੈਂ ਇਹ ਗੱਲ ਕਹਿੰਦਾ, ਕਿਉਂਕਿ 100% ਪੈਣੇ ਚਾਹੀਦੇ। ਮੈਂ ਪਹਿਲਾਂ ਨਹੀਂ ਸੀ ਇਹਨਾਂ ਗੱਲਾਂ ਦੇ ਨਾਲ ਐਗਰੀ, ਮਗਰ ਜਦੋਂ ਮੈਂ ਹੁਣ ਦੇਖਦਾ ਹਾਂ ਕਿ ਵਾਕਿਆ ਹੀ ਲੋਕਾਂ ਨੂੰ ਕੀ ਚਾਹੀਦਾ ਆ, ਲੋਕ ਕਿੱਦਾਂ ਯਕੀਨ ਕਰਦੇ ਆ। ਸੋ ਦੇਖੋ ਪ੍ਰਭੂ ਯਸੂ ਮਸੀਹ ਨੇ ਕਿੰਨੇ, ਕਈ ਮੈਨੂੰ ਪਾਸਟਰ ਟੱਕਰੇ ਇੰਡੀਆ ਦੇ ਵਿੱਚ, ਪਾਸਟਰ ਜੀ ਜੀ ਜੀ, ਉਹ ਕਹਿਣ ਕਿ ਇਹ ਚਮਤਕਾਰ ਨਹੀਂ ਹੋਣੇ ਚਾਹੀਦੇ। ਓਕੇ, ਮੈਂ ਕਿਹਾ ਕਮਾਲ ਦੀ ਗੱਲ ਆ, ਮੈਂ ਕਿਹਾ ਪ੍ਰਭੂ ਯਸੂ ਮਸੀਹ ਨੇ ਵੀ ਚਮਤਕਾਰ ਕਰਦਾ ਸੀ ਜੀ, ਦੇਖੋ ਕਿੰਨੀ ਕਿੰਨੀ ਦੁਨੀਆਂ ਦੇ ਵਿੱਚ ਉਹ ਚਮਤਕਾਰ ਹੋਏ, ਹੈ ਨਾ। ਔਰ ਪਰਮੇਸ਼ਰ ਸਾਡਾ ਚਮਤਕਾਰ ਕਰਦਾ ਸੀ ਅਤੇ ਤਾਂ ਹੀ ਲੋਕਾਂ ਨੂੰ ਤਾਂ ਹੀ ਪਤਾ ਲੱਗਦਾ ਸੀ ਜਦੋਂ ਲੋਕ ਠੀਕ ਹੋਣ ਨੂੰ ਆਉਂਦੇ ਸੀ। ਅਗਰ ਜੇ ਕੋਈ ਚਮਤਕਾਰ ਨਹੀਂ ਹੋਏਗਾ ਤਾਂ ਕੋਈ ਭਰਾ ਭੈਣ ਜੋ ਦੁਖੀ ਆ ਉਹ ਨਹੀਂ ਆਏਗਾ। ਤਾਂ ਸਾਡਾ ਅੱਜ ਦਾ ਵੀ ਜਿਹੜਾ ਮੇਨ ਅਸੀਂ ਅੱਜ ਦਾ ਟੋਪਿਕ ਸੀਗਾ ਸਾਡਾ ਇਹੀ ਆ ਕਿ ਪ੍ਰਾਰਥਨਾ ਨੂੰ ਅਸੀਂ ਬਹੁਤ ਦਿਨਾਂ ਦੇ ਪਾਸਟਰ ਜੀ ਮੈਂ ਸੋਚ ਰਹੇ ਸੀਗੇ ਬੈਠੇ, ਅਤੇ ਅਸੀਂ ਕਿਹਾ ਵੀ ਜਿਹੜੀ ਪ੍ਰੇ ਆ, ਪ੍ਰਾਰਥਨਾ ਆ, ਇਹ ਜ਼ਰੂਰ ਚਾਹੀਦੀ ਆ, ਕਿਉਂਕਿ ਬਹੁਤ ਸਾਰੇ ਭੈਣ ਭਰਾ ਆ ਕਿ ਜਿਹੜੇ ਪ੍ਰਾਰਥਨਾ ਕਰਾਉਣਾ ਚਾਹੁੰਦੇ ਆ, ਔਰ ਸਾਡੇ ਕੋਲ ਕਿਸੇ ਵੇਲੇ ਟਾਈਮ ਨਹੀਂ ਹੁੰਦਾ। ਇੰਗਲੈਂਡ ਦਾ ਕੰਮ ਇੱਦਾਂ ਦਾ ਆ ਕਿ ਸਾਨੂੰ ਜੋਬਾਂ ਵੀ ਕਰਨੀਆਂ ਪੈਂਦੀਆਂ, ਅਤੇ ਅਸੀਂ ਜੋਬ ਕਰਕੇ ਨਾਲ ਘਰ ਵੀ ਦੇਖਣਾ ਹੁੰਦਾ, ਅਤੇ ਇਸ ਕਰਕੇ ਹਰ ਪਾਸਟਰ, ਜਿੰਨੇ ਵੀ ਪਾਸਟਰ ਤਕਰੀਬਨ ਵਿੱਚ ਆਪਣਾ ਕੰਮ ਵੀ ਕਰਦੇ ਆ ਥੋੜ੍ਹਾ, ਕਿਉਂਕਿ ਆਪਣਾ ਕੰਮ ਕਰਨ ਦੇ ਨਾਲ ਇੱਦਾਂ ਕਿ ਘਰ ਬਾਰ ਵੀ, ਪਰਿਵਾਰ ਵੀ ਦੇਖਣਾ ਪੈਂਦਾ, ਬਾਕੀ ਕਲੀਸਿਆ ਨੂੰ ਵੀ ਦੇਖਣਾ ਪੈਂਦਾ ਆ, ਔਰ ਟਾਈਮ ਘੱਟ ਮਿਲਦਾ ਆ। ਕਿ ਸਾਡਾ ਦਿਲ ਕੀਤਾ ਕਿ ਅਸੀਂ ਕਿਉਂ ਨਾ ਇੱਕ ਪ੍ਰੋਗਰਾਮ ਰੱਖੀਏ ਕਿ ਜਿਹਦੇ ਵਿੱਚ ਜਿੰਨੇ ਸਾਡੇ ਵੀਰ ਭੈਣ ਭਰਾ ਸਾਨੂੰ ਦੇਖ ਰਹੇ, ਸੁਣ ਰਹੇ ਆ, ਉਹਨਾਂ ਲਈ ਪ੍ਰਾਰਥਨਾ ਕੀਤੀ ਜਾਵੇ, ਕਿਉਂਕਿ ਪ੍ਰੇ ਬਹੁਤ ਜ਼ਰੂਰੀ ਹੈ। ਕਈ ਭੈਣ ਭਰਾ ਕਹਿ ਦਿੰਦੇ ਆ ਸਾਨੂੰ ਤਾਂ ਲੋੜ ਹੀ ਨਹੀਂ, ਸਾਡੇ ਕੋਲ ਬਾਈਬਲ ਹੈਗਾ ਆ, ਸਾਨੂੰ ਪ੍ਰੇ ਦੀ ਲੋੜ ਨਹੀਂ ਗੀ। ਮਗਰ ਨਹੀਂ, ਇਹ ਲੋੜ ਆ, ਕਿਉਂਕਿ ਪਰਮੇਸ਼ਰ ਨਹੀਂ ਇਕੱਲਾ ਕੰਮ ਕਰਦਾ, ਪਰਮੇਸ਼ਰ ਆਪਣੇ ਦਾਸਾਂ ਦੇ ਥਰੂ ਕੰਮ ਕਰਾਉਂਦਾ। ਇਸ ਗੱਲ ਦਾ ਮੈਂ ਵੀ ਪਹਿਲਾਂ ਪਾਸਟਰ ਜੀ ਇੱਦਾਂ ਸੀਗਾ ਕਿ ਲੋਕ ਕਹਿੰਦਾ ਹੁੰਦਾ ਨਹੀਂ ਨਹੀਂ ਜੀ ਜੀ, ਬਾਈਬਲ ਪੜ੍ਹ ਲੈਣੀ ਹੈ ਅਤੇ ਸਾਨੂੰ ਸਾਰਾ ਕੁਛ ਹੀ ਪਤਾ ਆ, ਅਤੇ ਅਸੀਂ ਘਰੇ ਬੈਠ ਕੇ ਪ੍ਰੇ ਕਰ ਲੈਣੀ ਹੈ। ਸੋ ਨਹੀਂ, ਪਰਮੇਸ਼ਰ ਤਾਂ ਹੀ ਚੁਣਦਾ ਵਾ। ਮੈਂ ਸੋਚਦਾ ਸੀਗਾ ਕਿ ਮੈਨੂੰ ਪਰਮੇਸ਼ਰ ਨੇ ਕਿਉਂ ਚੁਣਿਆ, ਸੋ ਮੈਂ ਹੁਣ ਸੋਚਦਾ ਹਾਂ ਕਿ ਪਰਮੇਸ਼ਰ ਨੂੰ ਲੋੜ ਹੈ, ਕਿਉਂਕਿ ਫਸਲ ਪੱਕੀ ਹੋਈ ਆ ਤੇ ਵਾਢੇ ਘੱਟ ਹੈ, ਥੋੜ੍ਹੇ ਆ। ਸੋ ਸਾਨੂੰ ਲੋੜ ਆ, ਪਰਮੇਸ਼ਰ ਨੂੰ ਲੋੜ ਆ। ਮੈਂ ਕਹਿੰਦਾ ਕਿ ਘਰ ਘਰ ਵਿੱਚ ਪ੍ਰੇ ਕਰਨ ਵਾਲਾ ਹੋਣਾ ਚਾਹੀਦਾ ਪਰਮੇਸ਼ਰ ਦਾ ਦਾਸ, ਕਿ ਕਿਸੇ ਨੂੰ ਲੋੜ ਨਾ ਪਵੇ। ਜਦੋਂ ਘਰੇ ਬੈਠਾ ਹੀ
ਰੱਬ ਦਾ ਦਾਸ ਕੰਮ ਕਰ ਦੇਵੇ। ਕਿਉਂਕਿ ਇੱਕ ਦਿਨ ਆਉਣਾ ਆ, ਜਿਵੇਂ ਮੈਂ ਇੰਡੀਆ 'ਚ ਦੇਖ ਰਿਹਾ ਸੀਗਾ, ਬਹੁਤ ਅੱਛੇ ਜ਼ੋਰਾਂ 'ਤੇ ਸ਼ੋਰਾਂ 'ਤੇ ਪਰਮੇਸ਼ਰ ਦਾ ਕੰਮ ਹੋ ਰਿਹਾ, ਬਹੁਤ ਵਧੀਆ। ਕਿ ਕੋਈ ਵੀ ਮੈਂ ਪਿੰਡ ਨਹੀਂ ਦੇਖਿਆ ਕਿ ਜਿੱਥੇ ਚਰਚ ਨਾ ਹੋਊਗਾ, ਜਿੱਥੇ ਵੀ ਗੱਲ ਕਰਦੇ ਸੀਗੇ ਕਹਿੰਦੇ ਸੀ ਸਾਡੇ ਪਿੰਡ ਚਰਚ ਹੈਗਾ। ਹਾਲੇਲੂਇਆ, ਕਿੱਡੀ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ, ਆਮੀਨ। ਸੋ ਮੈਂ ਸੋਚਿਆ, ਮੈਂ ਕਿਹਾ ਵੀ ਜੇ ਪਰਮੇਸ਼ਰ ਦਾ ਕੰਮ ਜ਼ੋਰਾਂ ਸ਼ੋਰਾਂ 'ਤੇ ਹੁੰਦਾ ਤਾਂ ਸਾਡਾ ਵੀ ਫਰਜ਼ ਬਣਦਾ ਵਾ ਕਿ ਅਸੀਂ ਵੱਧ ਤੋਂ ਵੱਧ ਰੱਬ ਦੇ ਦਾਸ ਤਿਆਰ ਕਰੀਏ। ਸੋ ਮੈਂ ਵੀ ਹੁਣ ਜਦੋਂ ਗਿਆ ਸੀਗਾ ਅਤੇ ਆਪਣੇ ਚਾਰ ਕੁ ਨਵੇਂ ਪ੍ਰਭੂ ਦੇ ਵਿੱਚ ਲੈ ਕੇ ਆਏ, ਔਰ ਮੇਰਾ ਵਿਸ਼ਵਾਸ ਆ ਕਿ ਮੈਂ ਚਾਰ ਕੁ ਹੋਰ ਰੈਡੀ ਕਰਕੇ ਆਇਆ ਸੀਗਾ ਜਿਹੜੇ ਮੇਰੇ ਮਗਰੋਂ ਦੋ ਤਿੰਨ ਹਫ਼ਤਿਆਂ ਦੇ ਵਿੱਚ ਹੋਰ ਪ੍ਰਭੂ ਜਾਣਗੇ। ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ, ਮੈਨੂੰ ਸਾਰੇ ਕਹਿੰਦੇ ਆ ਕਿ ਇਹ ਤੁਸੀਂ ਕਾਹਤੋਂ ਇੱਦਾਂ ਕਰ ਰਹੇ, ਮੈਂ ਕਿਹਾ ਭਾਈ ਇਹ ਪਾਪਾਂ ਦੀ ਮਾਫ਼ੀ ਮੰਗਣ ਦੇ ਆ, ਹੋਰ ਕੁਛ ਨਹੀਂ ਹੈਗਾ। ਮੈਂ ਕੋਈ ਕਿਸੇ ਦਾ ਧਰਮ ਨਹੀਂ ਚੇਂਜ ਕਰਦਾ ਹੈਗਾ, ਪਰਮੇਸ਼ਰ ਨੇ, ਕਿਉਂਕਿ ਅਸੀਂ ਕੀ ਆ ਕਿ ਅਸੀਂ ਸ਼ੁਰੂ ਤੋਂ ਅਸੀਂ ਮਾਂ ਦੀ ਕੁੱਖ ਤੋਂ ਹੀ ਪਾਪੀ ਹਾਂ, ਕਿਉਂਕਿ ਬਲੱਡ ਜਿਹੜਾ ਵਾ ਉਹ ਸਾਡੇ 'ਚ ਉਹ ਆਦਮ ਦਾ ਆ ਰਿਹਾ, ਐਡਮ ਦਾ, ਉਹੋ ਹੀ ਸਾਡੇ 'ਚ ਬਲੱਡ ਆ ਰਿਹਾ। ਇਸ ਕਰਕੇ ਅਸੀਂ ਆਪਣੇ ਆਪ ਜੋ ਮਰਜ਼ੀ ਆਪਣੀ ਬੜੇ ਪਵਿੱਤਰ ਬਣ ਜਾਈਏ, ਜੋ ਮਰਜ਼ੀ ਕਰ ਲਈਏ, ਮਗਰ ਅਸੀਂ ਪਾਪੀ ਹਾਂ। ਸਾਨੂੰ ਯਸੂ ਮਸੀਹ ਦੇ ਕੋਲ ਦੀ ਜਾਣਾ ਹੀ ਪੈਣਾ ਵਾ, ਕਿਉਂਕਿ ਸਾਨੂੰ ਇੱਕ ਵਾਰੀ ਤੌਬਾ ਕਰਨੀ ਪੈਣੀ ਆ, ਜੋ ਮਰਜ਼ੀ ਹੋ ਜਾਏ। ਮੈਂ ਉਹਨਾਂ ਨੂੰ ਸਮਝਾਇਆ, ਭਾਈ ਜੋ ਤੁਸੀਂ ਹੈਗੇ ਆ ਉਹ ਰਹੋ, ਮਗਰ ਤੁਹਾਨੂੰ ਤੌਬਾ ਕਰਨੀ ਜ਼ਰੂਰੀ ਆ। ਇੱਕ ਵਾਰੀ ਆਪਣੇ ਗੁਨਾਹਾਂ ਦੀ ਮਾਫ਼ੀ ਮੰਗੋ ਅਤੇ ਤੁਸੀਂ ਪਵਿੱਤਰ ਹੋ ਜਾਓਗੇ, 100% ਹੈ। ਜੇ ਮੈਂ ਹਾਂ ਤਾਂ ਮੈਨੂੰ ਵੀ ਹੁਣ ਮੁੰਡੇ ਹੱਸਦੇ ਹੁੰਦੇ ਸਾਡੇ ਕੰਮ 'ਤੇ ਕਿ ਭਾਅ ਜੀ ਤੂੰ ਪੁਰਾਣੇ ਵਾਲਾ ਹੀ ਆ, ਜੈਮਲ ਤੇਰੇ 'ਚ ਕਿੰਨਾ ਬਲਦਾਓ ਆ ਗਿਆ। ਮੈਂ ਕੋਈ ਗਾਲ ਕੱਢਦਾ ਆ ਤਾਂ ਮੈਂ ਉਹਦਾ ਮੂੰਹ ਬੰਦ ਕਰ ਦਿੰਦਾ, ਉਹਨਾਂ ਮੂੰਹ 'ਤੇ ਹੱਥ ਦੇ ਦਿੰਦਾ ਹੁੰਦਾ ਜਾਗੀ ਪਾਸਟਰ ਜੀ। ਜੀ ਜੀ, ਉਹ ਕਹਿਣਗੇ ਲੈ ਇਹ ਕਿੱਦਾਂ ਹੋ ਗਿਆ, ਬਈ ਭਾਅ ਜੀ ਇਹ ਉਹੀ ਆ ਵੀ ਐਡਾ ਵੱਡੀਆਂ ਗਾਲਾਂ ਕੱਢਣ ਵਾਲਾ। ਜੀ ਜੀ, ਅਤੇ ਇੱਕਦਮ ਲਾਈਕ ਚੇਂਜ ਹੋ ਗਈ ਲਾਈਫ। ਤੋ ਮੈਂ ਚਾਹੁੰਦਾ ਕਿ ਹਰ ਇੱਕ ਭਰਾ ਭੈਣ ਦੀ ਲਾਈਫ ਇਸੇ ਤਰ੍ਹਾਂ ਚੇਂਜ ਹੋਵੇ, ਔਰ ਇਸੇ ਕਰਕੇ ਜੋ ਰੱਬ ਦੀ ਆਵਾਜ਼ ਟੀਵੀ ਹੈ, ਮੈਂ ਸੱਚ ਦੱਸਦਾ ਕਿ ਮੈਂ ਕਦੀ ਸੋਚਿਆ ਨਹੀਂ ਸੀ ਕਿ ਮੈਂ ਟੀਵੀ ਦੇ ਮੋਹਰੇ ਆਵਾਂਗਾ। ਮੇਰੀ ਖੁਆਇਸ਼ ਇਹ ਸੀਗੀ ਕਿ ਮੈਂ ਟੀਵੀ ਚਲਾਵਾਂਗਾ ਪਿੱਛੇ ਬਹਿ ਕੇ, ਮਗਰ ਪ੍ਰਭੂ ਦੀ, ਪਰਮੇਸ਼ਰ ਦੀ ਯੋਜਨਾ ਕੁਛ ਹੋਰ ਸੀ, ਮੈਨੂੰ ਨਹੀਂ ਸੀ ਪਤਾ ਇਸ ਗੱਲ ਦਾ। ਸੱਚ ਮੰਨਿਓ ਕਿ ਪਰਮੇਸ਼ਰ ਦਾ ਦਾਸ ਬੈਠਾ ਲਾਗੇ, ਪਾਸਟਰ ਜੀ ਬੈਠੇ ਆ, ਔਰ ਮੈਂ ਬਹੁਤ ਵਾਰੀ ਇਹਨਾਂ ਨੂੰ ਜਦੋਂ ਸ਼ੁਰੂ 'ਤੇ ਇਹਨਾਂ ਨੇ ਮੈਨੂੰ ਬੜਾ ਜ਼ੋਰ ਲਾਇਆ ਕਿ ਜੈਮਲ ਤੂੰ ਵੀ ਹੁਣ ਕੁਛ ਕਰ, ਅਤੇ ਮੈਂ ਕਹਿੰਦਾ ਹੁੰਦਾ ਸੀ ਨਹੀਂ, ਜਦੋਂ ਪਰਮੇਸ਼ਰ ਦੀ ਮਰਜ਼ੀ ਹੋਊਗੀ ਸ਼ਾਇਦ ਮੈਂ ਕਰਾਂਗਾ, ਪਰ ਮੈਨੂੰ ਮੇਰਾ ਇਹ ਲੈਣ ਨਹੀਂ ਗੀ ਮੇਰੀ ਅਤੇ। ਪਰ ਸਾਨੂੰ ਕਿਸੇ ਨੂੰ ਨਹੀਂ ਪਤਾ, ਅੱਜ ਜਿੰਨੇ ਵੀ ਭੈਣ ਭਰਾ ਦੇਖ ਰਹੇ ਆ, ਮੈਂ ਸਾਰਿਆਂ ਨੂੰ ਕਹਿੰਦਾ ਤੁਹਾਨੂੰ ਨਹੀਂ ਪਤਾ ਭੈਣ ਭਰਾਵੋ, ਪਰਮੇਸ਼ਰ ਨੇ ਜੇ ਤੁਹਾਨੂੰ ਯੂਜ਼ ਕਰਨਾ ਹੋਇਆ ਤਾਂ 100% ਕਰਨਾ ਆ, ਇਹ ਗਰੰਟੀ ਆ ਯੱਸੂ ਮਸੀਹ ਦੇ ਨਾਂ 'ਚ। ਮੈਂ ਸੱਚੀ ਕਹਿੰਦਾ ਹਾਂ, ਕੋਈ ਨਹੀਂ ਪਤਾ ਲੱਗਦਾ ਕਿ ਕਿਹੜੇ ਵੇਲੇ ਪਰਮੇਸ਼ਰ ਕਦੋਂ ਅਤੇ ਕਿੱਥੇ ਕਿਹਨੂੰ ਫੜ ਲਵੇ, ਇਹ ਪਰਮੇਸ਼ਰ ਦੀ ਮਰਜ਼ੀ ਹੈ। ਹਾਲੇਲੂਇਆ, ਹਾਲੇਲੂਇਆ, ਪਰਮੇਸ਼ਰ ਦੀ ਮਰਜ਼ੀ ਹੈ ਜੀ, ਜੋ ਵੀ ਪਰਮੇਸ਼ਰ ਚਾਹੁੰਦਾ ਉਸੇ ਤਰ੍ਹਾਂ ਹੁੰਦਾ ਜੀ। ਆਮੈਨ, ਆਮੈਨ। ਔਰ ਇਸੇ ਦੇ ਨਾਲ ਬਹੁਤ ਸਾਰੇ ਭੈਣ ਭਰਾ ਆਪਣੇ ਨਾਲ ਜੁੜੇ ਆ ਜੈਮਲ, ਜਿਹੜੇ ਆਪਾਂ ਨੂੰ ਦੇਖ ਵੀ ਰਹੇ ਆ, ਸੁਣ ਵੀ ਰਹੇ ਆ, ਬੜੇ ਖੁਸ਼ ਵੀ ਹੋ ਰਹੇ ਆ ਜੀ, ਔਰ ਬੜੇ ਖੁਸ਼ ਹੋ ਰਿਹਾ ਕਿ ਮੈਂ ਉਹਨਾਂ ਨੂੰ ਦਿਸ ਰਿਹਾ ਹਾਂ। ਇਸ ਤੋਂ ਵੀ ਵੱਡੀ ਗੱਲ ਇਹ ਆ ਕਿ ਉਹ ਜੈਮਲ ਪੰਡਾਲ ਦਾ ਨਾਮ ਹਮੇਸ਼ਾ ਸੁਣਦੇ ਸੀਗੇ, ਲੇਕਿਨ ਅੱਜ ਜਦੋਂ ਤੁਹਾਨੂੰ ਸਾਹਮਣੇ ਬੈਠਿਆਂ ਦੇਖ ਰਹੇ ਆ, ਬਿਲੀਵ ਕੇ ਬੜੇ ਖੁਸ਼ ਹੋ ਰਹੇ ਆ। ਸੋ ਭੈਣ ਭਰਾਓ, ਅਸੀਂ ਵੀ ਬਹੁਤ ਖੁਸ਼ ਹਾਂ ਕਿ ਅੱਜ ਤੁਸੀਂ ਸਾਡੇ ਨਾਲ ਬਣੇ ਹੋਏ ਆ। ਕੁਛ ਭੈਣ ਭਰਾ ਜਿਹੜੇ ਫੇਸਬੁੱਕ 'ਤੇ ਆ ਕੇ ਆਪਣੇ ਕਮੈਂਟ ਲਿਖ ਰਹੇ ਆ, ਅਸੀਂ ਤੁਹਾਡਾ ਸਵਾਗਤ ਕਰਦੇ, ਰੱਬ ਤੁਹਾਨੂੰ ਬਹੁਤ ਸਾਰੀ ਬਰਕਤ ਦੇ, ਅਤੇ ਜ਼ਰੂਰ ਤੁਸੀਂ ਆਪਣੀਆਂ ਦੁਆਵਾਂ ਪ੍ਰਾਰਥਨਾ ਜਿਹੜੀਆਂ ਉਹ ਸਾਨੂੰ ਭੇਜ ਸਕਦੇ ਹਾਂ। ਇਸ ਤੋਂ ਤੁਹਾਡੇ ਕਮੈਂਟ ਦੇਖ ਕੇ ਅਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ ਸੀ ਅਤੇ ਕੀ ਮੌਜੂਦੇ ਹਜੇ ਵੀ ਹੁੰਦੇ ਕਿ ਨਹੀਂ ਹੁੰਦੇ, ਠੀਕ ਹੈ। ਔਰ ਸ਼ਿੰਦੀ ਸਿੱਧੂ ਤੁਸੀਂ ਸਾਡੇ ਨਾਲ ਆ, ਥੈਂਕ ਯੂ, ਰੱਬ ਤੁਹਾਨੂੰ ਬੜੀ ਬਰਕਤ ਦੇ। ਗੋਲਡੀ ਸਿੰਘ ਜੀ ਤੁਸੀਂ ਵੀ ਸਾਡੇ ਨਾਲ ਹੋ, ਥੈਂਕ ਯੂ ਗੋਲਡੀ, ਰੱਬ ਦੇ ਵਿੱਚ ਬਣੇ ਰਹੋ, ਦੁਆ ਪ੍ਰਾਰਥਨਾ ਕਰੋ, ਬਚਨ ਪੜ੍ਹਦੇ ਰਹਿਣਾ, ਪ੍ਰਭੂ ਦੇ ਨਾਲ ਜੁੜੇ ਰਹਿਣਾ। ਅਦਨਾਨ ਗਿੱਲ, ਥੈਂਕ ਯੂ ਤੁਹਾਡਾ ਵੀ ਸਾਥ ਦੇਣ ਲਈ। ਕਾਸ਼ਿਫ ਕਾਕੂ ਜੀ, ਥੈਂਕ ਯੂ, ਰੱਬ ਤੁਹਾਡੇ ਸਾਥ ਹੋਏ। ਹਾਰਲੀ ਨਟਵਾਲ, ਥੈਂਕ ਯੂ ਸੋ ਮੱਚ, 100% ਕਹਿ ਰਿਹਾ ਜੀ, ਥੈਂਕ ਯੂ ਸੋ ਮੱਚ ਇਸ ਪਿਆਰ ਔਰ ਮੁਹੱਬਤ ਵਾਸਤੇ, ਹੌਸਲੇ ਲਈ। ਔਰ ਮਾਕ ਪੰਕਜ, ਤੁਸੀਂ ਸਾਡੇ ਨਾਲ ਬਣੇ ਹੋਏ, ਪਲੀਜ਼ ਵਾਚ ਐਂਡ ਸ਼ੇਅਰ। ਯੈਸ, ਥੈਂਕ ਯੂ ਅਦਨਾਨ ਗਿੱਲ, ਹਾਲੇਲੂਇਆ, ਆਮੇਨ। ਔਰ ਇਸ ਦੇ ਨਾਲ ਮਾਈਕਲ ਸੈਮਿਲ, ਤੁਸੀਂ ਸਾਡੇ ਨਾਲ ਹੋ, ਹੈਲੋ ਭੇਜ ਰਹੇ ਹੋ, ਥੈਂਕ ਯੂ ਵੀਰ ਜੀ। ਔਰ ਜੀਸਸ ਇਜ਼ ਅ ਲੋਰਡ ਐਂਡ ਸੇਵੀਅਰ, ਹਾਰਲੀ ਨਟਵਾਲ, ਆਮੇਨ। ਔਰ ਮਾਈਕਲ ਸੈਮਿਊਲ, ਪ੍ਰੇਜ਼ ਦਾ ਲੋਰਡ, ਥੈਂਕ ਯੂ। ਔਰ ਸਲੀਮ ਮਸੀਹ, ਗੋਡ ਬਲੈਸ ਯੂ ਟੂ। ਐਡਵਿਨ ਮਸੀਹ ਜੀ, ਥੈਂਕ ਯੂ, ਹੈਲੇਲੂਇਆ ਦੇ ਨਾਰਿਆਂ ਦੇ ਲਈ। ਔਰ ਆਈ ਲਵ ਯੂ ਜੀਸਸ, ਅਦਨਾਨ ਲਵ ਯੂ, ਅਸੀਂ ਵੀ ਪ੍ਰਭੂ ਨੂੰ ਕਹਿੰਦੇ ਹਾਂ।
ਰੋਬਰਟ ਫਰੈਂਕਲਿਨ ਜੀ, ਰੋਬਰਟ ਫਰੈਂਕ ਜੀ ਤੁਸੀਂ ਸਾਡੇ ਨਾਲ ਆ। ਰੋਬਰਟ ਫਰੈਂਕ ਥੈਂਕ ਯੂ ਵੀਰੇ, ਰੱਬ ਤੁਹਾਡੇ ਪਰਿਵਾਰ ਨੂੰ ਬੜੀ ਬਰਕਤ ਦੇ। ਆਇਜ਼ਕ ਮੀਨਾ ਲਾਲ ਕੈਨੇਡਾ 'ਚ ਤੁਸੀਂ ਸਾਥ ਦੇ ਰਹੇ ਹੋ, ਪ੍ਰੇਜ਼ ਗਾਡ ਹਾਲੇਲੂਇਆ। ਔਰ ਇਸੇ ਦੇ ਨਾਲ ਰੋਬਰਟ ਭਾਈ ਕਹਿ ਰਹੇ ਨੇ ਜੀ, ਪ੍ਰੇਜ਼ ਦਾ ਲੋਰਡ, ਗੋਡ ਬਲੈਸ ਯੂ, ਮੂਵ ਮੋਰ ਐਂਡ ਮੋਰ ਫੋਰ ਹਿਜ਼ ਗਲੋਰੀ। ਥੈਂਕ ਯੂ ਰੋਬਰਟ। ਔਰ ਸਵਰਨ ਤਲਵੰਡੀ ਥੈਂਕ ਯੂ, ਆਮੈਨ ਦੇ ਨਾਲ ਆਏ ਹੋ ਤੁਸੀਂ। ਔਰ ਇਸ ਦੇ ਨਾਲ ਸਲੀਮ ਥੈਂਕ ਯੂ ਤੁਹਾਡਾ ਵੀ। ਔਰ ਹਰਦੀਪ ਹੈਰੀ ਤੁਸੀਂ ਸਾਡੇ ਨਾਲ ਹੋ, ਵੈਰੀ ਵੈਰੀ ਨਾਈਸ ਬਿੱਗ ਬਰੋ। ਤੋ ਬਾਕੀ ਜੈਮਲ ਦੀ ਗੱਲ ਹੋ ਰਹੀ, ਜਦੋਂ ਬਿੱਗ ਬਰੋ ਦੀ ਗੱਲ ਹੋ ਰਹੀ ਹੈ ਤੋ ਗੋਲਡੀ ਸਿੰਘ ਥੈਂਕ ਯੂ ਤੁਹਾਡਾ ਵੀ, ਰੱਬ ਤੁਹਾਨੂੰ ਬਹੁਤ ਸਾਰੀ ਬਰਕਤ ਦੇ। ਔਰ ਹਰਦੀਪ ਸਿੰਘ ਤੁਸੀਂ ਸਾਡੇ ਨਾਲ ਹੋ, ਔਰ ਫਾਦਰ ਜੀ ਮੇਰੇ ਲਈ ਪ੍ਰੇ ਕਰੋ ਮੈਨੂੰ ਡਿਊਟੀ ਮਿਲ ਜਾਵੇ। ਹਰਦੀਪ ਸਿੰਘ ਅਸੀਂ ਜ਼ਰੂਰ ਤੁਹਾਡੇ ਵਾਸਤੇ ਅਰਦਾਸ ਕਰਾਂਗੇ, ਪਰ ਦੂਸਰੀ ਗੱਲ ਇਹ ਵੀ ਤੁਸੀਂ ਮੇਰੇ ਭਰਾ ਹੋ, ਤੁਸੀਂ ਇੱਜ਼ਤ ਮਾਨ ਦਿੰਦੇ ਹੋ, ਰੱਬ ਤੁਹਾਨੂੰ ਇਸ ਬਦਲੇ ਬਹੁਤ ਸਾਰੀ ਇੱਜ਼ਤ ਦੇ। ਔਰ ਲੇਕਿਨ ਮੈਂ ਇਹ ਜ਼ਰੂਰ ਕਹਿੰਦਾ ਕਿ ਅਸੀਂ ਤੁਹਾਡੇ ਭਰਾ ਹਾਂ, ਅਸੀਂ ਫਾਦਰ ਨਹੀਂ ਹਾਂ, ਅਸੀਂ ਤੁਹਾਡੇ ਭਰਾ ਹਾਂ। ਅਤੇ ਤੁਸੀਂ ਇੱਕ ਭਰਾਵਾਂ ਦੀ ਤਰ੍ਹਾਂ ਤੁਸੀਂ ਸਾਨੂੰ ਕਹਿ ਸਕਦੇ ਹੋ, ਰਿਕੁਐਸਟ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ। ਥੈਂਕ ਯੂ ਸੋ ਮਚ। ਹਾਂ ਬਾਕੀ ਅਸੀਂ ਉਹ ਕੰਮ ਉਹ ਕਰਦੇ ਹਾਂ ਕਿ ਮੈਨੂੰ ਪਤਾ ਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ, ਹਾਂ ਅਸੀਂ ਉਸ ਰੱਬ ਦੇ ਕੰਮਾਂ ਨੂੰ ਕਰਦੇ ਹਾਂ ਅਤੇ ਰੱਬ ਦੇ ਨੂੰ ਸਾਰੀ ਮਹਿਮਾ ਜਲਾਲ ਜਾਏ। ਬਨੀਸਾ ਰੋਬਿਨਸਨ ਤੁਸੀਂ ਸਾਨੂੰ ਵਾਚ ਕਰ ਰਹੇ ਹੋ, ਥੈਂਕ ਯੂ ਪ੍ਰਦੀਪ ਸਿੰਘ ਰਾਣਾ ਜੀ ਵਾਚ ਕਰਨ ਲਈ। ਔਰ ਇਸੇ ਦੇ ਨਾਲ ਹਾਲੀ ਨਟਵਾਲ ਕਹਿ ਰਿਹਾ ਜੀ, ਗੁੱਡ ਆਲਵੇਜ਼, ਗੋਡ ਆਲਵੇਜ਼ ਹੈਜ਼ ਏ ਬੈਟਰ ਪਲੈਨ, ਆਮੇਨ ਹਾਲੇਲੂਇਆ। ਸਰਬਜੀਤ ਥੈਂਕ ਯੂ ਆਮੇਨ ਦੇ ਲਈ। ਔਰ ਗੋਲਡੀ ਆਪ ਵੀ ਸਾਥ ਦੇ ਰਹੇ ਹੋ ਲੰਡਨ ਤੋਂ। ਔਰ ਇਸੇ ਦੇ ਨਾਲ ਸਰਬਜੀਤ ਥੈਂਕ ਯੂ, ਟਰੂ ਬ੍ਰਦਰ, ਗੋਡ ਬਲੈਸ ਯੂ ਟੂ। ਸਾਗਰ ਸਾਨੀ ਜੀ ਥੈਂਕ ਯੂ, ਪਲੀਜ਼ ਪ੍ਰੇ ਫੋਰ ਮੀ। ਤੋ ਸਾਗਰ ਸਾਨੀ ਕਹਿੰਦੇ ਜੀ ਮੇਰੇ ਵਾਸਤੇ ਦੁਆ ਕਰਨਾ ਜੈਮਲ ਜੀ, ਤੋ ਜ਼ਰੂਰ ਆਪਾਂ ਅਰਦਾਸ ਕਰਨੀ ਆ। ਔਰ ਇਸੇ ਦੇ ਨਾਲ ਸਿਸਟਰ ਹਾਲੀਨ ਚਾਹੁੰਦੇ ਆ ਕਿ ਉਹਨਾਂ ਦੇ ਵਾਸਤੇ ਵੀ ਪ੍ਰੇ ਕੀਤੀ ਜਾਏ, ਉਹਨਾਂ ਦੇ ਪੋਲੀਟੀਕਲ ਕੈਰੀਅਰ ਵਾਸਤੇ ਪ੍ਰੇ ਕੀਤੀ ਜਾਏ। ਸੁਨੀਤਾ ਚੁੰਬਰ ਕਹਿ ਰਹੇ ਜੀ, ਗੋਡ ਬਲੈਸ ਯੂ ਬ੍ਰਦਰ, ਬਲੈਸ ਯੂ ਟੂ। ਸੁਨੀਤਾ ਭੈਣ ਜੀ ਰੱਬ ਬੜੀ ਬਰਕਤ ਦੇ। ਪੌਲ ਸਹੂਤਾ ਤੁਸੀਂ ਸਾਡੇ ਨਾਲ ਬਣੇ ਹੋਏ ਹੋ, ਤੁਹਾਨੂੰ ਵੀ ਰੱਬ ਬਹੁਤ ਸਾਰੀ ਬਰਕਤ ਦੇ। ਔਰ ਜਸਵੀਦ ਮਿਰਜ਼ਾ ਮਿਰਜ਼ਾ ਜੀ ਸੋਰੀ ਜਾਵੀਦ ਮਿਰਜ਼ਾ ਥੈਂਕ ਯੂ, ਤੁਹਾਡਾ ਵੀ ਰੱਬ ਤੁਹਾਨੂੰ ਬਹੁਤ ਸਾਰੀ ਬਰਕਤ ਦੇ। ਔਰ ਸਲੋਨੀ ਪੌਲ ਜੀ ਥੈਂਕ ਯੂ, ਪ੍ਰੇਜ਼ ਦਾ ਲੋਰਡ। ਵੀਨਾ ਕੁਮਾਰ ਤੁਸੀਂ ਸਾਡੇ ਨਾਲ ਬਣੇ ਹੋ, ਰੱਬ ਤੁਹਾਨੂੰ ਬਹੁਤ ਸਾਰੀ ਬਰਕਤ ਆਸ਼ੀਸ਼ ਦੇ। ਔਰ ਅਦਨਾਨ ਤੁਸੀਂ ਪਾਕਿਸਤਾਨ ਤੋਂ ਆਏ ਨਾ ਹੋਈ ਹੋ, ਸੋ ਰੱਬ ਤੁਹਾਨੂੰ ਸੰਭਾਲੇ। ਅਗਰ ਮੇਰੇ ਭੈਣ ਭਰਾ ਕੋਈ ਵੀ ਤੁਹਾਡੇ ਕੋਲ ਦੁਆ ਪ੍ਰਾਰਥਨਾ ਦਾ ਵਿਸ਼ਾ ਹੈਗਾ ਤਾਂ ਤੁਸੀਂ ਸਾਨੂੰ ਭੇਜ ਸਕਦੇ ਹੋ, ਅਸੀਂ ਜ਼ਰੂਰ ਤੁਹਾਡੇ ਵਾਸਤੇ ਦੁਆ ਕਰਾਂਗੇ, ਅਰਦਾਸ ਕਰਾਂਗੇ। ਔਰ ਜੈਮਲ ਜੀ ਇਸ ਤੋਂ ਪਹਿਲਾਂ ਕਿ ਤੁਸੀਂ, ਹਾਂਜੀ ਤੁਸੀਂ ਚਾਹੁੰਦੇ ਹੋ ਕੁਛ ਸ਼ੇਅਰ ਕਰਨਾ ਕਿ ਪ੍ਰੇ ਕਰਨਾ ਚਾਹੁੰਦੇ ਹੋ? ਕੋਈ ਨਹੀਂ, ਆਪਾਂ ਸ਼ੇਅਰ ਤਾਂ ਕਰਦੇ ਰਹਾਂਗੇ ਹੁਣ ਜੀ। ਸਾਰੇ ਆਪਣੇ ਭੈਣ ਭਰਾ ਹੈਗੇ ਜਿਹੜੇ, ਉਹਨਾਂ ਨੂੰ ਪ੍ਰਾਰਥਨਾ ਦੀ ਜਿਹੜੀ ਲੋੜ ਹੈ ਉਹ ਜ਼ਰੂਰੀ ਹੈ। ਜੀ ਜੀ ਹਾਂਜੀ ਠੀਕ ਹੈ। ਸੋ ਜਿਹੜੀਆਂ ਦੋ ਪ੍ਰੇਅਰ ਸਾਡੇ ਕੋਲ ਆਈਆਂ ਪਹਿਲਾਂ ਆਪਾਂ ਉਹਨਾਂ ਲਈ ਪ੍ਰਾਰਥਨਾ ਕਰ ਲੈਂਦੇ ਹਾਂ। ਇੱਕ ਤਾਂ ਸਿਸਟਰ ਹਾਰਲਿਨ ਕਹਿੰਦੇ ਕਿ ਮੇਰੇ ਸੋਰੀ ਸਿਹਤ ਵਾਸਤੇ, ਅਤੇ ਪਲੱਸ ਕਿਉਂਕਿ ਉਹ ਪੋਲੀਟਿਕਸ ਵਿੱਚ ਨੇ, ਕੌਂਸਲਰ ਨੇ ਲੰਡਨ ਦੇ ਵਿੱਚ, ਅਤੇ ਉਹ ਕਹਿੰਦੇ ਕਿ ਮੇਰੇ ਵਾਸਤੇ ਪ੍ਰੇ ਕਰੋ ਪੋਲੀਟੀਕਲ ਹਾਰਲਿਨ। ਹਾਰਲਿਨ ਹੇ ਪਿਤਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਤੇਰਾ ਸ਼ੁਕਰੀਆ ਕਰਦਾ ਮੇਰੇ ਅੱਬਾ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ। ਜੋ ਹਾਰਲਿਨ ਮੇਰੇ ਪਿਤਾ ਪਰਮੇਸ਼ਰ ਤੁਹਾਡੀ ਬੇਟੀ ਹੈ, ਜੋ ਮੇਰੇ ਅੱਬਾ ਜੋ ਤੁਹਾਡੀ ਬੇਟੀ ਹੈ ਮੇਰੇ ਪਿਤਾ, ਤੂੰ ਦਿਲਾਂ ਅਤੇ ਗੁਰਦਿਆਂ ਨੂੰ ਜਾਣਦਾ ਮੇਰੇ ਪਿਤਾ ਪਰਮੇਸ਼ਰ। ਮੈਂ ਚਾਹੁੰਦਾ ਮੇਰੇ ਪਿਤਾ ਤੇਰਾ ਪਿਆਰ ਭਰਿਆ ਹੱਥ ਮੇਰੇ ਪਿਤਾ ਉਸ ਬੇਟੀ ਦੇ ਉੱਪਰ ਹੋਵੇ। ਮੇਰੇ ਪਿਤਾ ਤੇਰਾ ਹੱਥ ਕੋਈ ਛੋਟਾ ਨਹੀਂ ਹੈ, ਤੇਰਾ ਹੱਥ ਪੂਰੇ ਵਰਲਡ 'ਤੇ ਰਹਿੰਦਾ। ਮੈਂ ਜਾਣਦਾ ਮੇਰੇ ਪਿਤਾ ਪਰਮੇਸ਼ਰ ਤੇਰਾ ਹੱਥ ਇਸ ਸਮੇਂ ਉਸ ਬੇਟੀ 'ਤੇ ਹੋਵੇਗਾ। ਮੇਰੇ ਪਿਤਾ ਮੈਂ ਚਾਹੁੰਦਾ ਤੇਰਾ ਪਿਆਰ ਭਰਿਆ ਹੱਥ ਇਸੇ ਸਮੇਂ ਉਸ ਬੇਟੀ 'ਤੇ ਜਾਵੇ ਮੇਰੇ ਪਿਤਾ ਪਰਮੇਸ਼ਰ। ਜੋ ਵੀ ਉਹਦੇ ਦਿਲਾਂ ਦੀਆਂ ਤਮੰਨਾ ਮੇਰੇ ਪਿਤਾ ਪੂਰੀਆਂ ਹੋਣ, ਔਰ ਉਹ ਸਿਸਟਰ ਗਵਾਹੀ ਦੇ ਨਾਲ ਵਾਪਸ ਆਵੇ, ਯਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ ਜੋ ਮੰਗਦਾ ਸੁਪਾਨਾ, ਆਮੇਨ ਆਮੇਨ। ਔਰ ਇਸੇ ਦੇ ਨਾਲ ਮੈਂ ਚਾਹੁੰਦਾ ਕਿ ਜੈਮਲ ਜੀ ਪਲੀਜ਼ ਆਪ ਦੁਆ ਕਰੋ। ਹਰਦੀਪ ਸਿੰਘ ਜੀ ਚਾਹੁੰਦੇ ਕਿ ਉਹਨਾਂ ਦੇ ਕੰਮ ਘਰ ਜਿਹੜਾ ਉਹਨਾਂ ਕੋਲ ਨਹੀਂ, ਉਹਨਾਂ ਨੂੰ ਕੰਮ ਮਿਲ ਜਾਏ ਪਲੀਜ਼। ਹਰਦੀਪ ਸਿੰਘ ਹਾਲੇਲੂਇਆ, ਹੇ ਪਿਤਾ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ ਮੇਰੇ ਅੱਬਾ ਹਰਪ੍ਰੀਤ ਲਈ ਮੇਰੇ ਪਿਤਾ ਪਰਮੇਸ਼ਰ। ਮੈਂ ਪ੍ਰੇ ਕਰਦਾ, ਪ੍ਰਾਰਥਨਾ ਕਰਦਾ ਮੇਰੇ ਪਿਤਾ ਪਰਮੇਸ਼ਰ, ਤੂੰ ਜਾਣਦਾ ਆ ਮੇਰੇ ਪਿਤਾ ਦਿਲਾਂ ਅਤੇ ਗੁਰਦਿਆਂ ਨੂੰ ਮੇਰੇ ਪਿਤਾ ਪਰਮੇਸ਼ਰ, ਹਰ ਕੰਮ ਦਾ ਮੇਰੇ ਪਿਤਾ ਪਰਮੇਸ਼ਰ ਤੈਨੂੰ ਪਤਾ ਆ। ਜੋ ਵੀ ਤੇਰਾ ਬੱਚਾ ਚਾਹੁੰਦਾ ਆ, ਮੈਂ ਚਾਹੁੰਦਾ ਆ ਉਹਦੀ ਤਮੰਨਾ ਪੂਰੀ ਹੋਵੇ ਮੇਰੇ ਪਿਤਾ ਪਰਮੇਸ਼ਰ। ਤੇਰਾ ਆਤਮਾ ਕੰਮ ਕਰੇ ਮੇਰੇ ਪਿਤਾ ਪਰਮੇਸ਼ਰ, ਓ ਰੱਬਾ ਸ਼ੇਖ ਕੋਰਸ਼ ਮੇਰੇ ਪਿਤਾ ਪਰਮੇਸ਼ਰ। ਜੋ ਵੀ ਉਹਦੀ ਤਮੰਨਾ ਮੇਰੇ ਪਿਤਾ ਪਰਮੇਸ਼ਰ ਇਹ ਬੇਟੇ ਦੀਆਂ ਪੂਰੀਆਂ ਕਰੋ,
ਮੇਰੇ ਪਿਤਾ ਜੋ ਵੀ ਉਹਦੇ ਕੰਮ ਦੀ ਪ੍ਰੋਬਲਮ ਆ ਮੇਰੇ ਪਿਤਾ ਪਰਮੇਸ਼ਰ ਸਾਰੀਆਂ ਸੋਲਵ ਹੋ ਜਾਣ, ਯਸੂ ਮਸੀਹ ਨਾਸਰੀ ਦੇ ਨਾਂ 'ਚ ਮੈਂ ਬਲੈਸ ਕਰਦਾ ਉਸ ਬੱਚੇ ਨੂੰ। ਅੱਜ ਤੋਂ ਬਾਅਦ ਇੱਕ ਨਹੀਂ ਚਾਰ ਚਾਰ ਕੰਮ ਉਹਦੇ ਲਈ ਖੜੇ ਹੋਣਗੇ ਮੇਰੇ ਪਿਤਾ ਯਸੂ ਦੇ ਨਾਂ ਦੇ ਵਿੱਚ, ਆਮੈਨ ਆਮੈਨ। ਅਦਨਾਨ ਗਿੱਲ ਪਾਕਿਸਤਾਨ ਤੋਂ ਕਹਿੰਦੇ ਕਿ ਜੀ ਮੇਰੇ ਵਾਸਤੇ ਪ੍ਰਾਰਥਨਾ ਕਰੋ ਜੀ। ਅਦਨਾਨ ਗਿੱਲ ਜੀ, ਹੇ ਮੇਰੇ ਪਿਤਾ ਪਰਮੇਸ਼ਰ, ਜੋ ਮੇਰਾ ਭਰਾ ਪਾਕਿਸਤਾਨ ਤੋਂ ਫੋਨ ਕਰਦਾ ਮੇਰੇ ਪਿਤਾ, ਤੂੰ ਜਾਣਦਾ ਆ ਮੇਰੇ ਪਿਤਾ ਪਰਮੇਸ਼ਰ, ਮੇਰੀ ਪ੍ਰੇਅ ਹੈ, ਮੇਰੀ ਪ੍ਰਾਰਥਨਾ ਅਰਦਾਸ ਹੈ ਮੇਰਾ ਮੇਰੇ ਪਿਤਾ, ਤੂੰ ਮਹਾਨ ਹੈ, ਤੂੰ ਸਭ ਤੋਂ ਉੱਚਾ ਅਤੇ ਸੁੱਚਾ ਪਰਮੇਸ਼ਰ ਹੈ ਮੇਰੇ ਅੱਬਾ। ਓ ਜੀਜਸ, ਧੰਨਵਾਦ ਮੇਰੇ ਪਿਤਾ ਪਰਮੇਸ਼ਰ। ਮੈਂ ਚਾਹੁੰਦਾ ਮੇਰੇ ਪਿਤਾ ਪਰਮੇਸ਼ਰ, ਜਿੱਥੇ ਵੀ ਮੇਰਾ ਭਰਾ ਪਾਕਿਸਤਾਨ ਤੋਂ ਐਡੀ ਦੂਰੋਂ ਬੈਠਾ ਦੇਖ ਰਿਹਾ ਮੇਰੇ ਪਿਤਾ, ਐਸੇ ਸਮੇਂ ਤੇਰਾ ਪਵਿੱਤਰ ਆਤਮਾ ਛੂਵੇ। ਯੈਸ ਲੋਰਡ, ਟੱਚ ਹੋਲੀ ਗੋਸਟ। ਯੈਸ, ਮੈਂ ਦੇਖ ਰਿਹਾ ਮੇਰੇ ਪਿਤਾ, ਤੂੰ ਛੂ ਰਿਹਾ। ਯੈਸ ਯੈਸ ਮੇਰੇ ਪਿਤਾ, ਛੂ ਮੇਰੇ ਪਿਤਾ। ਮੇਰੇ ਪਿਤਾ, ਉਹਦੇ ਦਿਲ ਦੀਆਂ ਤਮੰਨਾ ਪੂਰੀਆਂ ਕਰਨੀਆਂ ਮੇਰੇ ਪਿਤਾ ਪਰਮੇਸ਼ਰ, ਤੂੰ ਦਿਲਾਂ ਅਤੇ ਗੁਰਦਿਆਂ ਨੂੰ ਜਾਣਦਾ ਮੇਰੇ ਪਿਤਾ। ਮੈਂ ਤੇਰਾ ਧੰਨਵਾਦ ਕਰਦਾ, ਤੇਰਾ ਸ਼ੁਕਰੀਆ ਕਰਦਾ, ਤੇਰੀ ਮਹਿਮਾ, ਤੇਰੀ ਵਡਿਆਈ ਕਰਦਾ ਇਸ ਸਮੇਂ ਲਈ ਮੇਰੇ ਪਿਤਾ ਪਰਮੇਸ਼ਰ, ਜੋ ਤੇਰੀ ਹਜ਼ੂਰੀ ਹੈ, ਮੈਂ ਉਸ ਲਈ ਤੇਰਾ ਧੰਨਵਾਦ ਕਰਦਾ ਮੇਰੇ ਅੱਬਾ, ਤੇਰਾ ਧੰਨਵਾਦ ਕਰਦਾ, ਸ਼ੁਕਰੀਆ ਹੈ ਮੇਰੇ ਪਿਤਾ, ਜੋ ਮੰਗਦਾ ਸੁਪਾਉਣਾ, ਆਮੈਨ ਆਮੈਨ। ਔਰ ਇਸ ਦੇ ਨਾਲ ਸਾਡੇ ਨਾਲ ਇੱਕ ਭਰਾ ਬਣੇ ਹੋਏ ਆ ਜੀ, ਆਦੇਸ਼ ਮੈਸੀ ਗਿੱਲ। ਓਕੇ, ਠੀਕ ਹੈ। ਔਰ ਉਹ ਕਹਿੰਦੇ ਕਿ ਪਾਸਟਰ ਜੀ ਪਲੀਜ਼ ਮੇਰੇ ਵਾਸਤੇ ਪ੍ਰਾਰਥਨਾ ਕਰੋ ਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਓਕੇ, ਸੋ ਆਦੇਸ਼ ਭਾਈ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਜ਼ਰੂਰ ਕਹਾਂਗਾ ਕਿ ਤੁਸੀਂ ਖੁਦ ਵੀ ਪਰਮੇਸ਼ਵਰ ਦੇ ਨੇੜੇ ਹੋਵੋ, ਰੱਬ ਨੂੰ ਕਹੋ, ਕੋਈ ਵੀ ਗੱਲ ਤੁਹਾਨੂੰ ਜੀਵਨ 'ਚ ਲੱਗਦੀ ਜਿਹੜੀ ਬੁਰੀ ਆ, ਜਿਹੜੀ ਅੱਛੀ ਨਹੀਂ ਹੈ ਜੋ ਤੁਸੀਂ ਕਰ ਰਹੇ ਹੋ, ਉਹਦੇ ਤੋਬਾ ਕਰੋ, ਉਸ ਤੋਂ ਮੁੜੋ, ਉਹ ਰੱਬ ਦੇ ਅੱਗੇ ਜਾਓ, ਔਰ ਰੱਬ ਨੂੰ ਦੇ ਜੋ ਰੱਬ ਤੁਹਾਡੇ ਕੋਲ ਨੇਕ ਔਰ ਅੱਛੇ ਜੀਵਨ ਚਾਹੁੰਦਾ ਆ, ਕਿਉਂਕਿ ਬਰਕਤਾਂ ਤੁਹਾਡੀਆਂ ਆਸ਼ੀਸ਼ਾਂ ਤੁਹਾਡੀਆਂ ਖੁਸ਼ੀਆਂ ਜਿਹੜੀਆਂ ਨੇ ਉਹਨਾਂ ਵਿੱਚ ਬਣੀਆਂ ਹੋਈਆਂ ਨੇ। ਸੋ ਅਸੀਂ ਤੁਹਾਡੇ ਲਈ ਅਰਦਾਸ ਕਰਾਂਗੇ ਔਰ ਪਰਮੇਸ਼ਵਰ ਤੁਹਾਨੂੰ ਛੂਏਗਾ। ਆਦੇਸ਼ ਮੈਸੀ। ਮੇਰੇ ਪਿਤਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ ਮੇਰੇ ਪਿਤਾ। ਮੇਰੇ ਪਿਤਾ ਪਰਮੇਸ਼ਰ, ਤੂੰ ਇਕੱਲੇ ਇਕੱਲੇ ਦੇ ਨਾਂ ਨੂੰ ਜਾਣਦਾ ਆ ਮੇਰੇ ਪਿਤਾ। ਮੇਰੇ ਪਿਤਾ, ਜੋ ਵੀ ਪ੍ਰੋਬਲਮ ਆਇਆ ਮੇਰੇ ਪਿਤਾ ਪਰਮੇਸ਼ਰ, ਤੂੰ ਉਹਨਾਂ ਨੂੰ ਜਾਣਦਾ ਆ ਮੇਰੇ ਪਿਤਾ। ਤੇਰੇ ਅੱਗੇ ਕੋਈ ਵੀ ਪ੍ਰੋਬਲਮ ਵੱਡੀ ਨਹੀਂ ਹੈ, ਛੋਟੀ ਛੋਟੀਆਂ ਆ। ਐਸੇ ਸਮੇਂ ਸਾਰੀਆਂ ਪ੍ਰੋਬਲਮਾਂ ਚਲੀਆਂ ਜਾਣ, ਯਸੂ ਮਸੀਹ ਦੇ ਨਾਂ ਦੇ ਵਿੱਚ ਮੈਂ ਕਮਾਂਡ ਕਰਦਾ ਰਾਈਟ ਨਾਓ ਔਰ ਜੀਜਸ ਨੇਮ। ਕੋਈ ਵੀ ਚੀਜ਼, ਕੋਈ ਵੀ ਸ਼ੈਤਾਨੀ ਤਾਕਤ ਜੋ ਇਹਦੀ ਬੋਡੀ ਦੇ ਵਿੱਚ ਕੰਮ ਕਰਦੀ ਹੈ ਜਾਂ ਇਹਦੇ ਘਰ ਤੇ ਪਰਿਵਾਰ ਤੇ ਕਰਦੀ ਹੈ, ਮੈਂ ਉਹਨੂੰ ਹੁਕਮ ਦਿੰਦਾ ਆ ਯਸੂ ਮਸੀਹ ਦਾ ਦਾਸ ਹੋਣ ਦੇ ਨਾਂ ਤੇ, ਐਸੇ ਸਮੇਂ ਚਲੀਆਂ ਜਾਣ ਯਸੂ ਮਸੀਹ ਦੇ ਨਾਂ ਦੇ ਵਿੱਚ। ਮੇਰੀ ਪ੍ਰੇਅਰ, ਮੇਰੀ ਪ੍ਰਾਰਥਨਾ ਆ, ਮੈਂ ਬੰਧਨਾਂ ਨੂੰ ਤੋੜ ਦਿੰਦਾ ਯਸੂ ਮਸੀਹ ਦੇ ਨਾਂ ਦੇ ਵਿੱਚ। ਇਸ ਘਰ ਨੂੰ, ਇਹ ਬੇਟੇ ਨੂੰ, ਇਸਦੇ ਪਰਿਵਾਰ ਨੂੰ ਮੈਂ ਪਵਿੱਤਰ ਕਰ ਦਿੰਦਾ ਮੇਰੇ ਪਿਤਾ, ਤੇਰੇ ਨਾਮ ਦੇ ਕਲਾਮ ਦੇ ਦੁਆਰਾ, ਆਮੈਨ ਆਮੈਨ ਆਮੈਨ। ਔਰ ਗੋਲਡੀ ਸਿੰਘ ਕਹਿੰਦੇ ਕਿ ਮੇਰੇ ਡੈਡ ਵਾਸਤੇ ਪਲੀਜ਼ ਪ੍ਰਾਰਥਨਾ ਕੀਤੀ ਜਾਏ। ਠੀਕ ਜੀ, ਡੈਡੀ ਠੀਕ, ਗੋਲਡੀ ਪਤਾ ਨਹੀਂ, ਸਿਰਫ ਇੰਨਾ ਕਿਹਾ ਕਿ ਮੇਰੇ ਡੈਡੀ ਵਾਸਤੇ ਦੁਆ ਕਰੋ। ਹੇ ਮੇਰੇ ਪਿਤਾ ਪਰਮੇਸ਼ਰ, ਤੇ ਗੋਲਡੀ ਭਰਾ ਨੂੰ ਮੈਂ ਤੇਰੇ ਹੱਥਾਂ 'ਚ ਲੈ ਕੇ ਆਉਣਾ ਮੇਰੇ ਪਿਤਾ, ਉਹਦੇ ਡੈਡੀ ਨੂੰ ਤੇਰੇ ਹੱਥਾਂ 'ਚ ਲੈ ਕੇ ਆਉਣਾ ਮੇਰੇ ਪਿਤਾ, ਜੋ ਉਹਦੇ ਡੈਡ ਦੀ ਸਿਹਤ ਖਰਾਬ ਹੈ ਮੇਰੇ ਪਿਤਾ। ਮੇਰੇ ਪਿਤਾ, ਤੇਰੇ ਵੱਲੋਂ ਨਹੀਂ ਹੈ ਕੋਈ ਵੀ ਬਿਮਾਰੀਆਂ, ਪਰਮੇਸ਼ਰ ਵੱਲੋਂ ਨਹੀਂ ਹੈ। ਇਹ ਸ਼ੈਤਾਨ ਦੀਆਂ ਤਾਕਤਾਂ ਨੂੰ ਮੈਂ ਤੋੜ ਦਿੰਦਾ ਯਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ, ਮੈਂ ਖਤਮ ਕਰ ਦਿੰਦਾ ਸ਼ੈਤਾਨ ਦੀਆਂ ਤਾਕਤਾਂ ਨੂੰ, ਮੈਂ ਬੰਨ ਦਿੰਦਾ ਮਤੀ 18:18 ਦੇ ਦੁਆਰਾ। ਅੱਜ ਤੋਂ ਬਾਅਦ ਕੋਈ ਸ਼ੈਤਾਨੀ ਤਾਕਤ ਇਸ ਦੇ ਘਰ ਤੇ ਪਰਿਵਾਰ ਤੇ ਕੰਮ ਨਹੀਂ ਕਰੇਗੀ। ਮੈਂ ਗੋਲਡੀ ਭਰਾ ਦੇ ਡੈਡ ਦੀ ਪ੍ਰੇ ਕਰਦਾ, ਅੱਜ ਤੋਂ ਬਾਅਦ ਜੋ ਬੰਧਨ ਨੇ ਸਾਰੇ ਟੁੱਟ ਜਾਣ ਯਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ। ਮੇਰੇ ਪਿਤਾ, ਤੇਰਾ ਪਵਿੱਤਰ ਆਤਮਾ ਉਸ ਜਗ੍ਹਾ ਤੇ ਕੰਮ ਕਰੇ ਜਿੱਥੇ ਇਹਦਾ ਡੈਡੀ ਹੈ ਮੇਰੇ ਪਿਤਾ, ਉੱਥੇ ਪਵਿੱਤਰ ਆਤਮਾ ਪਹੁੰਚ ਜਾਵੇ ਮੇਰੇ ਪਿਤਾ। ਤੇਰੇ ਸਵਰਗ ਦੂਤ ਉਸ ਜਗ੍ਹਾ ਤੇ ਚਲੇ ਜਾਣ ਰਾਈਟ ਨਾਓ ਔਰ ਜੀਜਸ ਨੇ। ਮੇਰੇ ਪਿਤਾ, ਪਵਿੱਤਰ ਆਤਮਾ ਕੰਮ ਕਰਨਾ ਸ਼ੁਰੂ ਕਰੇ ਅੱਜ ਤੋਂ ਬਾਅਦ, ਜੋ ਵੀ ਇਹਦੇ ਡੈਡ ਦੀ ਪ੍ਰੋਬਲਮ ਆ ਉਹ ਖਤਮ ਹੋ ਜਾਏ ਯਸੂ ਮਸੀਹ ਦੇ ਨਾਂ ਦੇ ਵਿੱਚ। ਮੈਂ ਪ੍ਰੇ ਕਰਦਾ, ਪ੍ਰਾਰਥਨਾ ਕਰਦਾ, ਅਰਦਾਸ ਕਰਦਾ, ਅੱਜ ਤੋਂ ਬਾਅਦ ਜਿੰਨੇ ਵੀ ਬੰਧਨ ਆ ਉਹ ਟੁੱਟ ਜਾਣ ਮੇਰੇ ਪਿਤਾ। ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ, ਤੇਰੀ ਮਹਿਮਾ, ਤੇਰੀ ਵਡਿਆਈ ਕਰਦਾ ਹਰ ਗੱਲ ਵਿੱਚ, ਹਰ ਪਲ ਵਿੱਚ, ਹਰ ਸਾਹ ਵਿੱਚ ਮੇਰੇ ਪਿਤਾ, ਤੇਰਾ ਧੰਨਵਾਦ ਕਰਦਾ, ਆਮੈਨ
ਆਮੇਨ ਆਮੇਨ ਪ੍ਰੇਜ਼ ਦਾ ਲਾਰਡ ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ। ਰਾਜਵਿੰਦਰ ਕਹਿੰਦੇ ਕਿ ਜੀ ਮੇਰੇ ਵਾਸਤੇ ਪ੍ਰਾਰਥਨਾ ਕਰੋ ਸਪਿਰਿਚੁਅਲੀ ਲਾਈਫ ਦੇ ਵਾਸਤੇ ਕਿ ਮੈਂ ਗਰੋ ਹੋਵਾਂ ਪ੍ਰਭੂ ਦੇ ਵਿੱਚ। ਰਾਜਵਿੰਦਰ ਕੌਰ ਓਕੇ। ਹੇ ਮੇਰੇ ਪਿਤਾ ਪਰਮੇਸ਼ਰ, ਰਾਜਵਿੰਦਰ ਕੌਰ ਨੂੰ ਤੇਰੇ ਹੱਥਾਂ 'ਚ ਲੈ ਕੇ ਆਉਂਦੇ ਮੇਰੇ ਪਿਤਾ ਪਰਮੇਸ਼ਰ। ਜੋ ਵੀ ਇਹ ਸਿਸਟਰ ਇਸ ਟਾਈਮ ਦੇਖ ਰਹੇ ਆ ਮੇਰੇ ਪਿਤਾ, ਤੇਰਾ ਪਵਿੱਤਰ ਆਤਮਾ ਛੂਵੇ ਮੇਰੇ ਪਿਤਾ ਪਰਮੇਸ਼ਰ, ਤੇਰਾ ਪਵਿੱਤਰ ਆਤਮਾ ਟੱਚ ਕਰੇ ਰਾਈਟ ਨਾਓ ਔਨ ਜੀਸਸ ਨੇਮ। ਹੋਲੀ ਗੋਸਟ, ਯੈਸ ਯੈਸ ਯੈਸ, ਮੈਂ ਦੇਖ ਰਿਹਾ ਪਵਿੱਤਰ ਆਤਮਾ ਛੂ ਰਿਹਾ, ਪਵਿੱਤਰ ਆਤਮਾ ਛੂ ਰਿਹਾ, ਟੱਚ ਟੱਚ ਹੋਲੀ ਗੋਸਟ, ਯੈਸ ਯੈਸ। ਮੇਰੇ ਪਿਤਾ ਪਰਮੇਸ਼ਰ, ਇਹ ਬੇਟੀ ਵਧੇ ਤੇਰੇ 'ਚ, ਵਧੇ ਮੇਰੇ ਪਿਤਾ ਪਰਮੇਸ਼ਰ, ਤੇਰੇ ਕੰਮਾਂ ਨੂੰ ਹੋਰ ਅੱਗੇ ਵਧਾਵੇ ਮੇਰੇ ਪਿਤਾ ਪਰਮੇਸ਼ਰ। ਜਿਵੇਂ ਮੇਰੇ ਪਿਤਾ ਪਰਮੇਸ਼ਰ ਤੂੰ ਸਾਨੂੰ ਇਸਤੇਮਾਲ ਕੀਤਾ, ਅਸੀਂ ਚਾਹੁੰਦੇ ਹਾਂ ਕਿ ਇਹ ਬੇਟੀ ਵੀ ਇਸਤੇਮਾਲ ਕਰੋ ਮੇਰੇ ਪਿਤਾ। ਮੈਂ ਜਾਣਦਾ ਨਹੀਂ ਉਹ ਕੌਣ ਸਿਸਟਰ ਆ, ਮਗਰ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਉਹ ਬੇਟੀ ਤੇਰੀ ਦਾਸ ਬਣੇਗੀ ਮੇਰੇ ਪਿਤਾ ਪਰਮੇਸ਼ਰ। ਓ ਯੈਸ ਹੋਲੀ ਗੋਸ, ਮੇਰੇ ਪਿਤਾ ਪਰਮੇਸ਼ਰ ਉਹਨੂੰ ਅੱਗੇ ਵਧਾਓ, ਉੱਨਤੀ ਲੈ ਕੇ ਆਓ ਮੇਰੇ ਪਿਤਾ ਪਰਮੇਸ਼ਰ। ਜੋ ਵੀ ਕੰਮ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ, ਜੋ ਵੀ ਪੜ੍ਹਾਈ 'ਚ ਹੈ ਮੇਰੇ ਪਿਤਾ ਪਰਮੇਸ਼ਰ, ਉਹਨੂੰ ਅੱਗੇ ਲੈ ਕੇ ਜਾਓ, ਅੱਗੇ ਵਧਾਓ ਮੇਰੇ ਪਿਤਾ ਪਰਮੇਸ਼ਰ। ਤੇਰਾ ਪਵਿੱਤਰ ਆਤਮਾ ਉਹਦੀ ਜ਼ਿੰਦਗੀ ਦੇ ਵਿੱਚ ਕੰਮ ਕਰੇ, ਕੋਈ ਵੀ ਦੁਸ਼ਟਾਤਮਾ ਅੱਜ ਤੋਂ ਬਾਅਦ ਉਹਦੀ ਜ਼ਿੰਦਗੀ ਦੇ ਵਿੱਚ ਕੰਮ ਨਹੀਂ ਕਰੇਗਾ। ਯਸੂ ਮਸੀਹ ਦੇ ਨਾਂ 'ਚ ਮੈਂ ਹੁਕਮ ਕਰ ਦਿੰਦਾ, ਆਮੈਨ ਆਮੈਨ ਆਮੈਨ। ਔਰ ਰਮੇਸ਼ ਚੰਦਰ ਜੀ ਕਹਿ ਰਹੇ ਨੇ ਕਿ ਮੇਰੇ ਪਰਿਵਾਰ ਵਾਸਤੇ ਪਲੀਜ਼ ਪ੍ਰੇ ਕੀਤੀ ਜਾਏ। ਰਮੇਸ਼ ਚੰਦਰ ਜੀ, ਹੇ ਮੇਰੇ ਪਿਤਾ ਪਰਮੇਸ਼ਰ, ਜੋ ਰਮੇਸ਼ ਚੰਦਰ ਬ੍ਰਦਰ ਫੋਨ ਕਿੱਥੋਂ ਆ, ਇਸ ਜਗ੍ਹਾ ਤੋਂ ਪਤਾ ਨਹੀਂ ਕਿਹੜੀ ਜਗ੍ਹਾ ਤੋਂ, ਲੇਕਿਨ ਮੈਸੇਜ ਉਹਨਾਂ ਨੇ ਛੱਡਿਆ ਜੀ। ਹੇ ਮੇਰੇ ਪਿਤਾ ਪਰਮੇਸ਼ਰ, ਜੋ ਤੇਰਾ ਬੱਚਾ ਜਿੱਥੇ ਵੀ ਹੈ ਮੇਰੇ ਪਿਤਾ ਪਰਮੇਸ਼ਰ, ਜੋ ਕਮੈਂਟ ਰਾਹੀਂ ਸਾਨੂੰ ਇੱਕ ਆਪਣੀ ਪ੍ਰੇ ਭੇਜਦਾ ਮੇਰੇ ਪਿਤਾ, ਤੂੰ ਜਾਣਦਾ ਆ ਸਾਰਿਆਂ ਦੇ ਦਿਲਾਂ ਅਤੇ ਗੁਰਦਿਆਂ ਨੂੰ ਮੇਰੇ ਪਿਤਾ ਪਰਮੇਸ਼ਰ, ਤੂੰ ਮਾਂ ਦੀ ਕੁੱਖ ਤੋਂ ਪਹਿਲਾਂ ਹੀ ਚੁਣਿਆ ਮੇਰੇ ਪਿਤਾ ਪਰਮੇਸ਼ਰ ਸਾਨੂੰ, ਮੈਂ ਤੇਰਾ ਧੰਨਵਾਦ ਕਰਦਾ ਮੇਰੇ ਪਿਤਾ ਪਰਮੇਸ਼ਰ। ਉਸ ਬੱਚੇ ਨੂੰ ਤੇਰੇ ਹੱਥਾਂ 'ਚ ਲੈ ਕੇ ਆਉਣਾ ਮੇਰੇ ਪਿਤਾ ਪਰਮੇਸ਼ਰ, ਉਹਦੀ ਪ੍ਰੇ ਉਹਦੀ ਪ੍ਰਾਰਥਨਾ ਮੇਰੇ ਪਿਤਾ ਮੈਂ ਕਰਦਾ ਉਹਦੀ ਲਾਈਫ ਲਈ ਮੇਰੇ ਪਿਤਾ ਪਰਮੇਸ਼ਰ, ਉਹਦੀ ਜ਼ਿੰਦਗੀ ਮੇਰੇ ਪਿਤਾ ਪਰਮੇਸ਼ਰ ਤੇਰੇ ਹੱਥਾਂ 'ਚ ਦਿੰਦਾ, ਕੋਈ ਵੀ ਸ਼ੈਤਾਨੀ ਤਾਕਤ ਉਹਨੂੰ ਟੱਚ ਨਾ ਕਰ ਪਾਵੇ ਮੇਰੇ ਪਿਤਾ ਪਰਮੇਸ਼ਰ। ਤੇਰੇ ਸਵਰਗ ਦੂਤਾਂ ਦਾ ਪਹਿਰਾ ਹੋਵੇ ਮੇਰੇ ਪਿਤਾ ਪਰਮੇਸ਼ਰ, ਉਸ ਬੱਚੇ 'ਤੇ ਉਹਦੇ ਘਰ 'ਤੇ ਚਾਰ ਚੁਫੇਰੇ ਅੱਗ ਦਾ ਵਾੜਾ ਲਗਾ ਦਿੰਦਾ ਮੇਰੇ ਪਿਤਾ। ਯਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ ਮੇਰੇ ਪਿਤਾ ਸਾਰੇ ਬੰਦੇ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ, ਯਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ, ਔਰ ਇਹ ਬੱਚਾ ਗਵਾਹੀ ਦੇ ਨਾਲ ਵਾਪਸ ਆਏਗਾ। ਆਮੈਨ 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 ਪ੍ਰੇਜ਼ ਦਾ ਲਾਰਡ। ਔਰ ਸਾਗਰ ਸਾਗਰ ਸਾਨੀ ਜੀ ਉਹ ਕਹਿ ਰਿਹਾ ਕਿ ਮੈਨੂੰ ਕੌਨਸਟੀਪੇਸ਼ਨ ਹੈ ਔਰ ਇਹਦੇ ਨਾਲ ਮੇਰੀ ਸਕਿਨ ਪ੍ਰੋਬਲਮ ਹੈ, ਇਹ ਦੋ ਸਮੱਸਿਆ ਹੈਗੀ ਹੈ ਮੇਰੀ ਬੋਡੀ ਦੇ ਵਿੱਚ, ਤੇ ਪਲੀਜ਼ ਆਪ ਦੁਆ ਕਰੇ। ਕੀ ਨਾਮ? ਸਾਗਰ ਜੀ। ਸਾਗਰ, ਮੇਰੇ ਪਿਤਾ ਪਰਮੇਸ਼ਰ, ਮੈਂ ਸਾਗਰ ਬ੍ਰਦਰ ਜੋ ਸਾਨੂੰ ਕਮੈਂਟ ਕਰਦੇ ਆ ਮੇਰੇ ਪਿਤਾ, ਮੈਂ ਤੇਰੇ ਹੱਥਾਂ 'ਚ ਲੈ ਕੇ ਆਉਣਾ ਮੇਰੇ ਪਿਤਾ ਪਰਮੇਸ਼ਰ। ਜੋ ਵੀ ਉਹਦੀ ਸਕਿਨ ਦੀ ਪ੍ਰੋਬਲਮ ਹੈ, ਮੈਂ ਐਸੇ ਸਮੇਂ ਉਸ ਦੁਸ਼ਟ ਆਤਮਾ ਨੂੰ ਝਟਕਦਾ ਆ, ਉਹ ਜਾਂਦੀ ਰਵੇ ਯਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ। ਮੈਂ ਹੁਕਮ ਕਰਦਾ ਆ ਅੱਜ ਤੋਂ ਬਾਅਦ ਜੋ ਮੈਨੂੰ ਬੇਟਾ ਦੇਖਦਾ ਆ, ਐਸੇ ਸਮੇਂ ਰਾਈਟ ਨਾਓ ਮੈਂ ਕਮਾਂਡ ਕਰਦਾ ਆ ਉਹ ਚੀਜ਼ ਜਾਂਦੀ ਰਵੇ। ਜੋ ਉਹਦੀ ਸਕਿਨ ਦੀ ਪ੍ਰੋਬਲਮ ਹੈ, ਜੋ ਉਹਦੀ ਬੋਡੀ ਦੇ ਵਿੱਚ ਪ੍ਰੋਬਲਮ ਹੈ, ਜੋ ਕੋਈ ਦੁਸ਼ਟ ਆਤਮਾ ਕੰਮ ਕਰਦਾ, ਮੈਂ ਦੇਖ ਰਿਹਾ, ਮੈਂ ਜਾਣਦਾ ਹਾਂ, ਐਸੇ ਸਮੇਂ ਉਹ ਦੁਸ਼ਟ ਆਤਮਾ ਜਾਂਦਾ ਰਵੇ ਯਸੂ ਮਸੀਹ ਨਾਸਰੀ ਦੇ ਨਾਂ 'ਚ। ਐਸੇ ਸਮੇਂ ਮੈਂ ਡਾਂਟਦਾ ਉਹਨੂੰ, ਮੈਂ ਹੁਕਮ ਦਿੰਦਾ ਹਾਂ ਅੱਜ ਤੋਂ ਬਾਅਦ ਉਹਦੀ ਲਾਈਫ 'ਚੋਂ ਚਲਾ ਜਾ, ਉਹਦੀ ਜ਼ਿੰਦਗੀ 'ਚੋਂ ਚਲਾ ਜਾ ਯਸੂ ਮਸੀਹ ਦੇ ਨਾਂ ਦੇ ਵਿੱਚ। ਅੱਜ ਤੋਂ ਬਾਅਦ ਇਹ ਬੋਡੀ ਕਲੀਅਰ ਹੈ, ਕਲੀਅਰ ਹੈ, ਕਲੀਅਰ ਹੈ ਯਸੂ ਦੇ ਨਾਂ ਦੇ ਵਿੱਚ। ਮੈਂ ਤੈਨੂੰ ਹੁਕਮ ਦਿੰਦਾ ਅੱਜ ਤੋਂ ਬਾਅਦ ਇਹ ਕਲੀਅਰ ਹੈ ਮੇਰੇ ਪਿਤਾ, ਯਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ। ਇਹ ਭਰਾ ਗਵਾਹੀ ਦੇ ਨਾਲ ਵਾਪਸ ਆਏਗਾ ਯਸੂ ਮਸੀਹ ਦੇ ਨਾਂ 'ਚ। ਆਮੈਨ ਆਮੈਨ ਆਮੈਨ। ਪ੍ਰੇਜ਼ ਦਾ ਲਾਰਡ, ਹਾਲੇਲੂਇਆ। ਓ ਥੈਂਕ ਯੂ ਪ੍ਰਭੂ ਯੀਸ਼ੂ, ਧੰਨਵਾਦ ਓ ਪ੍ਰਭੂ ਯੀਸ਼ੂ ਮਸੀਹ ਦਾ। ਔਰ ਇਸ ਦੇ ਨਾਲ ਸਾਡੇ ਕੋਲ ਨੇ ਮਹਿਰਾ ਸਰਬਜੀਤ, ਬ੍ਰਦਰ ਮਹਿਰਾ ਸਰਬਜੀਤ, ਔਰ ਕਹਿੰਦਾ ਜੀ ਪਲੀਜ਼ ਪ੍ਰੇ ਫੋਰ ਮਾਈ ਜੋਬ ਐਂਡ ਵਾਈਫ ਹੈਲਥ, ਸ਼ੀ ਇਜ਼ ਹੈਡ ਕਿਡਨੀ ਪ੍ਰੋਬਲਮ। ਇਹ ਕਹਿੰਦਾ ਮੇਰੇ ਕੰਮ ਲਈ ਔਰ ਮੇਰੀ ਵਾਈਫ ਦੀ ਕਿਡਨੀ ਪ੍ਰੋਬਲਮ ਹੈ, ਉਹਨਾਂ ਲਈ ਦੁਆ ਕਰੋ। ਸਰਬਜੀਤ ਮਹਿਰਾ, ਸਰਬਜੀਤ ਜੀ, ਮਿਸਟਰ ਸਿੰਘ ਸਰਬਜੀਤ ਮਹਿਰਾ, ਮੇਰੇ ਪਿਤਾ ਪਰਮੇਸ਼ਰ,
ਤੂੰ ਨਾਮ ਸੁਣਿਆ ਮੇਰੇ ਪਿਤਾ ਪਰਮੇਸ਼ਰ, ਤੂੰ ਸਾਨੂੰ ਜਾਣਦਾ ਆ ਮੇਰੇ ਪਿਤਾ ਪਰਮੇਸ਼ਰ, ਸਾਡੇ ਮੂੰਹ 'ਚੋਂ ਆਵਾਜ਼ ਬਾਅਦ 'ਚ ਨਿਕਲਦੀ ਆ ਮੇਰੇ ਪਿਤਾ, ਤੂੰ ਪਹਿਲਾਂ ਹੀ ਪੁੱਛ ਲੈਣਾ ਮੇਰੇ ਪਿਤਾ। ਮੈਂ ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ ਇਸ ਭਰਾ ਲਈ ਮੇਰੇ ਪਿਤਾ, ਜੋ ਵੀ ਇਹਦੀਆਂ ਪ੍ਰੋਬਲਮਾਂ ਮੇਰੇ ਪਿਤਾ ਪਰਮੇਸ਼ਰ, ਇਹਦਾ ਪਰਿਵਾਰ, ਜੋ ਇਹਦੀ ਵਾਈਫ, ਮੇਰੇ ਪਿਤਾ ਮੈਂ ਤੇਰੇ ਹੱਥਾਂ 'ਚ ਲੈ ਕੇ ਆਉਣਾ ਮੇਰੇ ਪਿਤਾ ਪਰਮੇਸ਼ਰ, ਐਸੇ ਸਮੇਂ ਤੇਰੇ ਸਵਰਗ ਦੂਰ ਚਲੇ ਜਾਣ। ਥੈਂਕ ਯੂ ਜੀਸਸ, ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ। ਓ ਰੱਬਾ ਸ਼ਿਖਿਕ ਕੋਰਲਿਸ਼, ਮੇਰੇ ਪਿਤਾ ਤੇਰੇ ਸਵਰਗ ਦੂਤਾਂ ਦਾ ਪਹਿਰਾ ਹੋ ਜਾਵੇ ਐਸੇ ਸਮੇਂ, ਰਾਈਟ ਨਾਓ ਔਨ ਜੀਸਸ ਨੇਮ। ਮੇਰੇ ਪਿਤਾ ਤੇਰੇ ਸਵਰਗ ਦੂਤਾਂ ਦਾ ਪਹਿਰਾ ਹੋ ਜਾਵੇ ਮੇਰੇ ਪਿਤਾ ਪਰਮੇਸ਼ਰ, ਮੈਂ ਇਸ ਪਰਿਵਾਰ ਨੂੰ ਤੇਰੇ ਹੱਥਾਂ 'ਚ ਲੈ ਕੇ ਆਉਣਾ ਮੇਰੇ ਪਿਤਾ ਪਰਮੇਸ਼ਰ। ਮੇਰੇ ਪਿਤਾ ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ, ਤੇਰੇ ਸਵਰਗ ਦੂਤਾਂ ਦਾ ਪਹਿਰਾ ਲਗਾ ਦਿੰਦਾ ਉਸ ਬਿਮਾਰੀ ਨੂੰ, ਮੈਂ ਕਮਾਂਡ ਕਰਦਾ ਜੋ ਇਹਨਾਂ ਦੇ ਘਰ ਤੇ ਪਰਿਵਾਰ ਤੇ ਵਿੱਚ ਵੜੀ ਹੋਈ ਆ, ਅੱਜ ਤੋਂ ਬਾਅਦ ਕੋਈ ਵੀ ਦੁਸ਼ਟ ਆਤਮਾ ਇਸ ਘਰ ਤੇ ਪਰਿਵਾਰ ਤੇ ਕੰਮ ਨਹੀਂ ਕਰੇਗਾ। ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ ਮੈਂ ਹੁਕਮ ਦਿੰਦਾ ਤੇ ਉਸ ਦੁਸ਼ਟ ਆਤਮਾ ਨੂੰ ਆਊਟ ਕਰ ਦਿੰਦਾ ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ। ਆਮੈਨ, ਆਮੈਨ, ਆਮੈਨ। ਸਿਸਟਰ ਸ਼ਿੰਦੀ ਸਿੱਧੂ ਲੰਡਨ ਦੇ ਵਿੱਚ ਰਹਿੰਦੇ ਨੇ ਔਰ ਕਹਿੰਦੇ ਨੇ ਕਿ ਪ੍ਰੇ ਫੋਰ ਮਾਈ ਹੈਲਥ ਐਂਡ ਮਾਈ ਫੈਮਿਲੀ ਇਨ ਇੰਡੀਆ ਪਲੀਜ਼, ਇੰਡੀਆ ਐਂਡ ਯੂਕੇ। ਓਕੇ, ਯੈਸ, ਸ਼ਿੰਦੀ ਸਿੱਧੂ ਸਿਸਟਰ ਜੋ ਲੰਡਨ ਤੋਂ, ਮੈਂ ਪ੍ਰੇ ਕਰਦਾ ਮੇਰੇ ਪਿਤਾ ਪਰਮੇਸ਼ਰ ਤੇਰੇ ਹੱਥਾਂ 'ਚ ਲੈ ਕੇ ਆਉਣਾ ਉਸ ਸਿਸਟਰ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਘਰਾਣੇ ਨੂੰ। ਮੇਰੇ ਪਿਤਾ ਤੂੰ ਜਾਣਦਾ ਆ ਮੇਰੇ ਪਿਤਾ ਪਰਮੇਸ਼ਰ, ਉਹ ਤੇਰੀ ਬੱਚੀ ਆ ਮੇਰੇ ਪਿਤਾ ਪਰਮੇਸ਼ਰ, ਤੇਰੇ ਕੰਮਾਂ 'ਚ ਵਧੇ ਮੇਰੇ ਪਿਤਾ ਪਰਮੇਸ਼ਰ, ਉਹ ਤੇਰੇ ਕੰਮਾਂ ਨੂੰ ਕਰਦੀ ਵੀ ਆ ਮੇਰੇ ਪਿਤਾ ਪਰਮੇਸ਼ਰ, ਮੈਂ ਜਾਣਦਾ ਆ ਮੇਰੇ ਪਿਤਾ, ਹੋਰ ਤੇਰੇ 'ਚ ਵਧੇ ਮੇਰੇ ਅੱਬਾ, ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ ਮੇਰੇ ਪਿਤਾ, ਤੇਰੇ ਹੱਥਾਂ 'ਚ ਲੈ ਕੇ ਆਉਣਾ ਪੂਰੇ ਪਰਿਵਾਰ ਨੂੰ, ਪੂਰੇ ਘਰਾਣੇ ਨੂੰ ਮੇਰੇ ਪਿਤਾ ਪਰਮੇਸ਼ਰ। ਮੇਰੇ ਪਿਤਾ ਤੂੰ ਸਾਡੇ ਦਿਲਾਂ ਅਤੇ ਗੁਰਦਿਆਂ ਨੂੰ ਜਾਣਦਾ ਮੇਰੇ ਪਿਤਾ, ਐਸੇ ਸਮੇਂ ਮੇਰੇ ਪਿਤਾ ਤੇਰਾ ਪਵਿੱਤਰ ਆਤਮਾ ਉਹਦੇ ਘਰ ਪਰਿਵਾਰ 'ਤੇ ਠਹਿਰ ਜਾਵੇ ਮੇਰੇ ਪਿਤਾ ਪਰਮੇਸ਼ਰ, ਯਿਸੂ ਮਸੀਹ ਦੇ ਨਾਂ ਦੇ ਵਿੱਚ। ਮੇਰੇ ਪਿਤਾ ਪਰਮੇਸ਼ਰ, ਜੋ ਮੈਂ ਕਹਿੰਦਾ ਮੇਰੇ ਵਚਨ ਪੂਰੇ ਹੋਣ ਮੇਰੇ ਪਿਤਾ, ਉਹ ਪਰਿਵਾਰ ਨੂੰ ਬਲੈਸ ਕਰਦਾ ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ। ਆਮੈਨ, ਆਮੈਨ, ਆਮੈਨ। ਹਾਲੇਲੂਇਆ, ਹਾਲੇਲੂਇਆ। ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ। ਤੁਸੀਂ ਦੁਆਵਾਂ ਨੂੰ ਸੁਣਨ ਵਾਲੇ ਔਰ ਜਵਾਬ ਦੇਣ ਵਾਲੇ ਪਰਮੇਸ਼ਰ, ਤੁਸੀਂ ਵਾਅਦਾ ਕੀਤਾ ਕਿ ਮੇਰਾ ਕੰਨ ਜਿਹੜਾ ਇੰਨਾ ਭਾਰੀ ਨਹੀਂ ਹੈਗਾ ਜਿਹੜਾ ਤੁਹਾਡੀ ਆਵਾਜ਼ ਨਾ ਸੁਣ ਸਕੇ, ਔਰ ਮੇਰਾ ਹੱਥ ਇੰਨਾ ਛੋਟਾ ਨਹੀਂ ਜਿਹੜਾ ਤੁਹਾਨੂੰ ਛੂ ਨਾ ਸਕੇ। ਪ੍ਰਭੂ ਜੀ, ਸੀ ਕਿ ਤੁਹਾਡੇ ਬੇਟੇ ਬੇਟੀ ਨੂੰ ਤੁਹਾਡੇ ਅੱਗੇ ਲੈ ਕੇ ਆਉਂਦੇ ਜਿਨ੍ਹਾਂ ਦੇ ਨਾਮ ਸਾਡੇ ਕੋਲ ਨਹੀਂ ਹੈ ਔਰ ਸ਼ਾਇਦ ਕਿਸੇ ਰੀਜ਼ਨ ਤੋਂ ਨਹੀਂ ਭੇਜ ਸਕਦੇ, ਲੇਕਿਨ ਪ੍ਰਭੂ ਤੁਹਾਨੂੰ ਸਭ ਕੁਛ ਪਤਾ ਹੈ। ਇਸੇ ਵੇਲੇ ਪਿਤਾ ਪਰਮੇਸ਼ਵਰ, ਬੇਵੱਸ ਲੋਕਾਂ ਦੇ ਤਾਂ ਆਪਣੇ ਹੱਥ ਨੂੰ ਵਧਾਓ, ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਉੱਤੇ ਛੂਓ ਔਰ ਉਹਨਾਂ ਨੂੰ ਪਾਪ ਤੋਂ, ਗੁਨਾਹ ਤੋਂ, ਬਦੀ ਤੋਂ ਔਰ ਜ਼ੁਲਮ ਤੋਂ ਉਹਨਾਂ ਨੂੰ ਆਜ਼ਾਦ ਕਰਕੇ ਆਪਣੇ ਰੂਹ ਦਾ ਮੱਸਾ ਦੇ ਕੇ ਉੱਪਰ ਪੂਰੀ ਵਾਲਾ, ਸੱਚਾਈ ਵਾਲਾ, ਖੁਸ਼ੀਆਂ ਵਾਲਾ, ਸੱਚਖੰਡ ਵਾਲਾ ਜੀਵਨ ਦੇ ਕੇ ਉਹਨਾਂ ਨੂੰ ਪ੍ਰਭੂ ਜੀ ਆਪਣੇ ਆਤਮਾ, ਆਪਣੇ ਸਵਰਗੀ ਕੰਮਾਂ ਦੇ ਲਈ ਇਸਤੇਮਾਲ ਕਰੋ, ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੇਨ, ਆਮੇਨ। ਔਰ ਇਸ ਦੇ ਨਾਲ ਰਮੇਸ਼ ਚੰਦਰ ਸਾਡੇ ਨਾਲ ਨੇ ਜੀ। ਰਮੇਸ਼ ਚੰਦਰ ਕਹਿ ਰਹੇ ਨੇ ਜੀ, ਪਲੀਜ਼ ਆਪ ਪ੍ਰੇ ਕਰੇ ਊਸ਼ਾ ਰਾਣੀ ਦੇ ਲਈ ਜੀ। ਜੀ, ਕੋਈ ਸ਼ਾਇਦ ਸਮੱਸਿਆ ਉਹਨਾਂ ਨੂੰ, ਊਸ਼ਾ ਰਾਣੀ ਨੂੰ, ਊਸ਼ਾ ਰਾਣੀ ਵਾਸਤੇ ਪ੍ਰੇ ਕਰਾਉਣਾ ਚਾਹੁੰਦੇ ਜੀ। ਹੇ ਮੇਰੇ ਪਿਤਾ, ਜੋ ਊਸ਼ਾ ਰਾਣੀ ਸਾਡੀ ਸਿਸਟਰ, ਮੇਰੇ ਪਿਤਾ ਪਰਮੇਸ਼ਰ, ਜੋ ਕਮੈਂਟ ਆਇਆ ਬ੍ਰਦਰ ਦਾ, ਮੇਰੇ ਪਿਤਾ ਤੇਰੇ ਹੱਥਾਂ 'ਚ ਲੈ ਕੇ ਆਉਂਦੇ ਮੇਰੇ ਪਿਤਾ ਪਰਮੇਸ਼ਰ, ਤੇਰੇ ਹੱਥ ਬਹੁਤ ਵੱਡੇ ਮੇਰੇ ਪਿਤਾ ਪਰਮੇਸ਼ਰ, ਸਾਂਭ ਕੇ ਰੱਖਣਾ ਜਿਵੇਂ ਇੱਕ ਪੰਛੀ ਆਪਣੇ ਬੱਚੇ ਨੂੰ ਸਾਂਭ ਕੇ ਰੱਖਦਾ ਮੇਰੇ ਪਿਤਾ ਪਰਮੇਸ਼ਰ, ਤੇਰੇ ਬੱਚੇ ਆ ਮੇਰੇ ਪਿਤਾ, ਤੂੰ ਸਾਂਭਦਾ ਆ ਮੇਰੇ ਪਿਤਾ, ਮੈਂ ਤੇਰਾ ਧੰਨਵਾਦ ਕਰਦਾ, ਤੇਰਾ ਸ਼ੁਕਰੀਆ ਕਰਦਾ, ਤੇਰੀ ਮਹਿਮਾ ਕਰਦਾ, ਤੇਰੀ ਵਡਿਆਈ ਕਰਦਾ ਮੇਰੇ ਪਿਤਾ ਪਰਮੇਸ਼ਰ, ਤੂੰ ਵਡਿਆਈ ਦੇ ਯੋਗ ਹੈ ਮੇਰੇ ਪਿਤਾ, ਤੇਰਾ ਧੰਨਵਾਦ ਕਰਦਾ ਉਸ ਭੈਣ ਨੂੰ, ਸਿਸਟਰ ਨੂੰ ਤੇਰੇ ਹੱਥਾਂ 'ਚ ਦਿੰਦਾ ਮੇਰੇ ਪਿਤਾ ਪਰਮੇਸ਼ਰ, ਜੋ ਵੀ ਪ੍ਰੋਬਲਮ ਆਇਆ ਮੇਰੇ ਪਿਤਾ ਤੂੰ ਜਾਣਦਾ ਆ ਸਾਡੇ ਦਿਲਾਂ ਅਤੇ ਗੁਰਦਿਆਂ ਨੂੰ ਮੇਰੇ ਪਿਤਾ ਪਰਮੇਸ਼ਰ, ਸਾਰੀਆਂ ਪ੍ਰੋਬਲਮਾਂ ਨੂੰ ਤੇਰੇ ਹੱਥਾਂ 'ਚ ਦੇ ਦਿੰਦਾ, ਸਵਰਗ ਦੂਤਾਂ ਦੇ ਹੱਥਾਂ 'ਚ ਦੇ ਦਿੰਦਾ, ਜੋ ਵੀ ਕੋਈ ਸ਼ੈਤਾਨੀ ਤਾਕਤਾਂ ਉਹਨਾਂ ਨੂੰ ਕੈਂਸਲ ਕਰਦਾ ਆ ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ। ਆਮੈਨ, ਆਮੈਨ, ਆਮੈਨ। ਸ਼ਾਲੂ ਗੁਪਤਾ ਹੈ ਨਾ ਸਿਸਟਰ, ਪ੍ਰੇ ਚਾਹੁੰਦੇ ਆ, ਪਲੀਜ਼ ਪ੍ਰੇ ਫੋਰ ਮਾਈ ਫਾਦਰ, ਉਨਕੋ ਬਹੁਤ ਗੁੱਸਾ ਆਤਾ ਹੈ ਔਰ ਵੋ ਵਾਈਨ ਵੀ ਲੇਤੇ ਹੈ। ਠੀਕ ਹੈ, ਸ਼ਾਲੂ ਚਾਂਦੀ ਡੈਡੀ ਵਾਸਤੇ, ਉਹਨਾਂ ਨੂੰ ਗੁੱਸਾ ਆਉਂਦਾ, ਦੂਸਰਾ ਸ਼ਾਇਦ ਉਹ ਥੋੜਾ ਡਰਿੰਕ ਵੀ ਕਰਦੇ ਨੇ, ਗੁੜ ਵੀ ਪਿਲਾਇਆ ਕਰੋ ਨਾਲ ਬਿੱਟਾ। ਐਕਚੁਲੀ ਇਹ ਜਿਹੜੀ ਪਾਸਟਰ ਜੀ, ਇਹ ਗੁੱਸਾ ਜਿਹੜਾ ਨਾ ਜੀ, ਇਹ ਸ਼ਰਾਬ ਜਿਹੜੀ ਆ ਇਹ ਵੈਸੇ ਹੈ ਹੀ ਇੱਦਾਂ ਦੀ ਜੀ ਜੀ, ਇਹ ਤਾਂ ਬਿਲਕੁਲ ਹੀ ਪਰਮੇਸ਼ਰ ਕਦੇ ਕਿਸੇ ਦੇ ਲਾਗੇ ਨਾ ਲੈ ਕੇ ਆਵੇ ਜੀ ਜੀ। ਸੋ ਕੀ ਨਾਮ, ਕੀ ਕੁੜੀ ਦਾ, ਲੜਕੀ ਦਾ? ਕੁੜੀ ਦਾ ਨਾਮ ਹੈ ਸ਼ਾਲੂ। ਸ਼ਾਲੂ ਜੀ,
ਉਹਨਾਂ ਦਾ ਡੈਡੀ ਲਈ ਨਾ ਜੀ ਜੀ ਹੇ ਮੇਰੇ ਪਿਤਾ ਪਰਮੇਸ਼ਰ ਜੋ ਸਿਸਟਰ ਸ਼ਾਲੂ ਸਾਨੂੰ ਮੇਰੇ ਪਿਤਾ ਪਰਮੇਸ਼ਰ ਕਮੈਂਟ ਭੇਜਦੀ ਆ ਆਪਣੀ ਪ੍ਰਾਰਥਨਾ ਕਰਨੀ ਚਾਹੁੰਦੀ ਆਪਣੇ ਡੈਡੀ ਲਈ ਜੋ ਮੇਰੇ ਪਿਤਾ ਜੋ ਵੀ ਉਹਦੇ ਅੰਦਰ ਬਿਮਾਰੀ ਹੈ ਜਾਂ ਮੇਰੇ ਪਿਤਾ ਇਹ ਸ਼ਰਾਬ ਦੀ ਇੱਕ ਭੈੜੀ ਬਿਮਾਰੀ ਇਹ ਜੋ ਸ਼ਰਾਬ ਦੀ ਭੈੜੀ ਬਿਮਾਰੀ ਜਿਹੜਾ ਭੈਰੋਂ ਬੈਠਾ ਆ ਮੈਂ ਇਹਨੂੰ ਦੱਸ ਦਿੰਦਾ ਅੱਜ ਤੋਂ ਬਾਅਦ ਯਿਸੂ ਮਸੀਹ ਦੇ ਨਾਂ 'ਚ ਮੈਂ ਤੈਨੂੰ ਹੁਕਮ ਦਿੰਦਾ ਆ ਇਸ ਬੋਡੀ ਦੇ ਵਿੱਚੋਂ ਨਿਕਲ ਜਾ ਜੋ ਪ੍ਰਾਰਥਨਾ ਆਈ ਆ ਜੋ ਪ੍ਰੇ ਆਈ ਹੈ ਅੱਜ ਤੋਂ ਬਾਅਦ ਇਹਦੀ ਬੋਡੀ ਦੇ ਵਿੱਚ ਨਹੀਂ ਆਉਣਾ ਯਿਸੂ ਮਸੀਹ ਦੇ ਨਾਂ 'ਚ ਦੁਸ਼ਟਾਤਮਾ ਇਹਦੀ ਬੋਡੀ ਦੇ ਵਿੱਚੋਂ ਚਲਾ ਜਾ ਅੱਜ ਤੋਂ ਬਾਅਦ ਇਹਦੀ ਬੋਡੀ ਦੇ ਵਿੱਚ ਨਹੀਂ ਆਉਣਾ ਮੈਂ ਕਮਾਂਡ ਕਰਦਾ ਰਾਈਟ ਨਾਓ ਔਨ ਜੀਸਸ ਨੇਮ ਨਿਕਲ ਜਾ ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ ਮੇਰੀ ਕਮਾਂਡ ਹੈ ਰਾਈਟ ਨਾਓ ਔਨ ਜੀਸਸ ਨੇਮ ਮੇਰੇ ਪਿਤਾ ਤੇਰੇ ਸਵਰਗਦੂਤ ਉਸ ਜਗ੍ਹਾ ਤੇ ਜਾਣ ਐਸੇ ਸਮੇਂ ਜੋ ਦੁਸ਼ਟ ਆਤਮਾ ਉਹਦੀ ਬੋਡੀ ਦੇ ਵਿੱਚ ਕੰਮ ਕਰਦਾ ਆ ਉਹਨੂੰ ਖਿੱਚ ਕੇ ਸੁੱਕੀਆਂ ਥਾਵਾਂ ਤੇ ਵਾੜੋ ਯਿਸੂ ਮਸੀਹ ਦੇ ਨਾਂ ਦੇ ਵਿੱਚ ਮੇਰੇ ਪਿਤਾ ਜੋ ਮੈਂ ਮੰਗਦਾ ਉਹ ਹੋਵੇ ਯਿਸੂ ਮਸੀਹ ਦੇ ਨਾਂ 'ਚ ਆਮੈਨ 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 ਭੈਣ ਭਰਾਓ ਅਗਰ ਤੁਸੀਂ ਚਾਹੁੰਦੇ ਹੋ ਔਨਲਾਈਨ ਵੀ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਨੰਬਰ ਸਟੂਡੀਓ ਦਾ 0121-6010-964 ਔਰ ਬਹੁਤ ਸਾਰੇ ਭੈਣ ਭਰਾ ਸਾਡੇ ਨਾਲ ਦੁਆ ਪ੍ਰਾਰਥਨਾ 'ਚ ਵੀ ਰਲੇ ਆ ਔਰ ਤੁਸੀਂ ਆਮਿਨ ਦੇ ਨਾਲ ਸਾਡਾ ਸਾਥ ਦੇ ਰਹੇ ਹੋ ਥੈਂਕ ਯੂ ਸਰਬਜੀਤ ਮਹਿਰਾ ਤੁਹਾਡਾ ਵੀ ਔਰ ਇਸੇ ਦੇ ਨਾਲ ਅੱਗੇ ਸਾਡੇ ਕੋਲ ਪ੍ਰੇਅਰ ਹੈ ਰਾਜਵਿੰਦਰ ਕਹਿ ਰਹੇ ਨੇ ਪ੍ਰੇ ਫੋਰ ਮਾਈ ਫਾਦਰ ਗੁਰਦੀਪ ਸਿੰਘ ਫੋਰ ਹਿਸ ਹੈਲਥ ਪਲੀਜ਼ ਰਾਜਵਿੰਦਰ ਕੋਲ ਰਾਜਵਿੰਦਰ ਜੀ ਉਹਨਾਂ ਦੇ ਡੈਡ ਲਈ ਜੀ ਜੀ ਹੇ ਮੇਰੇ ਪਿਤਾ ਪਰਮੇਸ਼ਰ ਜੋ ਸਿਸਟਰ ਰਾਜਵਿੰਦਰ ਕੌਰ ਆਪਣੇ ਡੈਡ ਲਈ ਪ੍ਰੇ ਕਰਾਉਂਦੀ ਹੈ ਮੇਰੇ ਪਿਤਾ ਪਰਮੇਸ਼ਰ ਜੋ ਚਾਹੁੰਦੀ ਹੈ ਆਪਣੇ ਡੈਡ ਦੀ ਹੈਲਥ ਲਈ ਮੇਰੇ ਪਿਤਾ ਉਹਦੀ ਹੈਲਥ ਨੂੰ ਤੇਰੇ ਹੱਥਾਂ 'ਚ ਲੈ ਕੇ ਆਉਂਦਾ ਮੇਰੇ ਪਿਤਾ ਪਰਮੇਸ਼ਰ ਮੈਂ ਚਾਹੁੰਦਾ ਉਸ ਜੋ ਵੀ ਉਹਦੇ ਡੈਡ ਦੀ ਪ੍ਰੋਬਲਮ ਹੈ ਜੋ ਹੈਲਥ ਦੀ ਪ੍ਰੋਬਲਮ ਹੈ ਮੇਰੇ ਪਿਤਾ ਤੇਰੇ ਹੱਥਾਂ 'ਚ ਦੇ ਦਿੰਦਾ ਅੱਜ ਤੋਂ ਬਾਅਦ ਕੋਈ ਵੀ ਦੁਸ਼ਟ ਆਤਮਾ ਉਹਦੀ ਬੋਡੀ ਦੇ ਵਿੱਚ ਕੰਮ ਨਹੀਂ ਕਰੇਗਾ ਰਾਈਟ ਨਾਓ ਔਨ ਜੀਸਸ ਨੇਮ ਮੇਰੀ ਕਮਾਂਡ ਹੈ ਐਸੇ ਸਮੇਂ ਜੋ ਵੀ ਕੋਈ ਦੁਸ਼ਟ ਆਤਮਾ ਕੰਮ ਕਰਦਾ ਉਹਦੀ ਡੈਡ ਦੀ ਬੋਡੀ ਦੇ ਵਿੱਚ ਮੈਂ ਹੁਕਮ ਦਿੰਦਾ ਹਾਂ ਯਿਸੂ ਮਸੀਹ ਦਾ ਦਾਸ ਹੋਣ ਦੇ ਨਾਂ 'ਤੇ ਐਸੇ ਸਮੇਂ ਸਾਰੀਆਂ ਪ੍ਰੋਬਲਮਾਂ ਚਲੀਆਂ ਜਾਣ ਰਾਈਟ ਨਾਓ ਔਨ ਜੀਸਸ ਨੇਮ ਅਗਰ ਜੇ ਮੈਨੂੰ ਦੇਖਦਾ ਆ ਜਾਂ ਬਾਅਦ ਵਿੱਚ ਦੇਖੇਗਾ ਮੈਂ ਅੱਜ ਤੋਂ ਹੀ ਕਮਾਂਡ ਦਿੰਦਾ ਇਹ ਮੇਰੀ ਕਮਾਂਡ ਬੰਦਰੀ ਹੋਏਗੀ ਯਿਸੂ ਮਸੀਹ ਦੇ ਨਾਂ ਦੇ ਵਿੱਚ ਹੁਕਮ ਦਿੰਦਾ ਆ ਉਹ ਸਾਰੀ ਕੋਈ ਦੁਸ਼ਟ ਆਤਮਾ ਜੋ ਆਉਂਦੀ ਆ ਉਹ ਸਾਰੀ ਦੁਸ਼ਟ ਆਤਮਾ ਨੂੰ ਚਲੀਆਂ ਜਾਣ ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ ਆਮੈਨ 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 ਔਰ ਇਸ ਦੇ ਨਾਲ ਸ਼ਾਲੂ ਕਹਿ ਰਹੀ ਹੈ ਕਿ ਪਲੀਜ਼ ਪ੍ਰੇ ਫੋਰ ਮਾਈ ਬ੍ਰਦਰ ਉਸਕੀ ਜੋਬ ਲੱਗ ਜਾਏ ਔਰ ਉਹ ਬਹੁਤ ਪਰੇਸ਼ਾਨ ਹੋਤਾ ਹੈ ਔਰ ਉਸਕੇ ਉਸਕੀ ਮੈਰਿਜ ਹੋ ਜਾਏ ਜੀ ਸ਼ਾਲੂ ਕਹਿੰਦੀ ਉਹਦੇ ਭਰਾ ਦੇ ਕੰਮ ਵਾਸਤੇ ਔਰ ਉਹਦੀ ਸ਼ਾਦੀ ਵਾਸਤੇ ਔਰ ਪਲੱਸ ਉਹਦੀ ਲਾਈਫ ਪਰੇਸ਼ਾਨੀਆਂ 'ਚ ਹੈ ਹੇ ਮੇਰੇ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਤੇਰਾ ਸ਼ੁਕਰ ਕਰਦਾ ਤੇਰੀ ਮਹਿਮਾ ਕਰਦਾ ਤੇਰੀ ਵਡਿਆਈ ਕਰਦਾ ਮੇਰੇ ਪਿਤਾ ਪਰਮੇਸ਼ਰ ਤੂੰ ਮਹਿਮਾ ਦੇ ਯੋਗ ਆ ਮੇਰੇ ਪਿਤਾ ਪਰਮੇਸ਼ਰ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ ਮੇਰੇ ਪਿਤਾ ਪਰਮੇਸ਼ਰ ਜੋ ਵੀ ਕਰਦਾ ਆ ਤੂੰ ਕਰਦਾ ਆ ਮੇਰੇ ਪਿਤਾ ਪਰਮੇਸ਼ਰ ਤੁਸੀਂ ਹੋ ਮਹਿਮਾ ਦੇ ਯੋਗ ਮੇਰੇ ਪਿਤਾ ਜੋ ਵੀ ਸ਼ਾਲੂ ਸਿਸਟਰ ਆਪਣੇ ਬ੍ਰਦਰ ਲਈ ਪ੍ਰੇ ਕਰਾਉਂਦੀ ਹੈ ਮੇਰੇ ਪਿਤਾ ਪਰਮੇਸ਼ਰ ਜੋ ਵੀ ਉਹਦੇ ਮੈਰਿਜ ਲਈ ਕਹਿੰਦੀ ਹੈ ਮੇਰੇ ਪਿਤਾ ਪਰਮੇਸ਼ਰ ਤੂੰ ਜਾਣਦਾ ਆ ਉਸ ਸਿਸਟਰ ਦੇ ਦਿਲ ਨੂੰ ਜੋ ਵੀ ਇਹਦੇ ਦਿਲ ਦੀਆਂ ਗੱਲਾਂ ਮੇਰੇ ਪਿਤਾ ਪਰਮੇਸ਼ਰ ਪੂਰੀਆਂ ਕਰੋ ਮੇਰੀ ਪ੍ਰਾਰਥਨਾ ਆ ਐਸੇ ਸਮੇਂ ਸਵਰਗਦੂਤ ਜਾਣ ਜੋ ਵੀ ਰੁਕਾਵਟਾਂ ਪੈਂਦੀਆਂ ਉਸ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਸਾਰੀਆਂ ਰੁਕਾਵਟਾਂ ਨੂੰ ਕੈਂਸਲ ਕਰ ਦਿੰਦਾ ਯਿਸੂ ਮਸੀਹ ਨਾਸਰੀ ਦੇ ਨਾਂ ਦੇ ਵਿੱਚ ਅੱਜ ਤੋਂ ਬਾਅਦ ਕੋਈ ਵੀ ਸ਼ੈਤਾਨੀ ਤਾਕਤ ਕੋਈ ਵੀ ਰੁਕਾਵਟ ਨਹੀਂ ਰਹੇਗੀ ਉਹ ਸਾਰੀਆਂ ਰੁਕਾਵਟਾਂ ਨੂੰ ਮੈਂ ਮਤੀ 18:18 ਦੇ ਵਿੱਚ ਬੰਨ ਦਿੰਦਾ ਮੇਰੇ ਪਿਤਾ ਦੇ ਨਾਂ ਦੇ ਵਿੱਚ ਅੱਜ ਤੋਂ ਬਾਅਦ ਇਹ ਘਰ ਪਰਿਵਾਰ ਨੋਰਮਲ ਹੋ ਜਾਏਗਾ ਖੁਸ਼ੀਆਂ ਨਾਲ ਇਹ ਦੁਬਾਰਾ ਗਵਾਹੀ ਦੇ ਨਾਲ ਵਾਪਸ ਆਣਗੇ ਯਿਸੂ ਮਸੀਹ ਦੇ ਨਾਂ 'ਚ ਆਮੈਨ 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 ਔਰ ਸ਼ਾਲੂ ਦੇ ਆਪਾਂ ਭਰਾ ਦੇ ਵਾਸਤੇ ਪ੍ਰਾਰਥਨਾ ਕੀਤੀ ਹੈ ਲੇਕਿਨ ਅੱਗੇ ਉਹ ਕਹਿ ਰਹੀ ਕਿ ਪ੍ਰੇ ਫੋਰ ਮਾਈ ਕਿਡਸ ਪ੍ਰਿੰਸ ਮਹਾਜਨ ਉਹ ਸਟੱਡੀ ਮੈਂ ਬਲੈਸ ਹੋ ਕਰੋ ਠੀਕ ਹੈ ਜੀ ਸ਼ਾਲੂ ਕਹਿ ਰਹੀ ਹੈ ਕਿ ਮੇਰਾ ਬੇਟਾ ਜਿਸਕਾ ਨਾਮ ਪ੍ਰਿੰਸ ਹੈ ਪ੍ਰਿੰਸ ਮਹਾਜਨ ਉਸਕੀ ਸਟੱਡੀ ਕੇ ਲਈ ਪ੍ਰੇ ਕਰੋ ਤਾਂ ਕਿ ਸਟੱਡੀ ਮੈਂ ਅੱਛਾ ਹੋ ਸਕੇ ਦੇਖੋ ਮੈਂ ਪ੍ਰੇ ਕਰ ਦਿੱਤੀ ਵੈਸੇ ਪੂਰੇ ਘਰਾਨੇ ਦੀ ਦੁਬਾਰਾ ਫੇਰ ਕਰ ਦਿੰਦਾ ਕਿਉਂਕਿ ਕਈ ਵਾਰੀ ਅਸੀਂ ਕੀ ਸੋਚਦੇ ਹਾਂ ਕਿ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਆ ਜਦੋਂ ਅਸੀਂ ਪੂਰੇ ਘਰ ਲਈ ਪੂਰੇ ਘਰਾਨੇ ਲਈ ਪ੍ਰੇ ਕਰ ਦਈਏ ਤਾਂ ਮਤਲਬ ਹੈ ਕਿ ਤੁਸੀਂ ਸਾਰੇ ਕਵਰ ਹੋ ਚੁੱਕੇ ਹੋ ਆਮੈਨ ਕਿਉਂਕਿ ਇਨਸਾਨ ਸੋਚਦਾ ਰਹਿੰਦਾ ਆ ਕਈ ਵਾਰੀ ਸਾਡੇ ਕੋਲ ਮੈਂ ਇੰਡੀਆ ਗਿਆ ਸੀਗਾ ਜਾ ਰਿਹਾ ਇੱਥੇ ਤਾਂ ਨਹੀਂ ਅਜੇ
ਇੰਡੀਆ ਦੇ ਵਿੱਚ ਇੱਕ ਵਾਰੀ ਪ੍ਰੇ ਕਰਾ ਕੇ ਪਾਸਟਰ ਜੀ ਜਾਂਦੇ ਸੀਗੇ, ਉਹੀ ਬੀਬੀਆਂ ਦੁਬਾਰਾ ਫੇਰ ਲੈਣ 'ਚ ਲੱਗ ਜਾਂਦੀਆਂ ਸੀ, ਕਿਉਂਕਿ ਮੈਂ ਕਿਹਾ ਇਹ ਪ੍ਰਸ਼ਾਦ ਤਾਂ ਹੈ ਨਹੀਂ ਗਾ ਕਿ ਜਿਹੜਾ ਵਾਰ ਵਾਰ ਮਿਲ ਕੇ ਤੁਸੀਂ ਰੱਜ ਲੈਣਾ ਆ, ਕਿਉਂਕਿ ਇਹ ਪਰਮੇਸ਼ਰ ਦਾ ਇਹ ਵਚਨ ਆ, ਜੋ ਇੱਕ ਵਾਰੀ ਕਿਸੇ ਦੇ ਮੂੰਹ 'ਚੋਂ ਰੱਬ ਦੇ ਦਾਸ ਦੇ ਮੂੰਹ ਦੇ ਵਿੱਚੋਂ ਵਚਨ ਨਿਕਲ ਗਿਆ ਉਹ ਪੂਰਾ ਹੋ ਜਾਂਦਾ। ਤੇ ਸੋ ਬੀਬੀਆਂ ਭੈਣਾਂ ਦਾ ਸੋਚਣ ਲੱਗ ਜਾਂਦੀਆਂ, ਖਰੇ ਵੀ ਇਹ ਪ੍ਰਸ਼ਾਦ ਆ ਵਾਰ ਵਾਰ ਲੈਣ ਦੇ ਨਾਲ ਠੀਕ ਹੋਣਾ, ਮਾਇੰਡ ਨਹੀਂ ਕਰਨਾ ਇਸ ਗੱਲ ਨੂੰ। ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਇੱਕ ਵਾਰੀ ਪ੍ਰਸ਼ਾਦ ਲੈ ਲੈਣਾ ਤਾਂ ਉਹ ਫਿਰ ਨਾ ਦੇਸੀ ਘੇ ਜਿਹੜਾ ਹੁੰਦਾ ਸੀ ਹੱਥਾਂ ਤੇ ਲੱਗ ਜਾਣਾ, ਫਿਰ ਫਟਾਫਟ ਮਲਣਾ ਉਹ ਲਾਣਾ, ਭਾਈ ਨੂੰ ਦਿਸ ਪੈਂਦਾ ਹੁੰਦਾ ਸੀ, ਉਹਨੇ ਕਹਿਣਾ ਉਹ ਯਾਦ ਰਿਹਾ। ਬਿਲਕੁਲ ਬਿਲਕੁਲ। ਅੱਛਾ, ਸੋ ਇਸੇ ਤਰ੍ਹਾਂ ਨੀ ਮੈਂ ਸਿਸਟਰ, ਫਿਰ ਦੁਬਾਰਾ ਆਪਾਂ ਪ੍ਰਾਰਥਨਾ ਕਰ ਦਿੰਦੇ ਹਾਂ ਜੀ, ਤੇ ਸਿਸਟਰ ਸਾਡੀ ਮਾਇੰਡ ਨਾ ਕਰੇ, ਕਿਉਂਕਿ ਮੇਰਾ ਫਰਜ਼ ਬਣਦਾ ਦੱਸਣਾ, ਕਿਉਂਕਿ ਸਾਡਾ ਵਿਸ਼ਵਾਸ ਆ, ਸਾਡੇ ਵਿਸ਼ਵਾਸ ਨੇ ਹੀ ਸਾਨੂੰ ਠੀਕ ਕਰਨਾ ਆ। ਆਮੇਨ ਆਮੇਨ। ਕਿਉਂਕਿ ਜੇ ਸਾਡੇ 'ਚ ਵਿਸ਼ਵਾਸ ਨਹੀਂ ਰਿਹਾ ਤਾਂ ਕੁਛ ਵੀ ਨਹੀਂ। ਕਈ ਵਾਰੀ ਕਈ ਭੈਣ ਭਰਾ ਹੁੰਦੇ ਆ ਕਿ ਉਹ ਵਾਰ ਵਾਰ ਪ੍ਰਾਰਥਨਾ ਕਰਾਉਂਦੇ ਆ, ਉਹ ਮੈਂ ਕਈ ਵਾਰੀ ਸਮਝਾਉਣਾ ਹੁੰਦਾ ਕਿ ਭੈਣੇ ਤੂੰ ਆਪ ਕਮਾਂਡ ਦੇ, ਤੇਰੀ ਬੋਡੀ ਦੇ ਵਿੱਚ ਸਾਰਾ ਕੁਛ ਆ, ਪਵਿੱਤਰ ਆਤਮਾ ਕਿੱਥੇ ਰਹਿੰਦਾ ਆ, ਸਾਡੇ ਦਿਲ ਦੇ ਅੰਦਰ ਆ, ਠੀਕ ਹੈ, ਯਿਸੂ ਮਸੀਹ ਦੇ ਬਾਹਰ ਨਹੀਂ ਅੰਦਰ ਆ। ਤੁਸੀਂ ਆਪਣੇ ਆਪ ਵੀ ਕਮਾਂਡ ਦਿਓਗੇ ਨਾ, ਮੈਂ ਗਰੰਟੀ ਦਿੰਦਾ ਆ ਉਹ ਚੀਜ਼ ਨਹੀਂ ਠਹਿਰ ਪਾਏਗੀ। ਕਿਸੇ ਵੇਲੇ ਪਾਸਟਰ ਜੀ ਮੈਂ ਥੋੜ੍ਹਾ ਜਿਹਾ ਐਗਜ਼ਾਮਪਲ ਦੇਣਾ ਚਾਹੁੰਦਾ ਜੀ ਜੀ, ਕਿ ਕਿਸੇ ਵੇਲੇ ਕਈ ਚੀਜ਼ਾਂ ਹੁੰਦੀਆਂ ਆ, ਕਈ ਵਾਰੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰਿਆਂ ਨੂੰ, ਕਈ ਚੀਜ਼ਾਂ ਹੁੰਦੀਆਂ ਆ ਕਿ ਉਹ ਨਹੀਂ ਜਾਂਦੀਆਂ, ਕਿ ਉਹਨਾਂ ਨੂੰ ਅਸੀਂ ਕਿਸੇ ਦੇ ਘਰ ਜਾਈਏ, ਨੋਰਮਲ ਅਸੀਂ ਕਿਸੇ ਦੇ ਵੀ ਘਰ ਜਾਂਦੇ ਹਾਂ, ਅਤੇ ਮੈਂ ਕਈ ਵਾਰੀ ਮੇਰੇ ਕੋਲ ਪ੍ਰੇ ਕਰਾਉਂਦੇ ਆ, ਉਹ ਫਿਰ ਦੁਬਾਰਾ ਕਹਿਣਗੇ ਕਿ ਨਹੀਂ ਇਹ ਚੀਜ਼ ਗਈ ਨਹੀਂ ਅਜੇ। ਹੁੰਦਾ ਕੀ ਆ ਕਿ ਜਦੋਂ ਤਾਂ ਕੋਈ ਪ੍ਰੇ ਕਰਾਉਣ ਚਰਚ ਦੇ ਵਿੱਚ ਆਉਂਦਾ ਜੀ, ਉਦੋਂ ਪਤਾ ਹੁੰਦਾ ਵਾ ਦੁਸ਼ਟਾਤਮਾ ਨੂੰ ਕਿ ਇਹ ਖੁਦ ਚੱਲ ਕੇ ਚਰਚ ਦੇ ਵਿੱਚ ਆਈ ਆ, ਸਾਡੇ ਕੋਲ ਰਾਈਟ ਹੁੰਦਾ ਉਹਨੂੰ ਕੱਢਣ ਦਾ। ਅਤੇ ਕਈ ਵਾਰੀ ਕੀ ਆ ਕਿ ਕਈ ਚੀਜ਼ਾਂ ਹੁੰਦੀਆਂ, ਅਸੀਂ ਕਿਸੇ ਦੇ ਘਰ ਜਾਂਦੇ ਹਾਂ ਮਾਸਟਰ ਜੀ ਜੀ, ਔਰ ਕਿਸੇ ਦੇ ਘਰ ਜਦੋਂ ਜਾਂਦੇ ਹਾਂ ਉਹਨੂੰ ਕੱਢਦੇ ਹਾਂ, ਉਹ ਨਹੀਂ ਜਾਂਦੀ, ਉਹ ਫਿਰ ਕੀ ਹੁੰਦਾ ਆ, ਉਹਦਾ ਕਾਰਨ ਕੀ ਆ ਕਿ ਸਾਨੂੰ ਐਗਜ਼ਾਮਪਲ ਦਿੰਦੇ ਹਾਂ ਕਿ ਜਿਵੇਂ ਪਾਸਟਰ ਜੀ ਆ ਔਰ ਮੈਂ ਹਾਂ, ਅਤੇ ਇੱਕ ਸਾਡੇ ਨਾਲ ਹੋਰ ਮਹਿਮਾਨ ਆ, ਅਸੀਂ ਤਿੰਨ ਜਾਣੇ ਘਰ ਦੇ ਵਿੱਚ ਬੈਠੇ ਹਾਂ। ਐਗਜ਼ਾਮਪਲ ਕਿ ਮੈਂ ਪਾਸਟਰ ਜੀ ਦੇ ਘਰ ਗਿਆ ਅਤੇ ਇੱਕ ਹੋਰ ਭਰਾ ਆ ਪਾਸਟਰ ਜੀ ਦੇ ਘਰ ਗਿਆ ਹੋਇਆ, ਔਰ ਹੁੰਦਾ ਕੀ ਆ ਕਿ ਅਸੀਂ ਦੋ ਜਾਣੇ ਬੈਠੇ ਹਾਂ, ਮੈਂ ਕਹਾਂ ਕਿ ਜਿਹੜਾ ਦੂਜਾ ਮਹਿਮਾਨ ਆਇਆ ਵੀ ਤੂੰ ਘਰੋਂ ਚੱਲ ਜਾ, ਅਤੇ ਤੂੰ ਇਸ ਪਾਸਟਰ ਜੀ ਦੇ ਘਰੋਂ ਚੱਲ ਜਾ, ਅਤੇ ਪਾਸਟਰ ਜੀ ਮੂਹਰੇ ਕਹੋਗੇ ਲਿਸਨ ਇਹ ਮੇਰੇ ਘਰ ਆਇਆ ਹੋਇਆ, ਇੱਦਾਂ ਹੀ ਹੈ ਨਾ ਕਿ ਨਹੀਂ ਜਾਏਗਾ, ਕਿਉਂਕਿ ਪਾਸਟਰ ਜੀ ਦੇ ਘਰ ਆਇਆ ਹੋਇਆ, ਮੈਂ ਵੀ ਪਾਸਟਰ ਜੀ ਦੇ ਘਰ ਗਿਆ, ਉਹ ਵੀ ਪਾਸਟਰ ਜੀ ਦੇ ਘਰ ਆਇਆ ਹੋਇਆ, ਇਸ ਕਰਕੇ ਉਹ ਨਹੀਂ ਜਾਏਗਾ, ਕਿਉਂਕਿ ਪਾਸਟਰ ਜੀ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਜਾ ਸਕਦਾ, ਅਗਰ ਪਾਸਟਰ ਜੀ ਹੁਕਮ ਦਊਗਾ ਆਪਣੇ ਘਰ ਦੇ ਵਿੱਚੋਂ ਉਹ ਤਾਂ ਜਾਏਗਾ। ਇਸੇ ਤਰ੍ਹਾਂ ਹੀ ਦੁਸ਼ਟਾਤਮਾ ਆ, ਜਦੋਂ ਕਿਸੇ ਦੇ ਸਰੀਰ ਦੇ ਵਿੱਚ ਦੁਸ਼ਟਾਤਮਾ ਹੁੰਦੀਆਂ ਆ, ਕਿਸੇ ਵੇਲੇ ਅਸੀਂ ਨੋਰਮਲ ਪ੍ਰੇ ਕਰਦੇ ਹਾਂ, ਜਿੰਨਾ ਚਿਰ ਤੁਸੀਂ ਖੁਦ ਨਹੀਂ ਬੋਲਦੇ, ਖੁਦ ਨਹੀਂ ਉਸ ਦੁਸ਼ਟਾਤਮਾ ਨੂੰ ਕਹਿੰਦੇ ਕਿ ਜਾ ਮੇਰੇ ਅੰਦਰੋਂ ਯਿਸੂ ਮਸੀਹ ਦੇ ਨਾਂ 'ਤੇ ਚਲੀ ਜਾ, 100% ਆ ਉਹ ਜਾਏਗੀ। ਅਗਰ ਜੇ ਤੁਸੀਂ ਖੁਦ ਨਹੀਂ ਬੋਲੋਗੇ, ਪਾਸਟਰ ਨੂੰ ਕਹੋਗੇ, ਪਾਸਟਰ ਪ੍ਰੇ ਕਰ ਦੇਗਾ, ਮਗਰ ਤੁਹਾਨੂੰ ਪਤਾ ਆ ਉਹ ਚੀਜ਼ ਨੇ ਕਹਿਣਾ ਲੈ ਪਾਸਟਰ ਤਾਂ ਆਪਣਾ ਕੰਮ ਕਰਕੇ ਚਲ ਗਿਆ, ਅਤੇ ਮੈਂ ਤਾਂ ਫਿਰ ਬੈਠੀ ਵਿੱਚ। ਇਸ ਕਰਕੇ ਉਹ ਚੀਜ਼ ਨਹੀਂ ਜਾਂਦੀ। ਜਦੋਂ ਉਹੀ ਜਾਂ ਬੰਦਾ ਜਾਂ ਔਰਤ ਕੋਈ ਵੀ ਜਦੋਂ ਚਰਚ ਵਿੱਚ ਆਏਗਾ, ਫਿਰ ਸਾਨੂੰ ਉਹਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਸਾਡੇ ਘਰ ਆਇਆ ਚੱਲ ਕੇ, ਯਿਸੂ ਦੇ ਘਰ ਦੇ ਵਿੱਚ ਚੱਲ ਕੇ ਆਇਆ ਵਾ। ਜਦੋਂ ਯਿਸੂ ਦੇ ਘਰ ਦੇ ਵਿੱਚ ਚੱਲ ਕੇ ਕੋਈ ਆ ਗਿਆ, ਜਦੋਂ ਉਹਦੀ ਚਰਚ ਦੇ ਵਿੱਚ ਕੋਈ ਆ ਗਿਆ, ਫਿਰ ਮਾਜਦਾ ਲਾਲ ਭੱਜਾ ਜਾਏਗਾ, ਉਸੇ ਵੇਲੇ ਉੱਥੋਂ ਨਿਕਲ ਜਾਏਗਾ, ਪਤਲੀ ਗਲੀ ਜਿੱਦਾਂ ਕਹਿੰਦੇ ਨੇ, ਪਤਲੀ ਗਲੀ ਨਿਕਲੇਗਾ। ਸ਼ੈਤਾਨ ਦਾ ਕੰਮ ਹੈ ਕਿ ਉਹ ਨਿਕਲੇਗਾ 100%। ਹਾਂਜੀ ਸਿਸਟਰ ਸ਼ਾਲੂਆ, ਸ਼ਾਲੂ ਦੇ ਆਪਣੇ ਕੀ ਸੀ ਇਹਨਾਂ ਦੇ ਬੇਟਾ ਉਹਦੀ ਸਟੱਡੀ ਲਈ। ਹੇ ਮੇਰੇ ਪਿਤਾ, ਮੈਂ ਪ੍ਰਾਰਥਨਾ ਕਰਦਾ, ਮੈਂ ਪ੍ਰੇ ਕਰਦਾ ਮੇਰੇ ਪਿਤਾ, ਜੋ ਸਿਸਟਰ ਸ਼ਾਲੂ ਜੋ ਉਹਦੇ ਬੱਚੇ ਲਈ ਮੇਰੇ ਪਿਤਾ ਸਟੱਡੀ ਲਈ ਪ੍ਰੇ ਹੈ ਮੇਰੇ ਪਿਤਾ, ਮੇਰੇ ਪਿਤਾ ਮੈਂ ਤੇਰੇ ਹੱਥਾਂ 'ਚ ਦਿੰਦਾ ਉਸ ਬੱਚੇ ਨੂੰ ਮੇਰੇ ਪਿਤਾ ਪਰਮੇਸ਼ਰ, ਉਹ ਰੱਬਾ ਸ਼ਿਖਿਕ ਕੋਰ ਲਓ ਮੇਰੇ ਪਿਤਾ, ਤੇਰਾ ਪਵਿੱਤਰ ਆਤਮਾ ਉਹ ਬੱਚੇ ਵਿੱਚ ਕੰਮ ਕਰੇ ਮੇਰੇ ਪਿਤਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਹਾਂ, ਤੇਰਾ ਸ਼ੁਕਰ ਕਰਦਾ ਹਾਂ, ਤੇਰੀ ਮਹਿਮਾ ਕਰਦਾ ਹਾਂ, ਤੇਰੀ ਵਡਿਆਈ ਕਰਦਾ ਹਾਂ। ਉਹ ਬੇਟਾ ਜੋ ਸਿਸਟਰ ਆ ਉਹ ਗਵਾਹੀ ਦੇ ਨਾਲ ਵਾਪਸ ਆਏਗੀ, ਮੈਂ ਬਲੈਸ ਕਰਦਾ ਹਾਂ ਯਿਸੂ ਮਸੀਹ ਨਾਸਰੀ ਦੇ ਨਾਂ 'ਚ, ਆਮੈਨ ਆਮੈਨ ਆਮੈਨ। ਔਰ ਇਸ ਦੇ ਨਾਲ ਸਾਡੇ ਨਾਲ ਪੰਜਾਬ ਤੋਂ ਹੈ ਫਿਲਮੋਨ ਮਸੀਹ, ਫਿਲਮੋਨ ਮਸੀਹ ਉਹ ਕਹਿ ਰਹੇ ਕਿ ਜੀ ਪਲੀਜ਼ ਮੇਰੀ ਮਿਨਿਸਟਰੀ ਲਈ ਪ੍ਰੇ ਕਰੋ, ਮੈਂ ਫਿਰੋਜ਼ਪੁਰ ਪੰਜਾਬ ਤੋਂ ਹਾਂ। ਫਿਰੋਜ਼ਪੁਰ ਤੋਂ ਜੀ ਜੀ, ਅਸੀਂ ਆਈ ਥਿੰਕ ਕਰਕੇ ਆਏ ਸੀ ਮੀਟਿੰਗ ਉੱਧਰ। ਓਕੇ ਓਕੇ, ਦੁਬਾਰਾ ਇਹਨਾਂ ਨੇ ਮੈਸੇਜ ਭੇਜਿਆ ਪਲੀਜ਼। ਜੀ ਜੀ, ਕੀ ਨਾਮ ਕੀ ਇਹਨਾਂ ਦਾ? ਇਹਨਾਂ ਦਾ ਨਾਮ ਹੈਗਾ ਫਿਲਮੋਨ। ਫਿਲਮੋਨ ਯਾ,
ਉਹ ਮੇਰੇ ਪਿਤਾ ਜੋ ਫਿਲਮ ਹੋਣ ਮੇਰੇ ਪਿਤਾ ਪਰਮੇਸ਼ਰ ਜੋ ਮਿਨਿਸਟਰੀ ਹੈ ਭਰਾ ਦੀ ਮੇਰੇ ਪਿਤਾ ਤੇਰਾ ਦਾਸ ਆ ਮੈਂ ਚਾਹੁੰਦਾ ਹਾਂ ਮੇਰੇ ਪਿਤਾ ਪਰਮੇਸ਼ਰ ਤੇਰਾ ਦਾਸ ਹੋਰ ਅੱਗੇ ਵਧੇ ਮੇਰੇ ਪਿਤਾ ਮੇਰੇ ਪਿਤਾ ਤੂੰ ਵਧਾਉਣ ਵਾਲਾ ਆ ਕਿਉਂਕਿ ਜਦੋਂ ਤੂੰ ਚੁਣ ਲੈਂਦਾ ਆ ਉਹਨੂੰ ਰਾਜ ਨਹੀਂ ਛੱਡਦਾ ਮੇਰੇ ਪਿਤਾ ਤੂੰ ਅੱਗੇ ਲੈ ਜਾਂਦਾ ਆ ਮੇਰੇ ਪਿਤਾ ਤੂੰ ਉਸ ਮਿਨਿਸਟਰੀ ਨੂੰ ਅੱਗੇ ਵਧਾ ਮੇਰੇ ਪਿਤਾ ਪਰਮੇਸ਼ਰ ਹੈ ਖੁਦਾ ਮੈਂ ਤੇਰੇ ਹੱਥਾਂ 'ਚ ਦਿੰਦਾ ਆ ਮੇਰੇ ਅੱਬਾ ਇਸ ਮਿਨਿਸਟਰੀ ਨੂੰ ਤੇਰੇ ਹੱਥਾਂ 'ਚ ਦਿੰਦਾ ਆ ਮੇਰੇ ਪਿਤਾ ਜੋ ਵੀ ਮੇਰੇ ਭਰਾ ਦੀ ਮਿਨਿਸਟਰੀ ਆ ਮੇਰੇ ਪਿਤਾ ਪਰਮੇਸ਼ਰ ਅਗਰ ਤੇਰੇ ਵੱਲੋਂ ਆ ਮੇਰੇ ਪਿਤਾ ਪਰਮੇਸ਼ਰ ਅਤੇ ਹੋਰ ਉੱਪਰ ਨੂੰ ਜਾਵੇ ਯੱਸੂ ਮਸੀਹ ਨਾਸਰੀ ਦੇ ਨਾਂ 'ਚ ਮੇਰੇ ਪਿਤਾ ਪਰਮੇਸ਼ਰ ਜਿੱਥੇ ਤੇਰਾ ਕੰਮ ਆ ਉਹ ਰੁਕਦਾ ਨਹੀਂ ਜਿੱਥੇ ਇੱਕ ਤੇਰਾ ਦਾਸ ਆ ਉਹ ਰੁਕਦਾ ਨਹੀਂ ਮੇਰੇ ਪਿਤਾ ਪਰਮੇਸ਼ਰ ਤੂੰ ਉਹਨੂੰ ਬੁਲੰਦੀਆਂ 'ਤੇ ਲੈ ਕੇ ਜਾਂਦਾ ਆ ਮੇਰੀ ਪ੍ਰਾਰਥਨਾ ਆ ਮੇਰੀ ਅਰਦਾਸ ਆ ਐਸੇ ਸਮੇਂ ਮੇਰੇ ਪਿਤਾ ਪਰਮੇਸ਼ਰ ਰਾਈਟ ਨਾਓ ਔਨ ਜੀਸਸ ਨੇਮ ਇਸ ਭਰਾ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਾ ਯੱਸੂ ਮਸੀਹ ਨਾਸਰੀ ਦੇ ਨਾਂ 'ਚ ਆਮੈਨ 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 ਔਰ ਸਿਸਟਰ ਹਾਰਲਿਨ ਕਹਿੰਦੇ ਕਿ ਪਲੀਜ਼ ਆਪ ਸਾਰੇ ਯੂਕੇ ਦੇ ਔਰ ਇੰਡੀਆ ਦੇ ਪਾਸਟਰਸ ਜਿਹੜੇ ਨੇ ਉਹਨਾਂ ਦੇ ਵਾਸਤੇ ਪ੍ਰਾਰਥਨਾ ਕਰੋ ਕਿ ਬਹੁਤ ਅੱਛਾ ਉਹ ਕੰਮ ਕਰ ਰਹੇ ਨੇ ਜੀ ਤੇ ਇਸ ਦੇ ਨਾਲ ਸਿਸਟਰ ਸ਼ਾਲੂ ਫਿਰ ਕਹਿ ਰਹੇ ਨੇ ਕਿ ਪਲੀਜ਼ ਸਾਡਾ ਘਰ ਜਿਹੜਾ ਹੈਗਾ ਉਹ ਵਿਕ ਜਾਏ ਉਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਆ ਅਤੇ ਪ੍ਰਾਰਥਨਾ ਕਰੋ ਕਿ ਪਰਮੇਸ਼ੁਰ ਇਹਨਾਂ ਦਾ ਹਾਲ ਸਾਨੂੰ ਦੇਵੇ ਠੀਕ ਹੈ ਔਰ ਆਓ ਪਹਿਲਾਂ ਸਿਸਟਰ ਸ਼ਾਲੂ ਲਈ ਦੁਆ ਕਰਦੇ ਹਾਂ ਪਿਆਰੇ ਪ੍ਰਭੂ ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਸਿਸਟਰ ਸ਼ਾਲੂ ਵਾਸਤੇ ਪ੍ਰਭੂ ਤੁਸੀਂ ਆਪਣੀ ਬੱਚੀ ਦੇ ਸਾਥ ਹੋਵੋ ਸਾਰੇ ਮਸਲਿਆਂ ਦਾ ਹੱਲ ਜਿਹੜਾ ਉਹ ਪ੍ਰਭੂ ਯੇਸ਼ੂ ਤੁਸੀਂ ਹੋ ਪਿਆਰੇ ਪਿਤਾ ਹੋਣੇ ਪਾਏ ਕਿ ਇਹ ਬੱਚੀ ਜਿਹੜੀ ਆਪਣੇ ਦਿਲ ਨੂੰ ਤੁਹਾਡੇ ਵਾਸਤੇ ਖੋਲ੍ਹੇ ਔਰ ਪਾਪ ਤੋਂ ਗੁਨਾਹ ਤੋਂ ਬਦੀ ਤੋਂ ਬੁਰਾਈ ਤੋਂ ਹਰ ਤਰ੍ਹਾਂ ਦਾ ਜੋ ਸ਼ੈਤਾਨੀ ਬੰਧਨ ਨੇ ਉਹ ਸਭ ਇਸ ਪਰਿਵਾਰ ਤੋਂ ਚਲੇ ਜਾਣ ਔਰ ਤੁਹਾਡੀ ਬੱਚੀ ਜਿਹੜੀ ਆ ਪ੍ਰਭੂ ਜੀ ਇਸ ਵਰਗੀ ਪਿਤਾ ਤੁਹਾਡੀ ਬੱਚੀ ਬਣ ਜਾਵੇ ਔਰ ਇਹਦੇ ਸਾਰੇ ਮਸਲਿਆਂ ਨੂੰ ਹੱਲ ਹੋਣ ਦੇ ਲਈ ਅਸੀਂ ਕਹਿ ਦਿੰਦੇ ਹਾਂ ਔਰ ਤੁਹਾਡੇ ਸਵਰਗ ਨੂੰ ਖੋਲ ਦਿੰਦੇ ਇਸ ਪਰਿਵਾਰ ਦੇ ਉੱਤੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਔਰ ਅਸੀਂ ਪ੍ਰਾਰਥਨਾ ਕਰਦੇ ਸਿਸਟਰ ਹਾਰਲਿਨ ਦੇ ਨਾਲ ਮਿਲ ਕੇ ਸਾਰੇ ਜਿਹੜੇ ਯੂਕੇ ਦੇ ਵਿੱਚ ਇੰਡੀਆ ਦੇ ਵਿੱਚ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਤੁਹਾਡੇ ਪ੍ਰਭੂ ਜੀ ਬੇਟੇ ਬੇਟੀਆਂ ਤੁਹਾਡੀ ਸੇਵਕਾਈ ਕਰਦੇ ਆ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਤੇ ਅਸੀਂ ਬੜਾ ਬੰਨ੍ਹਨੇ ਕੋਈ ਵੀ ਦੁਸ਼ਮਣ ਦੀ ਤਾਕਤ ਉਹਨਾਂ ਤੇ ਹਮਲੇ ਨਾ ਕਰੇ ਉਹਨਾਂ ਨੂੰ ਨਿਰਾਸ਼ ਨਾ ਕਰੇ ਉਹਨਾਂ ਨੂੰ ਪਰੇਸ਼ਾਨ ਨਾ ਕਰੇ ਪਜ਼ਲ ਨਾ ਕਰੇ ਔਰ ਕੋਈ ਦੁਸ਼ਮਣ ਦੀ ਤਾਕਤ ਉਹਨਾਂ ਦੇ ਖਿਲਾਫ਼ ਖੜੇ ਹੋ ਕੇ ਉਹਨਾਂ ਤੇ ਕੋਈ ਤਸ਼ੱਦਦ ਨਾ ਕਰੇ ਉਹਨਾਂ ਦੇ ਕੋਈ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੇ ਬਲਕਿ ਪਿਤਾ ਪਰਮੇਸ਼ੁਰ ਹਰ ਉਹਨਾਂ ਦੀ ਜ਼ਰੂਰਤ ਜਿਹੜੀ ਆ ਸਵਰਗ ਤੋਂ ਮੁਹੱਈਆ ਹੋਵੇ ਔਰ ਪਿਤਾ ਜੀ ਤਾਂ ਕਿ ਤੁਹਾਡਾ ਰਾਜ ਜਿਹੜਾ ਉਹ ਵੱਧਦਾ ਜਾਏ ਤਾਂ ਕਿ ਟੁੱਟੇ ਰਿਸ਼ਤੇ ਜਿਹੜੇ ਆ ਉਹ ਵੱਜਦੇ ਜਾਣ ਪ੍ਰਭੂ ਟੁੱਟੇ ਦਿਲ ਵੱਜਦੇ ਜਾਣ ਟੁੱਟੇ ਹੋਏ ਘਰ ਵੱਜਦੇ ਜਾਣ ਪ੍ਰਭੂ ਜੀ ਟੁੱਟੀਆਂ ਸ਼ਾਦੀਆਂ ਫਿਰ ਪ੍ਰਭੂ ਜੀ ਜੁੜਦੀਆਂ ਜਾਣ ਪਿਤਾ ਜੀ ਬੱਚੇ ਜਿਹੜੇ ਰੋਂਦੇ ਨੇ ਆਪਣੇ ਮਾਂ ਬਾਪ ਨੂੰ ਇਕੱਲਿਆਂ ਇਕੱਲਿਆਂ ਦੇਖ ਕੇ ਪ੍ਰਭੂ ਜੀ ਉਹ ਪਰਿਵਾਰ ਸੁਖੀ ਹੋ ਜਾਣ ਪਿਤਾ ਪਰਮੇਸ਼ੁਰ ਜਿਸਮਾਂ ਚੋਂ ਬਿਮਾਰੀਆਂ ਨਿਕਲ ਜਾਣ ਪਿਤਾ ਪਰਮੇਸ਼ੁਰ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਉੱਤੇ ਸ਼ਰਾਬਾਂ ਦੇ ਜਿਹੜੇ ਨਸ਼ਿਆਂ ਦੇ ਜਿਹੜੇ ਜਿਹੜੇ ਟੀਕੇ ਲਾਉਂਦੇ ਨੇ ਸਮੈਕਾ ਖਾਂਦੇ ਨੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਤੇ ਇਹ ਘਰ ਜਿਹੜੇ ਨੇ ਪ੍ਰਭੂ ਜੀ ਇਹ ਜਿਸਮ ਜਿਹੜੇ ਨੇ ਇਹ ਪਾਕ ਹੋ ਜਾਣ ਸ਼ੁੱਧ ਹੋਣ ਨਸ਼ੇ ਦੀ ਆਤਮਾ ਟੁੱਟ ਜਾਣ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਤੇ ਅਸੀਂ ਕਮਾਂਡ ਕਰ ਦਿੰਦੇ ਨਾ ਇਸ ਵੇਲੇ ਉਹ ਪ੍ਰਭੂ ਜੀ ਜਿਹੜੀਆਂ ਬਦਰੂਆਂ ਨੇ ਜਿਹੜੀਆਂ ਔਰਤਾਂ ਮਰਦ ਗੰਦਗੀ ਚ ਨੇ ਪਿਤਾ ਜੀ ਜਿਹੜੇ ਅਲੱਗ ਅਲੱਗ ਲੋਕ ਅਲੱਗ ਅਲੱਗ ਲੋਕਾਂ ਨਾਲ ਰਿਸ਼ਤੇ ਰੱਖਦੇ ਨੇ ਜਿਸਮਾਂ ਦੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਤੇ ਸਾਰੀ ਨਾਪਾਕ ਜੀ ਜਿਹੜੀ ਹੈ ਉਹ ਖਤਮ ਹੋ ਜਾਏ ਔਰ ਖਾਲਸਪਨ ਆ ਜਾਏ ਪਿਤਾ ਪ੍ਰਭੂ ਯੇਸ਼ੂ ਦੇ ਨਾਮ ਤੇ ਤੁਸੀਂ ਕਦੂਸ ਪਵਿੱਤਰ ਪਰਮੇਸ਼ਰ ਉਹ ਸ਼ੂਅ ਪ੍ਰਭੂ ਜੀ ਆਪਣੇ ਬੇਟੇ ਬੇਟੀਆਂ ਨੂੰ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਉੱਤੇ ਅਸੀਂ ਧੰਨਵਾਦ ਕਰਦੇ ਭਾਈ ਦਿਆਲ ਵਾਸਤੇ ਉਹਨਾਂ ਦੇ ਪੂਰੇ ਪਰਿਵਾਰ ਵਾਸਤੇ ਪਿਆਰੇ ਪ੍ਰਭੂ ਜੀ ਆਪਣੇ ਬੰਦਿਆਂ ਨੂੰ ਬਹੁਤ ਸਾਰੀ ਬਰਕਤ ਦਿਓ ਆਪਣੇ ਬੱਚੇ ਨੂੰ ਉਹਨਾਂ ਦੇ ISCF ਨੂੰ ਬਹੁਤ ਸਾਰੀ ਬਰਕਤ ਦਿਓ ਪਿਤਾ ਪਰਮੇਸ਼ਰ ਸਿਸਟਰ ਆਸ਼ਾ ਦੇ ਸਾਥ ਉਹ ਬੁਲੰਦੀ ਭਰੇ ਬਰਕਤ ਭਰੇ ਪ੍ਰਭੂ ਜੀ ਕਾਮਯਾਬੀਆਂ ਭਰੇ ਜੀਵਨ ਦੇ ਨਾਲ ਬਲੈਸ ਕਰੋ ਆਪਣੇ ਬੱਚੇ ਨੂੰ ਪਿਤਾ ਤੁਹਾਡਾ ਧੰਨਵਾਦ ਕਰਦੇ ਤੁਹਾਡਾ ਸ਼ੁਕਰ ਕਰਦੇ ਭਾਈ ਸਾਗਰ ਵਾਸਤੇ ਔਰ ਪ੍ਰਾਰਥਨਾ ਉਹਨਾਂ ਦੇ ਭਾਈ ਦੇ ਵਾਸਤੇ ਪਿਤਾ ਪਰਮੇਸ਼ਰ ਔਰ ਸਾਡੀ ਦੁਆ ਆ ਉਹਨਾਂ ਦੇ ਡੈਡ ਵਾਸਤੇ ਵੀ ਪ੍ਰਭੂ ਜੀ ਤੁਸੀਂ ਸਾਥ ਉਹਨਾਂ ਜੋ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਪਿਤਾ ਪਰਮੇਸ਼ਰ ਤੁਸੀਂ ਐਮਬੈਸੀ ਦੇ ਵਿੱਚ ਉਹਨਾਂ ਦੀ ਫਾਈਲ ਦੇ ਅੰਦਰ ਉਹਨਾਂ ਦੇ ਪੇਪਰ ਵਰਕ ਦੇ ਵਿੱਚ ਕੰਮ ਕਰੋ ਔਰ ਤਾਂ ਕਿ ਪ੍ਰਭੂ ਜੀ ਇਹਨਾਂ ਨੂੰ ਵੀਜ਼ਾ ਹੋ ਸਕੇ ਔਰ ਪ੍ਰਭੂ ਉਸ ਜਗ੍ਹਾ ਦੇ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦੇ ਪ੍ਰਭੂ ਹੋ ਸਕਣ ਪਿਤਾ ਅਸੀਂ ਤੁਹਾਡਾ ਧੰਨਵਾਦ ਸ਼ੁਕਰ ਕਰਦੇ ਹਾਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਆਮੈਨ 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 ਔਰ ਜੀ ਕੁਝ ਕਹਿਣਾ ਚਾਹੁੰਦੇ ਪਾਸਟਰ ਜੀ ਇੱਕ ਸਿਸਟਰ ਕੌਣ ਸੀ ਜਿਹਦਾ ਘਰ ਦੀ ਪ੍ਰੋਬਲਮ ਕਹਿੰਦੇ ਸੀ ਜੀ ਆਪਣੀ ਪਿਆਰੀ ਭੈਣ ਸ਼ਾਲੂ ਅੱਛਾ ਸਿਸਟਰ ਜੋ ਵੀ ਇਹ ਹੈਗੇ ਇੱਕ ਮਿੰਟ ਹੈਗਾ ਨਾ ਜੀ ਜੀ ਹਾਂ ਸਿਸਟਰ ਦੇਖੋ ਇਹ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ ਸ਼ਾਲੂ ਹੈ ਨਾ ਜੈ ਜੈ ਸ਼ਾਲੂ ਸਿਸਟਰ ਦੇਖੋ ਇਹ ਘਰ ਨਾ ਵਿੱਚੋ ਇਹ ਸ਼ੈਤਾਨ ਦਾ ਕੰਮ ਹੈ ਤੁਸੀਂ ਜਿੱਥੇ ਮਰਜ਼ੀ ਘਰ ਲੈ ਲਓਗੇ ਉਹੀ ਹਾਲ ਰਹੇਗਾ ਮੈਂ ਜੋ ਮੈਂ ਆਤਮਾ 'ਚ ਦੇਖਿਆ ਠੀਕ ਹੈ ਇਹਨੂੰ ਘਰ ਨੂੰ ਵਿੱਚੋ ਨਾ ਇਸੇ ਘਰ ਨੂੰ ਪ੍ਰੇ ਕਰੋ
ਮੈਂ ਹੁਣ ਵੀ ਤੇ ਇਸੇ ਘਰ ਲਈ ਪ੍ਰੇ ਕਰਦਾ ਹਾਂ, ਮੇਰੀ ਪ੍ਰਾਰਥਨਾ ਨੂੰ ਸੁਣਨਾ ਔਰ ਰਿਸੀਵ ਕਰਨਾ ਜਿਵੇਂ ਮੈਂ ਪ੍ਰਾਰਥਨਾ ਕਰਦਾ। ਅਭਿਸ਼ੇਕ ਜੀ ਤੁਸੀਂ ਬੈਕ ਕਰ ਕਰਕੇ ਦੇਖ ਲਓ ਜੋ ਵੀ ਸਾਡਾ ਚੱਲਦਾ ਆ ਫੇਸਬੁੱਕ 'ਤੇ, ਇਸੇ ਤਰ੍ਹਾਂ ਪ੍ਰਾਰਥਨਾ ਦੁਬਾਰਾ ਕਰਨਾ। ਮੈਂ ਗਰੰਟੀ ਦਿੰਦਾ ਹਾਂ ਸ਼ਤਾਨ ਦੇ ਸਾਰੇ ਬੰਧਨ ਟੁੱਟਣਗੇ, ਕਿਉਂਕਿ ਮੈਂ ਜੋ ਦੇਖ ਰਿਹਾ ਹਾਂ ਉਹ ਸ਼ਤਾਨ ਤੁਹਾਡੇ ਘਰ ਦੇ ਵਿੱਚ ਦੁਬਾਰਾ ਰਹੇਗਾ ਨਹੀਂ। ਮੈਂ ਸਿਸਟਰ ਮੈਂ ਦੇਖ ਰਿਹਾ ਸੀ ਆਤਮਾ ਦੇ ਵਿੱਚ, ਆਤਮਾ 'ਚ ਮੈਂ ਦੇਖ ਰਿਹਾ ਕਿ ਤੁਹਾਨੂੰ ਸੁਪਨੇ ਬਹੁਤ ਭੈੜੇ ਆਉਂਦੇ ਆ, ਉਹ ਚਲੇ ਜਾਣਗੇ ਯਿਸੂ ਮਸੀਹ ਦੇ ਨਾਂ ਦੇ ਵਿੱਚ। ਅੱਜ ਤੋਂ ਬਾਅਦ ਤੁਹਾਡੇ ਬੰਧਨ ਟੁੱਟਣਗੇ। ਤੁਸੀਂ ਸੋਚਦੇ ਆ ਕਿ ਇੱਕ ਦੇ ਸਿਰ ਤੋਂ ਲੱਥਿਆ, ਦੂਜਾ ਗਾਲਾਂ ਨੂੰ ਚੱਲ ਪਿਆ, ਤੀਜਾ ਹੋ ਗਿਆ, ਘਰ ਦੇ ਵਿੱਚ ਪੂਰਾ ਪਰਿਵਾਰ ਇੱਧਰ ਉੱਧਰ ਹੋਇਆ, ਇਹ ਤੁਹਾਡਾ ਕਸੂਰ ਨਹੀਂ ਹੈ, ਦੁਸ਼ਟ ਆਤਮਾ ਦਾ ਕੰਮ ਹੈ, ਮੈਂ ਉਹਨੂੰ ਅੱਜ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਨਹੀਂ ਦਿਖਾਂਗਾ, ਮੇਰੀ ਗਰੰਟੀ ਹੈ ਯਿਸੂ ਮਸੀਹ ਦੇ ਨਾਂ 'ਚ। ਮੈਂ ਪ੍ਰੇ ਕਰ ਲੱਗਾ ਤੁਹਾਡੇ ਲਈ ਸਿਸਟਰ, ਇਸ ਘਰ ਲਈ ਸਪੈਸ਼ਲ। ਅੱਜ ਮੈਨੂੰ ਪਰਮੇਸ਼ਰ ਨੇ ਹੁਣੇ ਹੀ ਦੱਸਿਆ ਕਿ ਤੂੰ ਪ੍ਰੇ ਕਰ, ਉਹਨਾਂ ਨੂੰ ਸਮਝਾ ਕਿ ਇਹ ਘਰ ਨਾ ਵੇਚਣ। ਹੇ ਪਿਤਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਤੇਰਾ ਸ਼ੁਕਰੀਆ ਕਰਦਾ, ਤੇਰੀ ਮਹਿਮਾ ਤੇਰੀ ਵਡਿਆਈ ਕਰਦਾ ਹਾਂ ਮੇਰੇ ਪਿਤਾ। ਤੂੰ ਮਹਾਨ ਹੈ, ਤੂੰ ਸਭ ਤੋਂ ਉੱਚਾ ਅਤੇ ਸੁੱਚਾ ਪਰਮੇਸ਼ਰ ਹੈ ਮੇਰੇ ਪਿਤਾ। ਮੈਂ ਤੇਰਾ ਧੰਨਵਾਦ ਕਰਦਾ, ਤੇਰਾ ਸ਼ੁਕਰ ਕਰਦਾ, ਤੇਰੀ ਮਹਿਮਾ ਕਰਦਾ, ਤੇਰੀ ਵਡਿਆਈ ਕਰਦਾ ਮੇਰੇ ਪਿਤਾ ਪਰਮੇਸ਼ਰ। ਮੇਰੇ ਪਿਤਾ ਪਰਮੇਸ਼ਰ, ਥੈਂਕ ਯੂ ਤੂੰ ਮੈਨੂੰ ਗਾਈਡ ਕੀਤਾ, ਦੱਸਿਆ ਜੋ ਵੀ ਇਹਨਾਂ ਦੇ ਘਰ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ ਜੋ ਮੈਂ ਆਤਮਾ 'ਚ ਦੇਖਿਆ, ਐਸੇ ਸਮੇਂ ਜੋ ਸ਼ੈਤਾਨੀ ਤਾਕਤਾਂ ਆ ਮੈਂ ਉਹਨਾਂ ਨੂੰ ਬੰਨ ਦੇਣਾ ਆ ਮਤੀ 18:18 ਦੇ ਵਿੱਚ। ਮੇਰੇ ਪਿਤਾ ਅੱਜ ਤੋਂ ਬਾਅਦ ਕੋਈ ਵੀ ਤਾਕਤ ਉੱਥੇ ਨਹੀਂ ਰਹੇਗੀ, ਸਾਰੀਆਂ ਤਾਕਤਾਂ ਨੂੰ ਤੋੜ ਦਿੰਦਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਅੱਜ ਤੋਂ ਬਾਅਦ ਉਹ ਘਰ ਪਵਿੱਤਰ ਹੋ ਜਾਏ ਯਿਸੂ ਮਸੀਹ ਦੇ ਨਾਂ ਦੇ ਵਿੱਚ ਮੇਰੀ ਪ੍ਰਾਰਥਨਾ ਆ ਮੇਰੇ ਪਿਤਾ। ਮੈਂ ਅੱਜ ਤੋਂ ਬਾਅਦ ਉਸ ਘਰ ਨੂੰ ਕਲੀਅਰ ਦੇਖਣਾ ਚਾਹੁੰਦਾ ਆ ਮੇਰੇ ਯਿਸੂ ਮਸੀਹ ਦੇ ਨਾਂ ਦੇ ਵਿੱਚ। ਮੇਰੇ ਅੱਬਾ, ਤੇਰੇ ਸਵਰਗ ਦੂਤਾਂ ਦਾ ਉਸ ਜਗ੍ਹਾ ਤੇ ਜਿੱਥੇ ਮੈਂ ਦੇਖ ਰਿਹਾ ਉੱਥੇ ਪੈਰਾ ਹੋਵੇ ਉਸ ਘਰ ਤੇ, ਪਰਿਵਾਰ ਤੇ, ਉਹਦੇ ਘਰਾਣੇ ਤੇ। ਅੱਜ ਤੋਂ ਬਾਅਦ ਕੋਈ ਵੀ ਚੀਜ਼ ਉਹਨਾਂ ਦੇ ਘਰ ਦੇ ਵਿੱਚ ਨਜ਼ਰ ਨਹੀਂ ਆਏਗੀ। ਅੱਗ ਦਾ ਵਾੜਾ ਲਗਾ ਦਿੰਦਾ ਯਿਸੂ ਮਸੀਹ ਦੇ ਨਾਂ ਦੇ ਵਿੱਚ, ਉਸ ਘਰ ਨੂੰ ਮੈਂ ਕਵਰ ਕਰ ਦਿੰਦਾ ਯਿਸੂ ਦੇ ਨਾਂ ਦੇ ਵਿੱਚ। ਅੱਜ ਤੋਂ ਬਾਅਦ ਉਹ ਘਰ ਕਲੀਅਰ ਹੈ, ਕਲੀਅਰ ਹੈ, ਕਲੀਅਰ ਹੈ, ਕਲੀਅਰ ਹੈ। ਕੋਈ ਵੀ ਦੁਸ਼ਟਾਤਮਾ ਨਹੀਂ ਠਹਿਰੇਗਾ, ਗੈਟ ਆਊਟ ਹੋ ਜਾ ਸਾਰੇ। ਮੈਂ ਕਮਾਂਡ ਕਰਦਾ ਯਿਸੂ ਦੇ ਨਾਂ ਦੇ ਵਿੱਚ ਤੁਹਾਨੂੰ, ਅੱਜ ਤੋਂ ਬਾਅਦ ਇੱਕ ਘਰ ਬਾਹਰ ਪਵਿੱਤਰਤਾ ਦੇ ਵਿੱਚ ਆ ਜਾਏਗਾ, ਕੋਈ ਵੀ ਦੁਸ਼ਟਾਤਮਾ ਨਹੀਂ ਠਹਿਰ ਪਾਏਗਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਮੈਂ ਹੁਕਮ ਦਿੰਦਾ ਆ, ਔਰ ਇਹ ਭੈਣ ਜੋ ਵੀ ਘਰ ਵੇਚਣਾ ਚਾਹੁੰਦੀ ਸੀ ਇਹ ਗਵਾਹੀ ਨਾਲ ਵਾਪਸ ਆਏਗੀ ਯਿਸੂ ਦੇ ਨਾਂ ਦੇ ਵਿੱਚ। ਆਮੈਨ, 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 ਪ੍ਰੇਜ਼ ਦਾ ਲਾਰਡ, ਪ੍ਰੇਜ਼ ਦਾ ਲਾਰਡ। ਬਹੁਤ ਸਾਰੀ ਰਿਕੁਐਸਟ ਜਿਹੜੇ ਨੇ ਹੋਰ ਵੀ ਆ ਰਹੇ ਨੇ, ਸੋ ਅਸੀਂ ਜ਼ਰੂਰ ਤੁਹਾਡੇ ਸਭਨਾਂ ਵਾਸਤੇ ਭੈਣ ਭਰਾਓ ਪ੍ਰਾਰਥਨਾ ਕਰਾਂਗੇ। ਔਰ ਜਸਵਿੰਦਰ ਕੌਰ ਜੀ ਕਹਿੰਦੇ ਕਿ ਜੀ ਪਲੀਜ਼ ਪ੍ਰੇ ਫੋਰ ਮਾਈ ਸਨ ਜੇ ਕਲੇਰ ਹੂ ਇਜ਼ ਗੋਇੰਗ ਟੂ ਯੂਨੀਵਰਸਿਟੀ। ਜਸਵਿੰਦਰ ਆਪਣੇ ਬੇਟੇ ਜੇ ਦੇ ਵਾਸਤੇ ਅਰਦਾਸ ਚਾਹੁੰਦੇ, ਜਿਹੜਾ ਜਸਵਿੰਦਰ, ਹਾਂ ਜਸਵਿੰਦਰ ਕੌਰ ਬੇਟੇ ਨੇ ਜਾਣਾ। ਹੇ ਮੇਰੇ ਪਿਤਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ ਮੇਰੇ ਅੱਬਾ, ਤੂੰ ਮਹਾਨ ਹੈ। ਜਸਵਿੰਦਰ ਕੌਰ ਮੇਰੇ ਪਿਤਾ ਪਰਮੇਸ਼ਰ, ਸੋਰੀ ਜਸਵਿੰਦਰ ਕੁਮਾਰ, ਜਸਵਿੰਦਰ ਕੁਮਾਰ, ਵੈਰੀ ਮੇਰੇ ਪਿਤਾ ਪਰਮੇਸ਼ਰ, ਜੋ ਵੀ ਜਸਵਿੰਦਰ ਕੁਮਾਰ ਪ੍ਰੇ ਕਰਵਾ ਰਹੇ ਮੇਰੇ ਪਿਤਾ ਪਰਮੇਸ਼ਰ, ਤੂੰ ਜਾਣਦਾ ਆ ਮੇਰੇ ਪਿਤਾ, ਸਾਡੇ ਕੋਲ ਮਿਸਟੇਕ ਹੋ ਸਕਦੀ ਹੈ, ਤੇਰੇ ਕੋਲ ਨਹੀਂ ਹੁੰਦੀ ਮੇਰੇ ਪਿਤਾ ਪਰਮੇਸ਼ਰ, ਤੂੰ ਜਾਣਦਾ ਆ। ਮੈਂ ਧੰਨਵਾਦ ਕਰਦਾ ਮੇਰੇ ਪਿਤਾ ਪਰਮੇਸ਼ਰ, ਜੋ ਬੱਚਾ ਆ ਮੇਰੇ ਪਿਤਾ ਪਰਮੇਸ਼ਰ, ਜੋ ਕਾਲਜ ਯੂਨੀਵਰਸਿਟੀ ਵਿੱਚ ਮੇਰੇ ਪਿਤਾ ਪਰਮੇਸ਼ਰ, ਉਹ ਰੱਬਾ ਸ਼ੇਖੇ ਕੀ ਕਰੋ। ਮੈਂ ਪਾਸਟਰ ਜੀ ਦੇਖ ਰਿਹਾ ਉਹ ਬੱਚੇ ਦਾ, ਉਹਦੇ ਸਿਰ ਦੇ ਵਿੱਚ ਪ੍ਰੋਬਲਮ ਰਹਿੰਦੀ ਆ, ਉਹਦੇ ਪੇਨ ਰਹਿੰਦਾ ਆ, ਮੈਂ ਐਸੇ ਸਮੇਂ ਉਹ ਪੇਨ ਨੂੰ ਖਤਮ ਕਰ ਦੇਣਾ ਯਿਸੂ ਮਸੀਹ ਦੇ ਨਾਂ ਦੇ ਵਿੱਚ। ਮੇਰੇ ਪਿਤਾ ਯਿਸੂ ਦੇ ਨਾਂ ਦੇ ਵਿੱਚ ਜੋ ਦੁਸ਼ਟ ਆਤਮਾ ਉਹਦੇ ਸਿਰ ਨੂੰ ਪਕੜਦਾ, ਮੈਂ ਕਮਾਂਡ ਕਰਦਾ ਰਾਈਟ ਨਾਓ ਔਨ ਜੀਸਸ ਨੇਮ, ਚਲਾ ਜਾਏ ਯਿਸੂ ਦੇ ਨਾਂ ਦੇ ਵਿੱਚ, ਨਿਕਲ ਜਾਏ ਯਿਸੂ ਦੇ ਨਾਂ ਦੇ ਵਿੱਚ। ਮੇਰੀ ਪ੍ਰੇਅਰ, ਮੇਰੀ ਪ੍ਰਾਰਥਨਾ, ਮੇਰੀ ਅਰਦਾਸ ਹੈ ਅੱਜ ਤੋਂ ਬਾਅਦ ਉਹ ਕਲੀਅਰ ਹੈ, ਉਹ ਕਲੀਅਰ ਹੈ, ਉਹ ਕਲੀਅਰ ਹੈ ਯਿਸੂ ਮਸੀਹ ਦੇ ਨਾਂ ਦੇ ਵਿੱਚ। ਮੈਂ ਹੁਕਮ ਦਿੰਦਾ ਉਹ ਘਰ ਤੇ ਪਰਿਵਾਰ ਤੇ ਤੇਰਾ ਕੋਈ ਕੰਮ ਨਹੀਂ, ਐਸੇ ਸਮੇਂ ਉਸ ਨੂੰ ਛੱਡ ਦੇ ਤੇ ਚਲਾ ਜਾ ਯਿਸੂ ਮਸੀਹ ਦੇ ਨਾਂ ਚ। ਆਮੈਨ, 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 ਪ੍ਰੇਜ਼ ਦਾ ਲਾਰਡ। ਔਰ ਇਸ ਦੇ ਨਾਲ ਰੋਹਨ ਥਿੰਦ ਜੀ ਆਏ ਨੇ ਔਰ ਕਹਿੰਦੇ ਜੀ ਸਾਡੇ ਲਈ ਪ੍ਰੇ ਕਰੋ, ਕਰ ਦੋ ਪਲੀਜ਼। ਰੋਹਨ ਥਿੰਦ, ਉਹਨਾਂ ਨੇ ਕੋਈ ਟੌਪਿਕ ਤੇ ਨਹੀਂ ਲਿਖਿਆ ਕਿਸ ਗੱਲ ਵਾਸਤੇ ਚਾਹੁੰਦੇ ਆ ਜੀ। ਰੋਹਨ, ਰੋਹਤ ਜੀ, ਰੋਹਨ, ਰੋਹਨ ਥਿੰਦ, ਹਾਂ। ਮੇਰੇ ਪਿਤਾ ਪਰਮੇਸ਼ਰ, ਜੋ ਭਰਾ ਨੇ ਰਿਕੁਐਸਟ ਕੀਤੀ ਪ੍ਰੇਅਰ ਲਈ, ਮੇਰੇ ਪਿਤਾ ਪਰਮੇਸ਼ਰ, ਮੈਂ ਤੇਰੇ ਹੱਥਾਂ 'ਚ ਲੈ ਕੇ ਆਉਣਾ ਭਰਾ ਨੂੰ ਮੇਰੇ ਪਿਤਾ, ਤੂੰ ਜਾਣਦਾ ਮੇਰੇ ਪਿਤਾ ਪਰਮੇਸ਼ਰ, ਅਸੀਂ ਨਹੀਂ ਜਾਣਦੇ ਉਹਦੇ ਦਿਲ ਦੀਆਂ ਗੱਲਾਂ ਮੇਰੇ ਪਿਤਾ ਪਰਮੇਸ਼ਰ, ਤੁਸੀਂ ਜਾਣਦੇ ਹੋ। ਮੈਂ ਚਾਹੁੰਦਾ ਮੇਰੇ ਪਿਤਾ ਪਰਮੇਸ਼ਰ, ਐਸੇ ਸਮੇਂ ਤੁਹਾਡਾ ਪਵਿੱਤਰ ਆਤਮਾ ਉਹਨਾਂ ਨੂੰ ਛੂਵੇ
ਸ਼ੁਭ ਹੈ ਮੇਰੇ ਪਿਤਾ, ਮੇਰੇ ਪਿਤਾ ਜੋ ਵੀ ਉਹਨੇ ਦਿਲ ਦੀਆਂ ਤਮੰਨਾ ਉਹਨਾਂ ਨੂੰ ਪੂਰਾ ਕਰਨਾ, ਜੋ ਵੀ ਉਹਨੇ ਦਿਲ ਦੀ ਖੁਆਇਸ਼ ਆ ਉਹਨੂੰ ਪੂਰਾ ਕਰਨਾ ਮੇਰੇ ਪਿਤਾ ਪਰਮੇਸ਼ਰ ਤੁਸੀਂ ਜਾਣਦੇ ਹੋ। ਮੇਰੇ ਪਿਤਾ ਤੇਰਾ ਧੰਨਵਾਦ ਕਰਦਾ, ਸ਼ੁਕਰ ਕਰਦਾ, ਤੇਰੀ ਮਹਿਮਾ ਤੇਰੀ ਵਡਿਆਈ ਕਰਦਾ। ਮੇਰੇ ਪਿਤਾ ਤੇਰਾ ਪਵਿੱਤਰ ਆਤਮਾ ਉਹਨਾਂ ਨੂੰ ਛੂਏ, ਟੱਚ ਕਰੇ, ਯਸੂ ਮਸੀਹ ਦੇ ਨਾਮ 'ਚ ਆਮੈਨ ਆਮੈਨ ਆਮੈਨ। ਸੋ ਭੈਣ ਕੋਲ ਗੱਲ ਕਰ ਰਹੇ ਸੀ ਕਿ ਪ੍ਰਭੂ ਯਸ਼ੂ ਮਸੀਹ ਦੀ ਅਸੀਂ ਰਸੂਲਾਂ ਦੇ ਕਰਤੱਵ ਬੁੱਕ ਆਫ ਐਕਟਸ ਉਹਦੇ ਪਹਿਲੇ ਅਧਿਆਏ ਔਰ 8ਵੀਂ ਆਇਤ ਉੱਤੇ ਖਾਸ ਤੌਰ 'ਤੇ ਗੱਲ ਕੀਤੀ ਸੀ ਕਿ ਜੋ ਪ੍ਰਭੂ ਯਸ਼ੂ ਮਸੀਹ ਨੇ ਕਿਹਾ ਕਿ ਜਦੋਂ ਮਦਦਗਾਰ ਆਏਗਾ, ਪਵਿੱਤਰ ਆਤਮਾ ਆਏਗਾ ਔਰ ਤੁਸੀਂ ਉਹਦੇ ਤੋਂ ਸ਼ਕਤੀ ਪਾਓਗੇ। ਜਦੋਂ ਅਸੀਂ ਮਰਕਸ ਦੀ ਇੰਜੀਲ 16 ਅਧਿਆਏ ਦੇਖਦੇ ਹਾਂ ਜਿੱਥੇ ਪ੍ਰਭੂ ਯਸ਼ੂ ਮਸੀਹ ਗੱਲ ਕਰਦੇ ਆ, ਜਿਵੇਂ ਬ੍ਰਦਰ ਜੈਮਲ ਨੇ ਗੱਲ ਕੀਤੀ ਕਿ ਬਹੁਤ ਸਾਰੇ ਕਈ ਚਰਚਸ ਨੇ ਉਹ ਕਹਿੰਦੇ ਜੀ ਨਹੀਂ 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 ਹੁਣ ਮੌਜਦੇ ਨਹੀਂ ਹੁੰਦੇ, ਮਿਰਕਲ ਨਹੀਂ ਹੁੰਦੇ, ਹੁਣ ਚਮਤਕਾਰ ਨਹੀਂ ਹੁੰਦੇ। ਇਸ ਤਰ੍ਹਾਂ ਅਸਲ ਸੱਚਾਈ ਨਹੀਂ ਹੈ ਬਾਈਬਲ ਦੀ। ਬਾਈਬਲ ਦੀ ਜੋ ਸੱਚਾਈ ਆ, ਪ੍ਰਭੂ ਯਸ਼ੂ ਮਸੀਹ ਨੇ ਇੱਦਾਂ ਕਿਹਾ, ਮਰਕਸ ਦੀ ਅੰਜੀਲ ਉਹਦੇ 16ਵੇਂ ਅਧਿਆਏ 16ਵੀਂ ਆਇਤ ਦੇ ਵਿੱਚ ਲਿਖਿਆ ਕਿ ਜਿਹੜਾ ਨੀਚਾ ਕਰੇ ਅਤੇ ਬਪਤਿਸਮਾ ਲਵੇ ਉਹ ਬਚਾਇਆ ਜਾਏਗਾ, ਪਰ ਜਿਹੜਾ ਪ੍ਰਤੀਤ ਨਾ ਕਰੇ ਉਹਦੇ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਏਗਾ। ਸੋ ਅਗਰ ਅਸੀਂ ਪ੍ਰਤੀਤ ਨਹੀਂ ਕਰਦੇ ਪ੍ਰਭੂ ਯਸ਼ੂ ਮਸੀਹ ਅਤੇ ਉਹਦੇ ਬਾਣੀ ਉਹਦੇ ਬਚਨ ਦੇ ਉੱਤੇ, ਤਾਂ ਲਿਖਿਆ ਸਜ਼ਾ ਦਾ ਹੁਕਮ ਕੀਤਾ ਜਾਵੇਗਾ ਅਤੇ ਨੀਚਾ ਕਰਨ ਵਾਲਿਆਂ ਦੇ ਨਾਲ, ਜਿਹੜੇ ਲੋਕ ਵਿਸ਼ਵਾਸ ਕਰਨਗੇ ਨੀਚਾ ਕਰਨਗੇ ਉਹਨਾਂ ਦੇ ਨਾਲ ਇਹ ਨਿਸ਼ਾਨੀਆਂ ਹੋਣਗੀਆਂ। ਠੀਕ ਹੈ ਜੀ, ਹੁਣ ਇਹ ਤੁਸੀਂ ਦੇਖ ਲਓ ਕਿ ਤੁਸੀਂ ਨੀਚਾ ਕਰਨ ਵਾਲੇ ਆ ਜਾਂ ਤੁਸੀਂ ਨੀਚਾ ਨਹੀਂ ਕਰਨ ਵਾਲੇ। ਠੀਕ ਹੈ, ਨੀਚਾ ਕਰਨ ਵਾਲੇ ਦੇ ਨਾਲ ਇਹ ਨਿਸ਼ਾਨੀਆਂ ਹੋਣਗੀਆਂ, ਜੋ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ, ਉਹ ਸੱਪਾਂ ਨੂੰ ਚੁੱਕ ਲੈਣਗੇ, ਅਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਵੀ ਪੀ ਲੈਣ ਤਾਂ ਉਹਨਾਂ ਦਾ ਕੁਛ ਨਹੀਂ ਵਿਗੜੇਗਾ। ਠੀਕ ਹੈ, ਔਰ ਉਹ ਰੋਗੀਆਂ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋ ਜਾਣਗੇ। ਠੀਕ ਹੈ ਜੀ, ਸੋ ਇਹ ਬਾਈਬਲ ਦੀ ਗੱਲ ਆ, ਬਚਨ ਤੇ ਇਹ ਕਹਿੰਦਾ। ਠੀਕ ਹੈ, ਸੋ ਜੋ ਪਰਮੇਸ਼ਵਰ ਦਾ ਬਾਣੀ ਕਹਿੰਦੀ, ਜੋ ਪਰਮੇਸ਼ਵਰ ਦਾ ਵਚਨ ਕਹਿੰਦਾ, ਜੋ ਰੱਬ ਦਾ ਕਲਾਮ ਕਹਿੰਦਾ, ਉਹ ਅਸੀਂ ਤੁਹਾਨੂੰ ਸੁਣਾ ਦਿੱਤਾ। ਅਸੀਂ ਇਹਦੇ ਉੱਤੇ ਵਿਸ਼ਵਾਸ ਕਰਦੇ, ਇਹਦੇ ਉੱਤੇ ਵਿਸ਼ਵਾਸ ਕਰਨ ਦੇ ਕਾਰਨ ਹੀ ਅਸੀਂ ਤੁਹਾਡੇ ਲਈ ਅਰਦਾਸ ਕਰਦੇ, ਅਸੀਂ ਤੁਹਾਡੇ ਲਈ ਬੇਨਤੀ ਕਰਦੇ, ਅਸੀਂ ਕੋਈ ਬਾਬੇ ਨਹੀਂ ਹਾਂ। ਠੀਕ ਹੈ, ਅਸੀਂ ਤੁਹਾਡੇ ਭੈਣ ਭਰਾ ਹਾਂ, ਲੇਕਿਨ ਪਰਮੇਸ਼ਵਰ ਆ ਜਿਹੜਾ ਆਪਣੇ ਆਤਮਾ ਦੇ ਦੁਆਰਾ ਆਪਣੇ ਬੇਟੇ ਬੇਟੀਆਂ ਨੂੰ ਇਸਤੇਮਾਲ ਕਰਦਾ ਆ ਔਰ ਕਰਕੇ ਉਹਨਾਂ ਦੇ, ਉਹ ਇਸ ਲਈ ਇਸਤੇਮਾਲ ਕਰਦਾ, ਕੋਈ ਸਾਡੀ ਸਪੈਸ਼ਲਿਟੀ ਨਹੀਂ ਹੈ। ਪ੍ਰਭੂ ਨੂੰ ਤੁਹਾਡੇ ਨਾਲ ਪਿਆਰ ਹੈ, ਬਿਲਕੁਲ ਪ੍ਰਭੂ ਨੂੰ ਉਸ ਸ਼ਖਸ ਨਾਲ ਪਿਆਰ ਹੈ, ਚਾਹੇ ਕੋਈ ਵੀ ਉਹਦੀ ਜਾਤ, ਕੋਈ ਉਹਦਾ ਰੰਗ, ਨਸਲ, ਦੇਸ਼ ਵਿਦੇਸ਼, ਉਹਦਾ ਕੋਈ ਵੀ ਧਰਮ ਕੋਈ ਵੀ ਹੋਵੇ, ਉਹਦਾ ਫੇਥ ਕੋਈ ਵੀ ਹੋਵੇ, ਲੇਕਿਨ ਪ੍ਰਭੂ ਨੂੰ ਪਿਆਰ ਹੈ ਇਨਸਾਨ ਦੇ ਨਾਲ। ਇਸੇ ਲਈ ਜੇ ਉਹਦੇ ਵਿੱਚ ਬਦਰੂਆਂ ਕੀ ਲਿਖਿਆ, ਉਹ ਕਿਹਾ ਕਿ ਤੁਸੀਂ ਵਿਸ਼ਵਾਸੀ ਲੋਕ ਉਹਦੇ 'ਤੇ ਹੱਥ ਰੱਖੋਗੇ, ਬਦਰੂਆਂ ਨਿਕਲ ਜਾਣਗੀਆਂ। ਸੋ ਇਸ ਲਈ ਭੈਣੋ ਭਰਾਓ, ਅਗਰ ਕੋਈ ਵੀ ਤੁਹਾਡੀ ਸਮੱਸਿਆ ਪਰੇਸ਼ਾਨੀ ਆ, ਜਦੋਂ ਅਸੀਂ ਅਰਦਾਸ ਕਰਦੇ ਦੁਆ ਕਰਦੇ ਸੀ, ਇਸ ਲਈ ਕਰਦੇ ਹਾਂ ਕਿਉਂਕਿ ਇਹ ਪਰਮੇਸ਼ਵਰ ਦੀ ਇੱਕ ਫ੍ਰੀ ਗਿਫਟ ਆ, ਬਿਲਕੁਲ ਇੱਕ ਮੁਫਤ ਵਿੱਚ ਉਹਦੀ ਕਿਰਪਾ ਆ ਮੇਰੇ ਔਰ ਤੁਹਾਡੇ ਵਾਸਤੇ। ਅਸੀਂ ਕਿਉਂ ਇੱਥੇ ਬੈਠੇ? ਅਸੀਂ ਇਸ ਲਈ ਬੈਠੇ ਕਿਉਂਕਿ ਉਹਨੇ ਸਾਡੇ ਜੀਵਨ 'ਚ ਕੀਤਾ। ਅਸੀਂ ਇੰਨੇ ਭਾਰੀ ਹਾਂ ਉਸ ਪਰਮੇਸ਼ਵਰ ਦੇ, ਅਸੀਂ ਉਹਨੇ ਥੈਂਕਸ ਭੁੱਲਿਆ, ਅਸੀਂ ਇੰਨੇ ਉਹਦਾ ਧੰਨਵਾਦ, ਉਹਦਾ ਸ਼ੁਕਰ ਕਰਦੇ ਹਾਂ ਕਿਉਂਕਿ ਅਸੀਂ ਇੱਕ ਦਿਨ ਰੁਲਦੇ ਸੀ, ਇੱਕ ਦਿਨ ਅਸੀਂ ਪਰੇਸ਼ਾਨ ਸੀਗੇ, ਸਾਨੂੰ ਰਸਤਾ ਨਹੀਂ ਲੱਭਦਾ ਸੀ, ਸਾਨੂੰ ਪਤਾ ਨਹੀਂ ਸੀ, ਸਾਡੇ ਕੋਲ ਬਾਹ ਨਹੀਂ ਫੜਦਾ ਸੀ, ਸਾਡੇ ਕੋਲ ਅੱਛਾ ਧਰਮ ਸੀਗਾ, ਅੱਛਾ ਨਾਂ ਸੀਗਾ, ਅੱਛੀ ਸੁਸਾਇਟੀ ਸੀ, ਅੱਛੀ ਨੈਸ਼ਨੈਲਿਟੀ ਸੀ, ਅੱਛੇ ਲੋਕ ਸੀਗੇ, ਅੱਛਾ ਸਮਾਜ ਸੀਗਾ, ਲੇਕਿਨ ਜੋ ਘਾਟ ਸੀ ਉਹ ਸੀ ਕਿ ਰੱਬ ਨਹੀਂ ਸੀਗਾ, ਪਰਮੇਸ਼ਵਰ ਦੇ ਨਾਲ ਮੇਲ ਨਹੀਂ ਸੀਗਾ। ਜਦੋਂ ਪਰਮੇਸ਼ਵਰ ਦੇ ਨਾਲ ਮੇਲ ਹੋ ਗਿਆ, ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜੀਆਂ ਚੀਜ਼ਾਂ ਨੂੰ ਅਸੀਂ ਰੁਲਦੇ ਸੀ, ਰੱਬ ਨੇ ਤੇ ਉਹ ਸਾਨੂੰ ਇਦਾਂ ਦੇ ਦਿੱਤੀਆਂ, ਹੁਣ ਉਹ ਸਾਡੇ ਜੀਵਨ ਦੇ ਵਿੱਚ ਦੀ ਹੋ ਕੇ ਦੂਸਰੇ ਆਪਣੇ ਬੇਟੇ ਬੇਟੀਆਂ ਨਾਲ ਕੰਮ ਕਰਦਾ, ਉਹਨਾਂ ਨੂੰ ਵੀ ਦਿੰਦਾ। ਸੋ ਇਸ ਲਈ ਮੇਰੇ ਭੈਣੋ ਭਰਾਵੋ, ਇਹ ਕੋਈ ਵੱਡੀ ਗੱਲ ਨਹੀਂ ਹੈ, ਲੇਕਿਨ ਇਹ ਹੈ ਕਿ ਰੱਬ ਦੇ ਵਿੱਚ ਬਣੇ ਰਹੀਏ ਜੀ। ਔਰ ਸਾਬੀ ਜੀ, ਤੁਸੀਂ ਆਏ ਹੋ, ਕਹਿ ਰਹੇ ਹੋ ਕਿ ਪ੍ਰੇ ਫੋਰ ਮਾਈ ਫਾਦਰ ਐਂਡ ਨਹੀਂ ਪੈਰਾਲਾਈਜ਼ ਮਰੀਜ਼, ਪਲੀਜ਼ ਪ੍ਰੇ ਫੋਰ ਮਾਈ ਫਾਦਰ। ਸਾਬੀ ਜੀ, ਜ਼ਰੂਰ ਅਸੀਂ ਤੁਹਾਡੇ ਵਾਸਤੇ ਔਰ ਤੁਹਾਡੇ ਪਾਪਾ ਲਈ ਇਸੇ ਵੇਲੇ ਅਰਦਾਸ ਕਰਦੇ ਹਾਂ। ਰੋਹਨ, ਤੁਸੀਂ ਥੈਂਕ ਯੂ ਕਹਿੰਦੇ ਹੋ, ਰੋਹਨ ਥੈਂਕ ਯੂ, ਰੱਬ ਤੁਹਾਨੂੰ ਵੀ ਬਹੁਤ ਸਾਰੀ ਬਰਕਤ ਦੇ। ਜਸਵਿੰਦਰ ਕੁਮਾਰ ਜੀ ਆਮਿਨ, ਤੁਸੀਂ ਸਾਡੇ ਨਾਲ, ਥੈਂਕ ਯੂ। ਔਰ ਪਾਸਟਰ ਜੀ ਆਮ ਸੁਪਰ ਬਲੈਸ। ਜਸਵਿੰਦਰ ਕੌਰ ਦਾ ਜੀ, ਸੋਰੀ, ਰਾਜਵਿੰਦਰ ਕੌਰ ਦਾ ਮੈਸੇਜ ਆਇਆ ਜੀ, ਰਾਜਵਿੰਦਰ, ਜਿਹਦੇ ਵਾਸਤੇ ਆਪਾਂ ਪ੍ਰੇ ਕੀਤੀ, ਕਹਿ ਰਹੀ ਕਿ ਪਾਸਟਰ ਜੀ ਮੈਂ ਬਹੁਤ ਜ਼ਿਆਦਾ ਬਲੈਸ ਹੋਈ ਹਾਂ। ਸੋ ਭੈਣ ਜੀ, ਅਸੀਂ ਬੜੇ ਖੁਸ਼ ਹਾਂ, ਰੱਬ ਤੁਹਾਨੂੰ ਇੱਦਾਂ ਬਰਕਤਾਂ ਦੇਵੇ। ਤੁਸੀਂ ਬਾਕੀ ਵੀ ਜੋ ਮੇਰੇ ਭੈਣ ਭਰਾ ਹੈਗੇ ਜਿਹਨਾਂ ਵਾਸਤੇ ਅੱਜ ਅਰਦਾਸਾਂ ਕੀਤੀਆਂ ਗਈਆਂ, ਤੁਸੀਂ ਸਾਨੂੰ ਫੋਨ ਕਰਕੇ ਆਪਣੀ ਗਵਾਹੀ ਦੇ ਸਕਦੇ ਹੋ, ਇਸੇ ਜਗ੍ਹਾ 'ਤੇ ਲਿਖ ਸਕਦੇ ਹੋ, ਲੇਕਿਨ ਕਹੋ ਜ਼ਰੂਰ, ਬਿਲਕੁਲ ਜੋ ਰੱਬ ਨੇ ਤੁਹਾਡੇ ਜੀਵਨ ਚ ਕੀਤਾ ਇਹਨੂੰ ਬੋਲੋ ਜ਼ਰੂਰ, ਕਨਫੈਸ ਜ਼ਰੂਰ ਕਰੋ ਕਿਤੇ ਨਾ ਕਿਤੇ। ਠੀਕ ਹੈ, ਸਾਡੀ ਮਹਿਮਾ ਲਈ ਨਹੀਂ, ਜੇ ਅਸੀਂ ਬੈਠੇ ਸਾਨੂੰ ਪਤਾ ਆ, ਸਿਰਫ ਪਰਮੇਸ਼ਵਰ ਦੀ ਮਹਿਮਾ ਵਾਸਤੇ, ਪਲੱਸ ਤੁਹਾਡੇ ਬੈਨੀਫਿਟ ਲਈ। ਜਦੋਂ ਤੁਸੀਂ ਕਨਫੈਸ ਕਰੋਗੇ ਤੁਸੀਂ ਹੋਰ ਬਰਕਤ ਪਾਓਗੇ, ਜੇ ਤੁਸੀਂ ਕਹੋਗੇ ਕਿਸੇ ਨੂੰ ਕਿ ਰੱਬ ਨੇ ਮੈਨੂੰ ਛੂਇਆ ਔਰ ਮੈਨੂੰ ਚੰਗਾ ਕੀਤਾ। ਜੀ ਜੈਮਲ, ਮੈਂ ਚਾਹੁੰਦਾ ਕਿ ਤੁਸੀਂ ਸਾਬੀ ਦੇ ਵਾਸਤੇ, ਉਹਦੇ ਪਾਪਾ ਜੀ ਪੈਰਾਲਾਈਜ਼ ਹੋ ਚੁੱਕੇ ਆ, ਪਲੀਜ਼ ਉਹਨਾਂ ਦੇ ਵਾਸਤੇ ਪ੍ਰਾਰਥਨਾ ਕਰੀਏ। ਜੀ ਜੀ ਬਿਲਕੁਲ।
ਮੈਂ ਦੱਸਣਾ ਚਾਹੁੰਦਾ ਪਾਸਟਰ ਜੀ ਇੱਕ ਮਿੰਟ ਪਹਿਲਾਂ ਜੀ, ਗੱਲ ਵਿਸ਼ਵਾਸ ਦੀ ਹੈ ਕਿ ਜਿਵੇਂ ਪਾਸਟਰ ਜੀ ਹੁਣੇ ਗੱਲ ਕਰਕੇ ਹਟੇ ਆ, ਕਿਉਂਕਿ ਦੇਖੋ ਵਿਸ਼ਵਾਸ ਸੀ ਨਾ, ਜਿਵੇਂ ਕਿ ਮਤੀ 8:5 ਵਿੱਚ ਵੀ ਲਿਖਿਆ ਕਿ ਸੂਬੇਦਾਰ ਦਾ ਨੌਕਰ ਘਰੇ ਬੈਠਾ ਸੀਗਾ ਅਤੇ ਪ੍ਰਭੂ ਕੋਲ ਜਾ ਕੇ ਉਹਨੇ ਕਿਹਾ ਕਿ ਤੂੰ ਇੱਥੋਂ ਹੀ ਪ੍ਰੇ ਕਰ ਦੇ ਅਤੇ ਮੇਰਾ ਨੌਕਰ ਠੀਕ ਹੋ ਜਾਏਗਾ। ਕਿਉਂਕਿ ਵਿਸ਼ਵਾਸ ਦੀ ਗੱਲ ਹੈ, ਜੇ ਤੁਸੀਂ ਵਿਸ਼ਵਾਸ ਦੇ ਨਾਲ ਕਮੈਂਟ ਕਰਦੇ ਹਾਂ, ਜੇ ਤੁਸੀਂ ਵਿਸ਼ਵਾਸ ਨਾਲ ਸਾਨੂੰ ਕਹਿੰਦੇ ਹਾਂ ਕਿ ਅਸੀਂ ਠੀਕ ਹੋ ਜਾਵਾਂਗੇ, ਜਿਵੇਂ ਉਹ ਸਿਸਟਰ ਕਹਿ ਕੇ ਹਟੀ ਹੈ ਕਿ ਮੈਂ ਬਲੈਸ ਹੋ ਗਈ ਹਾਂ 100% ਆ, ਸਾਰੇ ਤੁਸੀਂ ਹੁੰਦੇ ਹੋ, ਇਹ ਮੈਂ ਨਹੀਂ ਕਰਦਾ ਕੁਛ ਜਾਂ ਪਾਸਟਰ ਜੀ ਕਰਦੇ ਆ, ਇਹ ਜੋ ਵੀ ਕਰਦਾ ਆ ਸਾਰੀ ਮਹਿਮਾ ਦਾ ਯੋਗ ਸਾਰਾ ਆਦਰ ਜਿੰਨਾ ਵੀ ਆ ਉਸ ਮੇਰੇ ਜੱਸੂ ਮਸੀਹ ਨੂੰ ਮਿਲਣਾ ਚਾਹੀਦਾ, ਕਿਉਂਕਿ ਉਹਦੀ ਕਿਰਪਾ ਦੇ ਕਰਕੇ ਅਸੀਂ ਇੱਥੇ ਬੈਠੇ ਹਾਂ, ਸਾਡੇ ਸਾਹ ਤਾਂ ਹੀ ਚੱਲਦੇ ਆ, ਸਾਡੀ ਜ਼ਬਾਨ ਤਾਂ ਹੀ ਚੱਲਦੀ ਆ, ਮੇਰੇ ਪਿਤਾ ਮੇਰੇ ਨਾਲ ਹੈ, ਯੱਸੂ ਮਸੀਹ ਸਾਡੇ ਨਾਲ ਹੈ। ਇਸ ਕਰਕੇ ਕਦੀ ਇਹ ਨਹੀਂ ਸੋਚਣਾ ਕਿ ਪਾਸਟਰ ਜੀ ਬੈਠੇ ਆ ਉਹਨਾਂ ਨੇ ਸਾਡੇ ਲਈ ਆਹ ਕਹਿਤਾ ਤਾਂ ਹੋ ਗਿਆ, ਜਾਂ ਤੁਸੀਂ ਮੇਰੇ ਲਈ ਕਹਿ ਦਿਓ ਕਿ ਹਾਂਜੀ ਉਹਨਾਂ ਨੇ ਆਹ ਬੋਲਤਾ ਹੋ ਗਿਆ। ਹਾਂ ਜ਼ਰੂਰ ਸਾਡੀ ਬੋਡੀ ਸਾਡੀ ਆਵਾਜ਼ ਜ਼ਰੂਰ ਕੰਮ ਕਰਦੀ ਹੈ, ਮਗਰ ਮੇਨ ਪਿੱਛੇ ਕੌਣ ਆ ਕੰਮ ਕਰਨ ਵਾਲਾ, ਉਹ ਤੁਹਾਨੂੰ ਸਾਫ਼ ਸਾਫ਼ ਦੱਸ ਦਿੰਦੇ ਹਾਂ, ਉਹ ਯੱਸੂ ਮਸੀਹ ਨਾਸਰੀ ਹੈ। ਆਮੇਨ। ਉਸਨੂੰ ਮਹਿਮਾ ਮਿਲਣੀ ਚਾਹੀਦੀ ਹੈ, ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਤੁਸੀਂ ਆਪਣੀ ਗਵਾਹੀ ਜ਼ਰੂਰ ਦੱਸੋ, ਕਿਉਂਕਿ ਜਿਵੇਂ ਪਰਮੇਸ਼ਰ ਨੇ ਕਿਹਾ ਕਿ ਮੇਰਾ ਜੂਲਾ ਹਲਕਾ ਆ ਅਤੇ ਤੁਹਾਡਾ ਭਾਰਾ ਆ, ਤੁਸੀਂ ਮੈਨੂੰ ਦੇ ਦਿਓ ਅਤੇ ਮੇਰਾ ਲੈ ਲਓ। ਹੁਣ ਅਸੀਂ ਉਹਦਾ ਕੰਮ ਨਹੀਂ ਕਰ ਸਕਦੇ, ਇੱਕ ਛੋਟੀ ਜਿਹੀ ਗਵਾਹੀ ਨਹੀਂ ਦੇ ਸਕਦੇ, ਇਹ ਉਹਦਾ ਭਾਰ ਹਲਕਾ ਆ, ਬਹੁਤ ਹਲਕਾ ਜਿਹਾ ਭਾਰ ਆ ਜਿਹੜਾ ਅਸੀਂ ਕਰਨਾ ਸਾਨੂੰ ਚਾਹੀਦਾ ਆ। ਜੇ ਅਸੀਂ ਠੀਕ ਹੋਏ ਹਾਂ, ਅਸੀਂ ਚੰਗੇ ਹੋਏ ਹਾਂ, ਤਾਂ ਸਾਡਾ ਫਰਜ਼ ਬਣਦਾ ਵਾ ਕਿ ਯੱਸੂ ਮਸੀਹ ਨੂੰ ਮਹਿਮਾ ਮਿਲੇ, ਆਮੇਨ, ਉਹਨੂੰ ਵਡਿਆਈ ਮਿਲੇ, ਉਹਦੇ ਲਈ ਅਸੀਂ ਕੁਛ ਬੋਲੀਏ ਦੁਬਾਰਾ। ਯੈਸ, ਹਾਂਜੀ ਪਾਸਟਰ ਜੀ ਬੋਲੋ। ਜੀ ਬਿਲਕੁਲ ਜੀ, ਕੀ ਨਾਮ ਸੀ? ਹਾਂ ਸਾਬੀ ਹੈ। ਸਾਬੀ? ਹਾਂ ਸਾਬੀ ਜੀ, ਸਾਬੀ ਚਾਹੁੰਦੇ ਕਿ ਇਹ ਤਾਂ ਮੈਨੂੰ ਨਹੀਂ ਪਤਾ ਕਿ ਲੜਕਾ ਕਿ ਲੜਕੀ ਹੈ, ਲੇਕਿਨ ਉਹਨੇ ਕਿਹਾ ਕਿ ਮੇਰੇ ਪਾਪਾ ਲਈ ਪ੍ਰਾਰਥਨਾ ਕਰੋ ਕਿ ਉਹਨਾਂ ਨੂੰ ਪੈਰਾਲਾਈਜ਼ ਹੋ ਚੁੱਕੇ ਆ। ਓਕੇ, ਠੀਕ ਹੈ। ਉਸੇ ਦੇ ਨਾਲ ਇੱਕ ਰੋਹਨ ਬ੍ਰਦਰ, ਰੋਹਨ ਹੈ, ਰੋਹਨ ਕਿੰਦ, ਮੈਂ ਪਹਿਲੇ ਉਹਨਾਂ ਲਈ ਕਰ ਦਵਾਂ ਜੀ, ਪਲੀਜ਼ ਪਲੀਜ਼। ਯਾ ਸਾਬੀ ਲਈ, ਸਾਬੀ ਦੇ ਪਾਪਾ ਲਈ ਮੈਂ ਰਿਕੁਐਸਟ ਕਰਦਾ ਕਿ ਜੋ ਵੀ ਜਿਹਨਾਂ ਦੀ ਪ੍ਰਾਰਥਨਾ ਆ ਜਾਂ ਉਹਨਾਂ ਦੀ ਫੋਟੋ ਹੈਗੀ ਹੱਥ ਵਿੱਚ ਲੈ ਲਓ, ਜੇ ਇਹ ਜ਼ਰੂਰੀ ਨਹੀਂ ਕਿ ਹੁਣੇ, ਪਰਮੇਸ਼ਰ ਦਾ ਆਤਮਾ ਕੰਮ ਹਰ ਟਾਈਮ ਕਰਦਾ, ਮੈਂ ਦੱਸ ਕੇ ਹਟਿਆ ਨਾ, ਪੂਰੀ ਦੁਨੀਆ ਦੇ ਵਿੱਚ ਪਰਮੇਸ਼ਰ ਦਾ ਆਤਮਾ ਕੰਮ ਕਰਦਾ, ਕੋਈ ਇੱਕ ਟਾਈਮ ਨਹੀਂ ਕਰਦਾ। ਦੁਬਾਰਾ ਤੁਸੀਂ ਰਿਪੀਟ ਕਰੋਗੇ, ਦੁਬਾਰਾ ਇਸੇ ਫਿਲਮ ਨੂੰ ਦੇਖੋਗੇ, ਦੁਬਾਰਾ ਸ਼ਬਦ ਨਿਕਲਣਗੇ, ਉਹ ਕੰਮ ਕਰਨਗੇ, ਇਹ 101% ਗਰੰਟੀ ਹੈ। ਅਤੇ ਜ਼ਰੂਰ ਉਹਨਾਂ ਦੀ ਫੋਟੋ ਲੈ ਲਓ ਜਾਂ ਤੁਸੀਂ ਉਹਨਾਂ ਨੂੰ ਬਿਠਾ ਲਓ, ਉਹਨਾਂ ਨੂੰ ਮੇਰੀ ਜਦੋਂ ਮੈਂ ਪ੍ਰੇ ਕਰਨੀ ਆ, ਇਹ ਦੁਬਾਰਾ ਵੀ ਰਿਪੀਟ ਕਰ ਸਕਦੇ ਹੋ, ਅਤੇ ਯੱਸੂ ਮਸੀਹ ਦੇ ਨਾਂ ਦੇ ਵਿੱਚ ਇਹ ਕੰਮ ਹੋਊਗਾ, ਕਰੂਗਾ, ਕਿਉਂਕਿ ਮੇਰਾ ਯੱਸੂ ਮਸੀਹ ਜਿੰਦਾ ਆ, ਉਹ ਸਭ ਕੁਝ ਕਰਨ ਦੀ ਸਮਰੱਥ ਰੱਖਦਾ। ਹਾਲੇਲੂਇਆ, ਹਾਲੇਲੂਇਆ। ਹੇ ਮੇਰੇ ਪਿਤਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਤੇਰਾ ਸ਼ੁਕਰ ਕਰਦਾ, ਤੇਰੀ ਮਹਿਮਾ ਤੇਰੀ ਵਡਿਆਈ ਕਰਦਾ ਮੇਰੇ ਪਿਤਾ ਪਰਮੇਸ਼ਰ। ਜੋ ਵੀ ਮੇਰੇ ਪਿਤਾ ਪਰਮੇਸ਼ਰ ਜੋ ਪ੍ਰੋਬਲਮ ਹੈ ਬੋਡੀ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ, ਇਹ ਪ੍ਰੋਬਲਮ ਨੂੰ ਮੈਂ ਖਤਮ ਕਰ ਦਿੰਦਾ ਤੇਰੇ ਨਾਮ ਦੇ ਕਲਾਮ ਦੇ ਦੁਆਰਾ ਮੇਰੇ ਪਿਤਾ ਪਰਮੇਸ਼ਰ। ਜੋ ਵੀ ਦੁਸ਼ਟ ਆਤਮਾ ਨੇ ਉਸ ਬੋਡੀ ਨੂੰ ਜਕੜਿਆ ਹੋਇਆ, ਮੈਂ ਕੈਂਸਲ ਕਰ ਦਿੰਦਾ ਉਹਨੂੰ, ਉਹਨੂੰ ਕੱਢ ਦਿੰਦਾ ਉਸ ਬੋਡੀ ਦੇ ਵਿੱਚੋਂ, ਯੱਸੂ ਮਸੀਹ ਦੇ ਨਾਂ ਦੇ ਵਿੱਚ ਮੈਂ ਹੁਕਮ ਦਿੰਦਾ ਆ, ਅੱਜ ਤੋਂ ਬਾਅਦ ਉਸ ਬੋਡੀ ਦੇ ਵਿੱਚ ਨਾ ਰਹਿ, ਨਿਕਲ ਜਾ, ਤੇਰੀ ਜਗ੍ਹਾ ਇਹ ਨਹੀਂ ਹੈ, ਤੇਰੀ ਜਗ੍ਹਾ ਸੁੱਕੀਆਂ ਥਾਵਾਂ ਨੇ, ਉਸ ਜਗ੍ਹਾ ਤੇ ਚਲਾ ਜਾ, ਯੱਸੂ ਮਸੀਹ ਦੇ ਨਾਂ ਦੇ ਵਿੱਚ ਮੈਂ ਹੁਕਮ ਕਰਦਾ ਆ, ਅੱਜ ਤੋਂ ਬਾਅਦ ਤੇਰਾ ਕੋਈ ਕੰਮ ਨਹੀਂ ਹੈ, ਤੇਰਾ ਕੋਈ ਕੰਮ ਨਹੀਂ ਇਸ ਬੋਡੀ ਦੇ ਵਿੱਚ, ਚਲਾ ਜਾ, ਨਿਕਲ ਜਾ, ਗੈਟ ਆਊਟ ਰਾਈਟ ਨਾਉ ਔਨ ਜੀਸਸ ਨੇਮ, ਮੇਰੀ ਕਮਾਂਡ ਹੈ ਯੱਸੂ ਮਸੀਹ ਦੇ ਨਾਂ ਦੇ ਵਿੱਚ, ਅੱਜ ਤੋਂ ਬਾਅਦ ਇਹ ਬੋਡੀ ਪਵਿੱਤਰ ਹੋ ਜਾਏ, ਇਹ ਬੋਡੀ ਪਵਿੱਤਰਤਾਈ ਦੇ ਵਿੱਚ ਆ ਜਾਏ ਮੇਰੇ ਪਿਤਾ, ਇਹ ਘਰਾਨਾ ਬਚੇ ਮੇਰੇ ਪਿਤਾ, ਇਹ ਜੋ ਇਨਸਾਨ ਹੈ ਇਹਨੂੰ ਬਚਾ ਮੇਰੇ ਪਿਤਾ, ਇਹ ਨਹੀਂ ਜਾਣਦਾ ਜੋ ਵੀ ਇਹਨੇ ਪਾਪ ਕੀਤੇ ਆ, ਇਹ ਤੋਂ ਪਾਪਾਂ ਦੀ ਮਾਫ਼ੀ ਮੰਗਾ ਮੇਰੇ ਪਿਤਾ ਪਰਮੇਸ਼ਰ। ਮੇਰੇ ਪਿਤਾ, ਮੈਂ ਤੇਰਾ ਧੰਨਵਾਦ ਕਰਦਾ, ਤੇਰਾ ਸ਼ੁਕਰ ਕਰਦਾ, ਤੇਰੀ ਮਹਿਮਾ ਤੇਰੀ ਵਡਿਆਈ ਕਰਦਾ ਯੱਸੂ ਮਸੀਹ ਨਾਜ਼ਰੀ ਦੇ ਨਾਂ 'ਚ, ਆਮੈਨ, ਆਮੈਨ, ਆਮੈਨ। ਪਾਸਟਰ ਜੀ ਮੈਂ ਇੱਕ ਗੱਲ ਕਰਨਾ ਚਾਹੁੰਦਾ ਜੀ, ਉਹ ਜੋ ਮੈਂ ਹੁਣ ਫਰੇ ਕੀਤੀ ਜਿਹਨਾਂ ਨੇ ਕਿਹਾ ਸੀ ਜੀ ਜੀ, ਬ੍ਰਦਰ ਜਾਂ ਸਿਸਟਰ ਕੋਈ ਵੀ ਹੈਗੀ ਆ ਸਾਬੀ, ਹਾਂਜੀ, ਉਹ ਗਵਾਈ ਦੇ ਨਾਲ ਵਾਪਸ ਆਉਣਗੇ ਔਰ ਜ਼ਰੂਰ ਇਹ ਸੁਣਾਉਣਾ, ਪ੍ਰੇ ਜੋ ਮੈਂ ਬੋਲ ਕੇ ਹਟਿਆ, ਪ੍ਰੇ ਕਹਿ ਕੇ ਹਟਿਆ, ਜੋ ਮੂੰਹ ਦੇ ਵਿੱਚੋਂ ਸ਼ਬਦ ਨਿਕਲਿਆ ਕਦੀ ਉਹ ਵਿਅਰਥ ਨਹੀਂ ਜਾਂਦੇ, ਪ੍ਰਭੂ ਕੰਮ ਕਰਦਾ ਆ 100% ਕਰੇਗਾ, ਔਰ ਉਹਨੂੰ ਜਦੋਂ ਵੀ ਉਹ ਠੀਕ ਹੋ ਜਾਏ ਉਹਨਾਂ ਨੂੰ ਬਪਟਾ ਜ਼ਰੂਰ ਦਵਾਉਣਾ। ਆਮੈਨ, ਆਮੈਨ।
ਪਿਆਰੇ ਪਿਤਾ, ਇਸੇ ਦੇ ਨਾਲ ਅਸੀਂ ਤੁਹਾਡੇ ਅੱਗੇ ਲੈ ਕੇ ਆਉਂਦੇ ਭਾਈ ਰੋਹਨ ਨੂੰ। ਪ੍ਰਭੂ ਜੀ, ਤੁਸੀਂ ਆਪਣੇ ਬੰਦੇ ਦੇ ਬਿਜ਼ਨਸ 'ਤੇ, ਉਹਦੇ ਜਿਸਮ 'ਤੇ, ਹਰ ਸ਼ਾਇਦ ਉੱਤੇ ਖੁਦਾਮਦ ਆਪਣੀ ਬਲੈਸਿੰਗ ਦਿਓ। ਧੰਨਵਾਦ, ਸ਼ੁਕਰ ਕਰਦੇ ਜੀਤ ਕੌਰ ਵਾਸਤੇ, ਉਹਨਾਂ ਦੇ ਪਰਿਵਾਰ ਦੇ ਲਈ ਪਿਤਾ ਪਰਮੇਸ਼ੁਰ, ਅਰੁਣਾ ਭੱਟੀ ਲਈ ਤੁਹਾਡਾ ਧੰਨਵਾਦ ਕਰਦੇ, ਦਨਾਨ ਗਿੱਲ ਵਾਸਤੇ, ਔਰ ਇੱਕ ਇੱਕ ਤੁਹਾਡੇ ਬੇਟੇ ਬੇਟੀ ਵਾਸਤੇ ਜਿਹੜੇ ਸਾਡੇ ਨਾਲ ਬਣੇ ਹੋਏ ਨੇ, ਕੈਨੇਡਾ ਤੋਂ, ਯੂਕੇ ਤੋਂ, ਥਾਈਲੈਂਡ ਤੋਂ, ਮਲੇਸ਼ੀਆ ਤੋਂ, ਯੂਰਪ ਤੋਂ, ਇੰਡੀਆ ਤੋਂ, ਪਾਕਿਸਤਾਨ ਤੋਂ। ਪਿਆਰੇ ਪਿਤਾ ਜੀ, ਆਪਣੇ ਬੱਚਿਆਂ ਨੂੰ ਢੇਰ ਸਾਰੀਆਂ ਬਰਕਤਾਂ, ਆਸ਼ੀਸ਼ਾਂ, ਖੁਸ਼ੀਆਂ ਦੇਣੀਆਂ, ਔਰ ਇੱਕ ਵਾਰੀ ਫਿਰ ਅਸੀਂ ਪ੍ਰਭੂ ਜੀ ਰੱਬ ਦੀ ਆਵਾਜ਼ ਲਈ ਤੁਹਾਡਾ ਧੰਨਵਾਦ ਕਰਦੇ, ਇਸ ਸਮੇਂ ਦੇ ਵਾਸਤੇ, ਤੁਹਾਡੇ ਪਾਕ ਪਵਿੱਤਰ ਹਜ਼ੂਰੀ ਲਈ, ਭਰਪੂਰੀ ਲਈ, ਅਗਵਾਈ ਲਈ ਪਿਤਾ ਜੀ, ਤੁਹਾਡੇ ਚੰਗਾ ਕਰਨ ਵਾਲਾ, ਛੁਟਕਾਰਾ ਦੇਣ ਵਾਲੇ ਸ਼ਕਤੀ ਲਈ ਪਿਤਾ ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਹੁਣੇ ਪਾਏ ਕਿ ਜੋ ਅੱਜ ਤੁਹਾਡਾ ਕੰਮ ਹੋਇਆ, ਇਹ ਕੰਮ ਬਣਿਆ ਰਹੇ, ਔਰ ਚੰਗਿਆਈ ਵੱਧਦੀ ਜਾਏ ਪ੍ਰਭੂ ਜੀ, ਨੇਕ ਔਰ ਅੱਛੇ ਕੰਮ ਵੱਧਦੇ ਜਾਣ, ਔਰ ਤੁਹਾਡਾ ਨਾਮ ਮਹਿਮਾ ਔਰ ਜਲਾਲ ਪਾਉਂਦਾ ਜਾਏ, ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੇਨ, ਆਮੇਨ। ਭੈਣੋ ਭਰਾਓ, ਇਸੇ ਦੇ ਨਾਲ ਅਸੀਂ ਤੁਹਾਡੇ ਤੋਂ ਆਗਿਆ ਚਾਹੁੰਦੇ ਹਾਂ। ਰੱਬ ਨੇ ਚਾਹਿਆ ਅਗਲੇ ਮੰਗਲਵਾਰ ਫਿਰ ਸਾਡੀ ਤੁਹਾਡੇ ਨਾਲ ਮੁਲਾਕਾਤ ਰਹੇਗੀ। ਜ਼ਰੂਰ ਤੁਸੀਂ ਉਸ ਦਿਨ ਨੂੰ ਆਪਣੀਆਂ ਗਵਾਹੀਆਂ ਲੈ ਕੇ ਆਓ ਕਿ ਰੱਬ ਨੇ ਤੁਹਾਡੇ ਜੀਵਨ 'ਚ ਕੀ ਕੀਤਾ। ਉਸੇ ਦੇ ਨਾਲ ਜਿਹੜੇ ਜ਼ਰੂਰਤਮੰਦ ਭੈਣ ਭਰਾ ਨੇ, ਚਾਹੇ ਤੁਸੀਂ ਮਸੀਹੀ ਹੋ, ਗੈਰ ਮਸੀਹੀ ਹੋ, ਜ਼ਰੂਰ ਤੁਸੀਂ ਆ ਸਕਦੇ ਹੋ। ਅਸੀਂ ਅਰਦਾਸ ਕਰਨੀ ਆ, ਰੱਬ ਨੇ ਤੁਹਾਨੂੰ ਚੰਗਾ ਕਰਨਾ। 7 ਵਜੇ ਸਟਾਰਟ ਕਰਾਂਗੇ ਜੀ, 7 ਵਜੇ, ਠੀਕ ਹੈ, ਓਕੇ ਜੀ। ਜੈ ਮਸੀਹ ਦੀ, ਸਾਹਿਬ ਜੈ ਮਸੀਹ ਦੀ।